रेडियो चंद प्रदेसी माण मत्ते स्रोते हो स्वागत कर दें रेडियो चंद प्रदेसी की पंजाबी सत्त विच। मैं हाँ तुहाडा दोस्त ते होस्ट सरवण सिंह टवाणा अमेरिका की विंडी सिटी शिकागो तो मेरा साथ दे रहे ने सरदार संतोख सिंह जगिल उगे पत्रकार ते ब्रॉडकास्टर गुरु सर सुधार लुधियाणा तो। गिल साहब सत श्री अकाल जी, गुड मॉर्निंग, की हाल चाल ने तुहाडे? हंसराज हंस दे गाने मांगो, होर सब ठीक है, दिल ही खराब है। कई बंदे दा हाल चाल एदा भी बिगड़ जांदा, बाकी सब कुछ ठीक हुंदा, दिल खराब हो जांदा। ठीक कहण दा रवाज है, असल च ठीक कहण दा रवाज है, भावें ना भी होवे। जड़ी हुण दिन दे दुपहरे जड़ा सोग छाया होया है, दो विरोधी पार्टियां दे बेड़ियां दे विच, तीजी बीजेपी दे विच, ए हुण औखे मुश्किल होगा। चार पांच साल जड़े घोड़ सूल जां दिलां दे विच हो ही जाया करना, कदे सुपनियां दे विच उठ उठ के भज्जिया करनगे। सवेरे मैं तां चंडीगढ़ जाके परौंठे खाने ने, कदे किते खाने ने, कदे किते भुल जाणगे। हुण साहब जी नहीं, इस तरह की हालत अगे एक बार पहला भी हो चुकी है, ये कोई नवी नहीं है। जो बड़े लंबे अरसे बाद बदले च चुना हो गया, क्योंकि 85 च चुना हो गया, संजीव सिंह बरनाला की सरकार बनी सी, और वह बड़ा चिर कट दी सकी, जल्दी फिर गवर्नरी राज लग गया। उस बाद फिर बदले तक पंजाब ने गवर्नरी राज का जरा संताप भोगे, संताप भोगे मैं कहूंगा। बदले च आके पापूलर गवर्नमेंट बनाने लई जो सरकार जतन हुए केंद्र वालों, अकाली दल ने बाइकाट करता, कांग्रेस के एमएलए कई डेढ़ डेढ़ 200 वोटा लेके भी जित गए। सो उदो भी मतलब इस तरह का हाल ही हो गया सी, कांग्रेस को बहुत ज्यादा सीटा सी, अकाली दल का कोई नुमाइंदा उत्थे है नहीं सी। चलो देखते हैं जी, देखते हैं किधर जाती है कहानी। हुण बादल साहब कई कई तरीकों दे नाल उसल वटे जे लई जांदे आ पुत दी कुर्सी बचाउण नूं, पर है मुश्किल लगदा मैनूं। गिल साहब जी, आपां इहनूं छड्ड के अज इतिहास नूं वखरी करदे आ जी, थोड़ा दूजे पासे चलदे आ। 80% जिल्यां दे विच मनरेगा लोकपाल नियुक्त ना करन करके सूबिआं नूं फंड ने जड़े ओ मिलणगे नहीं। भी घट तो घट 80% जिल्यां दे विच मनरेगा लोकपाल जड़ा ओ नियुक्त होना चाहिए। की है मनरेगा लोकपाल? हां जी, जदों इह यूपीए वन दे विच जड़े दो कानून बने सी, एक राइट टू इंफॉर्मेशन सूचना अधिकार कानून, दूसरा पेंडू रोजगार गारंटी योजना, बाद चुना मैं महात्मा गांधी पेंडू रोजगार गारंटी योजना हो गया, उस करके हम मनरेगा कहते, पहला नरेगा से सॉरी योजना नहीं कानून, पेंडू रोजगार गारंटी कानून पहला एक योजना से, पर योजना नहीं है हम एक कानून है। जे थोड़ा रोजगार नहीं मिलता मंगन पर, तो तुम सरकार के खिलाफ अर्जी दे सकते हो, और थानू घर बैठे बेरोजगारी भत्ता देने लई सरकार पा लैंदा। अच्छा। पर लागू नहीं हुंदा, कोई सुनदा नहीं है, इहनू लागू करन च बहुत ज्यादा दिक्कतां आ रही ने। यह लोक पक्षी कानून भारत का मैं कह सकदा, यह दो कानून जिहड़े ने जिवें एक मनरेगा ते दूजा राइट टू इनफॉर्मेशन सूचना अधिकार कानून, केंद्र की सरकार भावें यूपीए वन दे विच कांग्रेस की अगुवाई च डॉक्टर मनमोहन सिंह की सरकार होंदिया उदों लोक सभा दे विच कामरेडां दे तकरीबन 80 नुमाइंदे सी, ते बीजेपी नूं गद्दी ते बैठण तों रोकण लई कामरेडां ने मनमोहन सिंह की सरकार नूं समर्थन देण दा ऐलान करता, पर मंत्री मंडल च जाण तों ना करती सी। इह कहा सी वी इक घट्टो घट्ट सांझा प्रोग्राम बनाओ जिहदे तहत उस प्रोग्राम को लागू करने पहल दी जानी चाहिए, सानू मिनिस्ट्री आनी चाहिए,
ਤੇ ਉਸੇ ਦੇ ਆਧਾਰ ਤੇ ਇਹ ਜਿਹੜਾ ਸੂਚਨਾ ਅਧਿਕਾਰ ਕਾਨੂੰਨ ਬਣਿਆ ਸੀ ਤੇ ਉਦੋਂ ਹੀ ਇਸੇ ਦਬਾਅ ਹੇਠ ਇਹ ਜਿਹੜਾ ਨਰੇਗਾ ਜਿਹਨੂੰ ਨਰੇਗਾ ਕਹਿੰਦੇ ਨੇ ਹੁਣ ਇਹ ਕਾਨੂੰਨ ਬਣਿਆ ਸੀ। ਇਹ ਕਾਨੂੰਨ ਇਹ ਕਹਿ ਸਕਦੇ ਆ ਵੀ ਦੁਨੀਆਂ ਦਾ ਇੱਕ ਵਿਲੱਖਣ ਕਾਨੂੰਨ ਆ ਜਿਹਦੇ ਚ ਇਹ ਗੱਲ ਕਹੀ ਗਈ ਆ ਵੀ ਜਦੋਂ ਤੁਸੀਂ ਮੰਗੋ ਤਾਂ ਤੁਹਾਨੂੰ ਰੁਜ਼ਗਾਰ ਦੇਣ ਲਈ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਸਰਕਾਰ ਪਾਬੰਦ ਹੈ, ਉਹਨੂੰ ਰੁਜ਼ਗਾਰ ਦੇਣਾ ਹੀ ਪਵੇਗਾ। ਕਾਨੂੰਨ ਦੇ ਵਿੱਚ ਲਿਖਿਆ ਜਿੱਦੇ ਤੁਸੀਂ ਅਰਜੀ ਦੇਤੀ ਵੀ ਮੈਨੂੰ ਹੁਣ ਕੰਮ ਚਾਹੀਦਾ ਤਾਂ ਜੇ ਪਿੰਡ ਚ ਕੰਮ ਨਹੀਂ ਹੈਗਾ ਤਾਂ ਨਾਲ ਦੇ ਪਿੰਡ ਚ ਦੇਣਾ, ਜੇ ਨਾਲ ਦੇ ਪਿੰਡ ਚ ਦੇਣਾ ਤਾਂ ਦਿਹਾੜੀ 10% ਵੱਧ ਦੇਣੀ ਪੈਣੀ ਹੈ ਕਿਉਂਕਿ ਆਉਣ ਜਾਣ ਦਾ ਕਿਰਾਇਆ ਦੇਣਾ ਪੈਣਾ, ਤੇ ਜੇ ਉੱਥੇ ਵੀ ਕੰਮ ਨਹੀਂ ਮਿਲਦਾ ਤਾਂ ਤੁਹਾਨੂੰ 15 ਦਿਨਾਂ ਦੇ ਅੰਦਰ ਅੰਦਰ ਬੇਰੁਜ਼ਗਾਰੀ ਭੱਤਾ ਜਿਹੜਾ ਉਹ ਘਰ ਬੈਠਿਆਂ ਨੂੰ ਦੇਣਾ। ਇਹ ਕਾਨੂੰਨ ਦੇ ਵਿੱਚ ਸਾਫ਼ ਸਾਫ਼ ਲਿਖਿਆ ਹੋਇਆ ਤੇ ਇਹਦੇ ਚ ਇਹ ਵੀ ਲਿਖਿਆ ਹੋਇਆ ਵੀ ਜੇ ਪਿੰਡ ਦਾ ਸਰਪੰਚ ਉਹ ਲਾਗੂ ਕਰਨ ਚ ਕੁਤਾਹੀ ਕਰਦਾ ਉਹ ਨਹੀਂ ਦਿੰਦਾ ਤੁਹਾਨੂੰ ਰੁਜ਼ਗਾਰ ਤਾਂ ਜਿਹੜਾ ਬੇਰੁਜ਼ਗਾਰੀ ਭੱਤੇ ਦਾ ਪੈਸਾ ਵਾ ਉਹਨੂੰ ਆਪਦੇ ਨਿੱਜੀ ਖਾਤੇ ਚੋਂ ਦੇਣਾ ਪਊਗਾ, ਭਾਵ ਉਹਦੇ ਉੱਤੇ ਨਿੱਜੀ ਬੋਝ ਪਊਗਾ ਸਰਪੰਚ ਦੇ ਉੱਤੇ, ਉਹਨੂੰ ਇੰਨੀ ਬੁਰੀ ਤਰ੍ਹਾਂ ਪਾਬੰਦ ਕੀਤਾ ਹੋਇਆ। ਕਾਨੂੰਨ ਬੜਾ ਸਖ਼ਤ ਹੈ, ਬੜਾ ਕੁਛ ਇਹਦੇ ਚ ਹੈਗਾ ਪਰ ਲਾਗੂ ਕਰਨ ਚ ਇੰਨੀ ਕੁ ਘਲਮਟ ਵਰਤੀ ਜਾ ਰਹੀ ਆ ਬਈ ਕਰੋੜਾਂ ਰੁਪਈਆ ਹਰ ਸਾਲ ਅਣਵਰਤਿਆ ਰਹਿ ਜਾਂਦਾ ਤੇ ਇਸ ਵਾਰ ਤਾਂ ਕੇਂਦਰ ਦੀ ਸਰਕਾਰ ਨੇ ਬੇਸ਼ਰਮੀ ਧਾਰ ਲਈ ਆ, 25% ਤੋਂ ਜ਼ਿਆਦਾ ਰਕਮ ਨੂੰ ਖੋਰਾ ਲਾ ਤਾ ਇਸ ਵਾਰ ਦੇ ਬਜਟ ਦੇ ਵਿੱਚ, 25.51% ਬਜਟ ਜਿਹੜਾ ਸੀ ਉਹ ਘਟਾ ਤਾ ਕੇਂਦਰ ਦੀ ਸਰਕਾਰ ਨੇ, ਜਦਕਿ ਸੂਬਿਆਂ ਨੇ ਪੈਸੇ ਵੱਧ ਮੰਗੇ ਸੀ ਪਹਿਲਾਂ ਨਾਲੋਂ ਬਈ ਹੁਣ ਸਾਨੂੰ ਕਿਉਂਕਿ ਲੋਕ ਚੌਕਸ ਹੋ ਗਏ ਨੇ, ਲੋਕ ਅੱਗੇ ਨਾਲੋਂ ਜਾਗਰੂਕ ਹੋ ਗਏ ਨੇ, ਇਸ ਕਰਕੇ ਅਰਜੀ ਦੇ ਕੇ ਰੁਜ਼ਗਾਰ ਮੰਗਦੇ ਆ, ਇਸ ਕਰਕੇ ਸਾਨੂੰ ਵਾਧੂ ਪੈਸਾ ਚਾਹੀਦਾ। ਪਰ ਕੇਂਦਰ ਦੀ ਸਰਕਾਰ ਨੇ ਇਦੋਂ ਉਲਟ ਕੰਮ ਕੀਤਾ ਬਈ ਉਹਨਾਂ ਨੇ ਇਹ ਪੈਸਾ 25% ਬਜਟ ਅੱਗੇ ਨਾਲੋਂ ਘੱਟ ਕਰਤਾ, ਜਿਹਦਾ ਆਉਣ ਵਾਲੇ ਦਿਨਾਂ ਚ ਰੁਜ਼ਗਾਰ ਦੇ ਉੱਤੇ ਬੇਰੁਜ਼ਗਾਰ ਲੋਕਾਂ ਦੇ ਜਿਹੜੇ ਮਤਲਬ ਗਰੀਬ ਲੋਕਾਂ ਦੇ ਉੱਤੇ ਇੱਕ ਵੱਡਾ ਮਾਰੂ ਅਸਰ ਪਊਗਾ ਜਿਹੜਾ ਆਉਣ ਵਾਲੇ ਦਿਨਾਂ ਚ ਦਿਖਾਈ ਦਊਗਾ, ਜਿਹੜੀ ਉਹਨਾਂ ਦੇ ਚੁੱਲ੍ਹਿਆਂ ਚ ਅਜੇ ਅੱਗ ਮੱਚਦੀ ਆ ਤੇ ਉਹਨਾਂ ਦਾ ਢਿੱਡ ਭਰਦਾ, ਉਹਦੇ ਉੱਤੇ ਆਉਣ ਵਾਲੇ ਦਿਨਾਂ ਚ ਕਾਟ ਲੱਗਣ ਦੀਆਂ ਸੰਭਾਵਨਾਵਾਂ ਹੈਗੀਆਂ ਨੇ। ਪਰ ਇਸ ਕਾਨੂੰਨ ਦੇ ਵਿੱਚ ਇਹ ਵੀ ਗੱਲ ਲਿਖੀ ਹੋਈ ਆ ਵੀ ਜਦੋਂ ਇਹ ਪਹਿਲਾਂ ਇਹ ਕਾਨੂੰਨ ਜੀ ਕੁਛ ਜ਼ਿਲ੍ਹਿਆਂ ਜੀ ਤਾਂ ਪਹਿਲਾਂ ਕੇਵਲ ਇਸ ਯੋਜਨਾ ਦੇ ਵਿੱਚ 33 ਤੋਂ 4 ਜ਼ਿਲ੍ਹਿਆਂ ਸੀ ਪਹਿਲਾਂ ਹੋਇਆ ਸੀ ਲਾਗੂ, ਤੇ ਹੁਣ ਅੱਜ ਕੱਲ ਤਕਰੀਬਨ ਮੈਂ ਕਹਿ ਸਕਦਾ ਕਿ ਦੇਸ਼ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕਾਨੂੰਨ ਹੁਣ ਲਾਗੂ। 2006 ਦੇ ਵਿੱਚ ਜਦੋਂ ਇਹ ਕਾਨੂੰਨ ਬਣਿਆ ਸੀ ਲਾਗੂ ਹੋਇਆ ਸੀ, ਬਾਅਦ ਚ 1 ਅਪ੍ਰੈਲ 2007 ਨੂੰ ਤੇ 15 ਮਈ 2007 ਨੂੰ 130 ਜ਼ਿਲ੍ਹਿਆਂ ਚ ਹੋਰ ਵਧਾ ਦਿੱਤਾ ਸੀ ਤੇ ਬਾਕੀ ਜ਼ਿਲ੍ਹਿਆਂ ਨੂੰ 1 ਅਪ੍ਰੈਲ 2008 ਤੋਂ ਇਸ ਕਾਨੂੰਨ ਦੇ ਵਿੱਚ ਸ਼ਾਮਲ ਕੀਤਾ ਸੀ। ਪਰ ਇਸ ਵੇਲੇ ਇਹ ਕਾਨੂੰਨ ਦੇਸ਼ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਾਗੂ ਹੋ ਚੁੱਕਿਆ, ਇੱਥੋਂ ਤੱਕ ਉੱਤਰ ਪੂਰਬ ਦੇ ਜਿਹੜੇ ਸੂਬੇ ਨੇ ਮਣੀਪੁਰ ਮੇਘਾਲਿਆ ਉੱਥੇ ਵੀ ਇਹ ਕਾਨੂੰਨ ਲਾਗੂ ਹੋ ਚੁੱਕਿਆ। ਪਰ ਇਸ ਕਾਨੂੰਨ ਦੇ ਵਿੱਚ ਇਹ ਗੱਲ ਵੀ ਲਿਖੀ ਹੋਈ ਸੀ ਵੀ ਕਾਨੂੰਨ ਲਾਗੂ ਹੋਣ ਤੋਂ 6 ਮਹੀਨੇ ਦੇ ਅੰਦਰ ਅੰਦਰ ਇਹਨਾਂ ਦੀ ਨਿਗਰਾਨੀ ਵਾਸਤੇ ਇੱਕ ਐਸਾ ਮੈਕੇਨਿਜ਼ਮ ਤਿਆਰ ਕੀਤਾ ਜਾਊਗਾ ਤਾਂ ਕਿ ਇਸ ਕਾਨੂੰਨ ਦਾ ਲਾਭ ਲੈਣ ਵਾਲੇ ਲੋਕ ਜਿਹੜੇ ਜੀ ਕਰਨਾ ਪੈਂਦਾ ਤਾਂ ਉਹ ਇੱਕ ਖਾਸ ਪਲੇਟਫਾਰਮ ਦੇ ਉੱਤੇ ਇਹਦੀ ਸ਼ਿਕਾਇਤ ਕਰ ਸਕਣ ਜਿਹਦਾ ਨਾਂ ਹੈ ਲੋਕਪਾਲ, ਤੇ ਹਰ ਜ਼ਿਲ੍ਹੇ ਦੇ ਵਿੱਚ ਹੋਣਾ ਜ਼ਰੂਰੀ ਹੈ। ਤੇ ਕੇਂਦਰ ਦੀ ਸਰਕਾਰ ਨੇ ਇਹਨੂੰ ਲਾਗੂ ਕਰਨ ਲਈ ਵੱਖ ਵੱਖ ਸਮੇਂ ਦੇ ਉੱਤੇ ਸਮਾਂ ਸੀਮਾ ਤੈਅ ਕੀਤੀ ਵੀ ਇੰਨੇ ਚਿਰ ਦੇ ਵਿੱਚ ਲਾਗੂ ਕਰੋ, ਫੇਰ ਨੀ ਹੋਇਆ ਫੇਰ ਵਧਾ ਤਾ 6 ਮਹੀਨੇ ਹੋਰ ਦੇ ਤੇ ਹੁਣ ਲਾਗੂ ਕਰ ਲਓ ਫੇਰ ਵਧਾ ਤਾ, ਆਖਰ ਹੁਣ 31 ਦਸੰਬਰ 2021 ਜਿਹੜਾ ਲੰਘ ਚੁੱਕਿਆ ਇਹ ਸਮਾਂ ਸੀਮਾ ਸੀਗੀ ਜਿਹਦੇ ਚ ਇਹ ਗੱਲ ਕਹੀ ਸੀ ਵੀ ਜੇ ਕਿਸੇ ਸੂਬੇ ਦੇ ਵਿੱਚ 80% ਜ਼ਿਲ੍ਹਿਆਂ ਦੇ ਵਿੱਚ ਲੋਕਪਾਲ ਦੀ ਨਿਯੁਕਤੀ ਨਹੀਂ ਹੁੰਦੀ ਤਾਂ ਉਸ ਸੂਬੇ ਨੂੰ ਫੰਡ ਨਹੀਂ ਮਿਲਣੇ, ਤੇ ਹੁਣ ਉਹਨਾਂ ਸੂਬਿਆਂ ਦੇ ਵਿੱਚ ਪੰਜਾਬ ਵੀ ਆ ਗਿਆ, ਉਹਨਾਂ ਸੂਬਿਆਂ ਚ ਪੰਜਾਬ ਵੀ ਆ ਗਿਆ। ਕਿੱਥੇ ਇੱਕ ਪਾਸੇ ਤਾਂ ਭਗਵੰਤ ਮਾਨ ਦੀ ਸਰਕਾਰ ਦੇਸ਼ ਦੇ ਵਿੱਚ ਰੁਜ਼ਗਾਰ ਕੱਲ ਦੀ ਜਿਹੜੀ ਪਹਿਲੀ ਮੀਟਿੰਗ ਅਫਸਰਾਂ ਨਾਲ ਕੀਤੀ ਭਗਵੰਤ ਮਾਨ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ
ਅਫਸਰਸ਼ਾਹੀ ਨਾਲ ਵੱਡੇ ਅਫਸਰਾਂ ਨਾਲ ਪਹਿਲੀ ਮੀਟਿੰਗ ਕੀਤੀ ਆ, ਉਹਦੇ ਚ ਦੋ ਗੱਲਾਂ ਕਹੀਆਂ। ਇੱਕ ਤਾਂ ਇਹ ਗੱਲ ਕਹੀ ਆ ਕਿ ਭਾਈ ਹੁਣ ਤੁਹਾਡਾ ਰਿਸ਼ਵਤਖੋਰੀ ਨੂੰ ਆਪਦੀ ਨੂੰ ਬੰਦ ਕਰ ਦਿਓ, ਇਹ ਅਸੀਂ ਚੱਲਣ ਨੀ ਦੇਣਾ, ਅਸੀਂ ਦੇਸ਼ ਦੇ ਪੰਜਾਬ ਦੇ ਲੋਕਾਂ ਨਾਲ ਸਾਫ਼ ਸੁਥਰੀ ਸਰਕਾਰ ਦੇਣ ਦਾ ਵਾਅਦਾ ਕੀਤਾ ਵਾ। ਤੇ 23 ਮਾਰਚ ਨੂੰ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਦੇ ਬਰਸੀ ਮੌਕੇ ਸ਼ਹੀਦ ਮਤਲਬ ਇੱਕ ਨਵਾਂ ਜਿਹੜਾ ਨੰਬਰ ਹੈ ਜਿਹਨੂੰ ਭਗਵੰਤ ਮਾਨ ਕਹਿੰਦੇ ਨੇ ਵੀ ਮੇਰਾ ਨਿੱਜੀ ਨੰਬਰ ਹੈ ਵਟਸਐਪ ਦਾ, ਉਹਦੇ ਉੱਤੇ ਕੋਈ ਵੀ ਬੰਦਾ ਜਿਹੜਾ ਉਹ ਕੋਈ ਆਡੀਓ ਰਿਕਾਰਡ ਕਰਕੇ ਕੋਈ ਵੀਡੀਓ ਰਿਕਾਰਡ ਕਰਕੇ ਰਿਸ਼ਵਤ ਲੈਣ ਵਾਲੇ ਕਿਸੇ ਅਫਸਰ ਦਾ ਉਹਨਾਂ ਨੂੰ ਸ਼ਿਕਾਇਤ ਕਰ ਸਕਦਾ। ਤੇ ਦੂਜੀ ਗੱਲ ਇਹ ਕਹੀ ਬਈ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਵੀ ਵਾਅਦਾ ਕਰਕੇ ਆਏ ਆ ਵੀ ਭਾਈ ਨੌਜਵਾਨ ਮੁੰਡੇ ਕੁੜੀਆਂ ਨੂੰ ਰੁਜ਼ਗਾਰ ਦੇਣਾ, ਇਸ ਲਈ ਨਵੇਂ ਰੁਜ਼ਗਾਰ ਦੇ ਪ੍ਰਬੰਧ ਕਰਨੇ ਬੜੇ ਜ਼ਰੂਰੀ ਨੇ। ਤੇ ਇਹ ਪਹਿਲੀ ਮੀਟਿੰਗ ਦੇ ਵਿੱਚ ਕੱਲ ਕਿਉਂਕਿ ਭਗਵੰਤ ਮਾਨ ਚੋਣ ਰੈਲੀਆਂ ਦੇ ਵਿੱਚ ਵਾਰ ਵਾਰ ਇਹ ਗੱਲ ਕਹਿੰਦਾ ਰਿਹਾ ਵੀ ਜਿਹੜਾ ਹਰਾ ਪਿੰਨ ਤੁਸੀਂ ਮੈਨੂੰ ਦੇਣਾ, ਤੁਹਾਡੇ ਕਿਰਪਾ ਨਾਲ ਮੈਨੂੰ ਮਿਲਣਾ, ਉਹ ਹਰਾ ਪਿੰਨ ਸਭ ਤੋਂ ਪਹਿਲਾਂ ਜੇ ਕੋਈ ਅੱਖਰ ਲਿਖੂਗਾ ਤਾਂ ਉਹ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਲਿਖੂਗਾ। ਮੇਰੀ ਪਹਿਲੀ ਜਿਹੜੀ ਮੈਂ ਕੋਈ ਇਬਾਰਤ ਲਿਖੂਗਾ ਉਹ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਲਿਖੂਗਾ। ਪਰ ਇਹ ਜਿਹੜਾ ਮਨਰੇਗਾ ਕਾਨੂੰਨ ਆ ਇਹ ਦੇਸ਼ ਦੇ ਵਿੱਚ ਰੁਜ਼ਗਾਰ ਦਾ ਇੱਕ ਸਭ ਤੋਂ ਵੱਡਾ ਸਾਧਨ ਬਣਿਆ ਹੋਇਆ ਵਾ, ਜਿਹਦੇ ਨਾਲ ਪੇਂਡੂ ਗਰੀਬ ਲੋਕ ਜਿਹੜੇ ਨੇ ਉਹ ਦਿਹਾੜੀ ਲਾ ਕੇ ਆਪਣੀ ਰੋਟੀ ਕਮਾ ਲੈਂਦੇ ਨੇ ਤੇ ਉਹਨਾਂ ਨੂੰ ਮੰਗਣ ਤੇ ਕੰਮ ਮਿਲਦਾ। ਪਰ ਹੁਣ ਜਿਹੜੇ ਕੇਂਦਰ ਦੇ ਪੇਂਡੂ ਵਿਕਾਸ ਸਕੱਤਰ ਨੇ ਨਗਿੰਦਰ ਨਾਥ ਸਿਨਹਾ, ਉਹਨਾਂ ਨੇ ਕਿਹਾ ਬਈ ਜਿਹੜੇ ਸੂਬੇ ਨੇ ਉਹਨਾਂ ਨੇ ਨਰੇਗਾ ਤਹਿਤ ਆਪਣੇ ਸਾਰੇ ਜ਼ਿਲ੍ਹਿਆਂ ਚ ਜਿਹੜੇ ਇਹ ਲੋਕਪਾਲ ਨਿਯੁਕਤ ਕਰਨੇ ਸੀ ਇਹਦੇ ਚ ਘੇਸਲ ਵੱਟੀ ਹੋਈ ਆ। ਤੇ ਜੇ ਭਾਈ ਤੁਸੀਂ ਹੁਣ ਵੀ 80% ਜ਼ਿਲ੍ਹਿਆਂ ਚ ਇਹ ਕਾਨੂੰਨ ਲਾਗੂ ਨਾ ਕੀਤਾ ਤਾਂ ਤੁਹਾਨੂੰ ਪੈਸੇ ਨੀ ਮਿਲਣੇ ਅਗਲੀ ਵਾਰ। ਆ ਬਜਟ ਆ ਗਿਆ, ਬਜਟ ਦੇ ਵਿੱਚ ਭਾਵੇਂ ਰਕਮ ਪਾਸ ਕਰਤੀ, ਮੈਂ ਤੁਹਾਨੂੰ ਦੱਸਤਾ ਵੀ 25% ਉਹਦੇ ਉੱਤੇ ਕੱਟ ਪਹਿਲਾਂ ਹੀ ਲਾ ਤਾ, ਭਾਵ ਤੀਜਾ ਮਤਲਬ ਇੱਕ ਚੌਥਾ ਹਿੱਸਾ ਪੈਸੇ ਪਹਿਲਾਂ ਹੀ ਘਟਾਤੇ ਨੇ। ਪਰ ਇਹਦੇ ਬਾਵਜੂਦ ਹੁਣ 80% ਜ਼ਿਲ੍ਹਿਆਂ ਦੇ ਵਿੱਚ ਇਹ ਲਾਗੂ ਨਾ ਹੋਣ ਕਰਕੇ ਇਹ ਦਿੱਕਤ ਆਉਣੀ ਆ। ਪੁਰਾਣਾ ਜੀ ਜਿਹੜਾ ਹੁਣ ਤੱਕ ਸਭ ਤੋਂ ਮਾੜੀ ਹਾਲਤ ਹੈ ਇਸ ਮਾਮਲੇ ਚ ਉਹ ਆ ਗੁਜਰਾਤ ਸੂਬਾ ਜਿੱਥੇ ਬੀਜੇਪੀ ਦਾ ਰਾਜ ਹੈ, ਜਿਹੜੇ ਜਿਹੜੇ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਰਾਜ ਹੈ, ਗੁਜਰਾਤ, ਅਰੁਣਾਚਲ ਪ੍ਰਦੇਸ਼, ਗੋਆ, ਇਹਨਾਂ 3 ਸੂਬਿਆਂ ਦੇ ਵਿੱਚ ਸਭ ਤੋਂ ਮੰਦੀ ਹਾਲਤ ਆ, ਜਿੱਥੇ ਇੱਕ ਵੀ ਲੋਕਪਾਲ ਨਿਯੁਕਤ ਨਹੀਂ ਹੋਇਆ। ਤੇ ਦੂਸਰਾ TRS ਜਿਹੜੀ ਤੇਲੰਗਾਨਾ ਦੇ ਵਿੱਚ ਜਿਹੜੀ ਉਹ TRS ਦਾ ਰਾਜ ਪ੍ਰਬੰਧ ਹੈ, ਉੱਥੇ ਵੀ ਇੱਕ ਜਿਹੜਾ ਲੋਕਪਾਲ ਲਾਗੂ ਨਹੀਂ ਹੋ ਸਕਿਆ। ਕੇਂਦਰ ਸ਼ਾਸਿਤ ਸੂਬੇ ਜਿਹੜੇ ਨੇ ਪੁਡੂਚੇਰੀ, ਅੰਡੇਮਾਨ ਤੇ ਨਿਕੋਬਾਰ ਟਾਪੂ ਸਮੂਹ, ਲਕਸ਼ਦੀਪ ਤੇ ਦਾਦਰ ਨਗਰ ਹਵੇਲੀ, ਇੱਥੇ ਵੀ ਹਾਲੇ ਤੱਕ ਇੱਕ ਵੀ ਲੋਕ ਰਾਜ ਨਿਯੁਕਤ ਨਹੀਂ ਹੋਇਆ। ਤੇ ਇਸੇ ਤਰ੍ਹਾਂ ਹੀ ਹਾਲ ਕਾਂਗਰਸ ਸ਼ਾਸਿਤ ਸੂਬਿਆਂ ਦਾ ਵੀ ਆ। ਰਾਜਸਥਾਨ ਦੀ ਜੇ ਗੱਲ ਕਰੀਏ ਤਾਂ ਰਾਜਸਥਾਨ ਦੇ ਵਿੱਚ ਹੁਣ ਤੱਕ 33 ਚੋਂ ਕੁੱਲ 4 ਜ਼ਿਲ੍ਹਿਆਂ ਦੇ ਵਿੱਚ ਰਾਜਪਾਲ ਹੋ ਸਕਿਆ। ਤ੍ਰਿਣਮੂਲ ਕਾਂਗਰਸ ਦੇ ਰਾਜ ਵਾਲੇ ਪੱਛਮੀ ਬੰਗਾਲ ਦੇ ਵਿੱਚ ਜਿਹੜੇ 23 ਚੋਂ ਕੇਵਲ 4 ਜ਼ਿਲ੍ਹਿਆਂ ਚ ਨਿਯੁਕਤ ਹੋਏ ਨੇ। ਮੰਤਰਾਲੇ ਦੇ ਅੰਕੜਿਆਂ ਮੁਤਾਬਕ ਹਰਿਆਣਾ ਪੰਜਾਬ ਵਿੱਚ ਇਸ ਯੋਜਨਾ ਦੇ 22 ਜ਼ਿਲ੍ਹੇ ਆਉਂਦੇ ਨੇ, ਹਰਿਆਣੇ ਦੇ ਵਿੱਚ ਕੇਵਲ 4 ਤੇ ਪੰਜਾਬ ਦੇ ਵਿੱਚ ਕੇਵਲ 7 ਲੋਕਪਾਲ ਨਿਯੁਕਤ ਹੋਏ ਨੇ, ਜਿਹਨਾਂ ਚ ਪਟਿਆਲਾ ਜ਼ਿਲ੍ਹਾ ਸ਼ਾਮਲ ਹੈ। ਤੇ ਹੁਣ ਕੇਂਦਰੀ ਮੰਤਰੀ ਨੇ ਕਿਹਾ ਵੀ ਭਾਈ ਤੁਸੀਂ ਲੋਕਪਾਲ ਨਿਯੁਕਤ ਨਹੀਂ ਕੀਤੇ, ਇਸ ਕਰਕੇ ਤੁਸੀਂ ਹੁਣ ਦੁੱਕੀ ਦੇ ਹੱਕਦਾਰ ਨਹੀਂ। ਇਹ ਨਹੀਂ ਵੀ ਜਿਹਨਾਂ ਜ਼ਿਲ੍ਹਿਆਂ ਚ ਹੋ ਗਏ ਲਾਗੂ ਉੱਥੇ ਵਾਲਿਆਂ ਨੂੰ ਦੇ ਦੇਣਾ, ਨਾ, ਕਿਉਂਕਿ ਪੈਸਾ ਸੂਬੇ ਨੂੰ ਆਉਂਦਾ, ਕਿਸੇ ਇੱਕ ਜ਼ਿਲ੍ਹੇ ਨੂੰ ਨਹੀਂ ਆਉਂਦਾ। ਇਸ ਕਰਕੇ ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਇਹ ਜਿਹੜੀ ਕਾਨੂੰਨ ਦੀ ਸ਼ਰਤ ਹੈ ਵੀ 80% ਲੋਕਪਾਲ ਲਾਗੂ ਬਣਾਏ ਜਾਣਗੇ ਘੱਟੋ ਘੱਟ, ਉਹ ਨਹੀਂ ਬਣਾਏ, ਇਸ ਕਰਕੇ ਹੁਣ ਇਹ ਜਿਹੜਾ ਕਾਨੂੰਨ ਇਹ ਇੱਕ ਐਪ ਜਾਰੀ ਹੋਇਆ ਤੁਹਾਡਾ ਜੀ ਪਿਛਲੇ ਦਿਨਾਂ ਚ, ਉਹ ਮੰਤਰੀ ਨੇ ਜਦੋਂ ਐਪ ਜਾਰੀ ਕੀਤਾ ਇਹ ਐਲਾਨ ਉਹਨਾਂ ਨੇ ਉੱਥੇ ਕੀਤਾ ਵੀ ਭਾਈ ਤੁਸੀਂ ਨੀ ਕੀਤਾ ਇਹਨੂੰ ਲਾਗੂ। ਤੇ ਇਸ ਕਰਕੇ ਜਿਹੜਾ ਇਹ ਸਾਲ ਚ ਘੱਟੋ ਘੱਟ 100 ਦਿਨ ਦੀ ਰੁਜ਼ਗਾਰ ਗਰੰਟੀ ਯੋਜਨਾ ਗਰੰਟੀ ਦਾ ਕਾਨੂੰਨ ਹੈ ਤੇ ਹੁਣ ਇਹਨੂੰ ਪੈਸਾ ਮਿਲਣਾ ਮੁਸ਼ਕਲ ਹੈ। ਤੇ ਮੈਨੂੰ ਐ ਲੱਗਦਾ ਵੀ ਜੇ ਕਿਤੇ ਪੰਜਾਬ ਨੂੰ ਇਹ ਪੈਸਾ ਦੁਬਾਰਾ ਦੀ ਨਾ ਮਿਲਿਆ ਤਾਂ ਪਿੰਡਾਂ ਦੇ ਵਿਕਾਸ ਕਾਰਜ ਇੱਕ ਤਰ੍ਹਾਂ ਨਾਲ ਠੱਪ ਹੋ ਕੇ ਰਹਿ ਜਾਣਗੇ ਤੇ ਇਹਦਾ ਪੰਜਾਬ ਦੀ ਨਵੀਂ ਭਗਵੰਤ ਮਾਨ ਸਰਕਾਰ ਲਈ
एक वड्डी चुनौती बन गई आ। मैनू नहीं लगता भी ये रातों रात तो नियुक्त होने नहीं गए भी रात को सवेरे ऐलान हो जूगा। तो दूजी गल ये उत्ते फराज भी प्रगट किए गए ने केंद्र की सरकार वालों ही, क्योंकि जिथे जिथे हालांकि बीजेपी के शासक पक्ष भी जेडे सूबे लागू किया कि कानून उत्थे यह दिक्कत आई हुई है भी उन्होंने कई थावां दे उत्ते पोलिटिकल बंदे जेडे सी राजनीतिक लोगों ने आपके चहेतियां नूं लोकपाल लाता ते इहदे उत्ते भी सवाल उठने शुरू हो गए ने। ते अजे तक मैं कह सकदा भी जे ये कानून लागू करन दे विच कोई सूबे मोहरी ने तां उहनां दे विच केरल दा नां सब तों उत्ते आ। केरल दे विच इस कानून दे तहत सब तों वध रुजगार जिहड़ा वा उह दित्ता जांदा ते बाकी सूबिआं दा हाल हाल दी घड़ी माड़ा ही आ। जीत वड़ बिलकुल सही गल है तुहाडी गिल साहब। हुण गल तां देखण नाल इह है मैं भी दस दिया सॉरी ਤੁਹਾਡਾ ਜੀ ਹਾਂ ਮੈਂ ਤੁਹਾਨੂੰ ਹੋਰ ਦੱਸ ਦਿਆਂ ਇਹਦੇ ਚ ਇੱਕੋ ਲਾਈਨ ਉਹ ਇਹ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਬਜਟ ਜਾਰੀ ਹੁੰਦਾ ਉਹ ਪੈਸਾ ਹੈ ਕਿੰਨਾ ਜਿਹੜਾ ਪੰਜਾਬ ਨੂੰ ਜਾਰੀ ਹੁੰਦਾ। ਮੈਂ ਪਿਛਲੇ ਸਾਰੇ ਅੰਕੜੇ ਨਹੀਂ ਦੱਸਦਾ ਤੁਹਾਨੂੰ, ਮੈਂ 2017-18 ਤੋਂ ਭਾਵ 5 ਸਾਲ ਦਾ ਲੇਖਾ ਜੋਖਾ ਤੁਹਾਡੇ ਸਾਹਮਣੇ ਰੱਖਣ ਲੱਗਿਆ। 2017-18 ਦੇ ਵਿੱਚ ਪੰਜਾਬ ਨੂੰ ਇਸ ਕਾਨੂੰਨ ਦੇ ਤਹਿਤ 57,283 ਲੱਖ ਰੁਪਈਆ ਕਰੋੜਾਂ ਚ ਤੁਸੀਂ ਗਿਣ ਲਿਓ ਇੰਨਾ ਮਿਲਿਆ ਸੀ। 18-19 ਦੇ ਵਿੱਚ 59,855 ਲੱਖ ਮਿਲਿਆ ਸੀ। 2019-20 ਦੇ ਵਿੱਚ 77,699 ਲੱਖ ਮਿਲਿਆ ਸੀ। 2020-21 ਦੇ ਵਿੱਚ 1,28,785 ਲੱਖ ਮਿਲਿਆ ਸੀ ਤੇ 21-22 ਦੇ ਵਿੱਚ ਇਹ 1,23,747 ਰੁਪਈਏ ਸੀ ਇਹ ਰਾਸ਼ੀ। ਤੇ ਪਰ ਹੁਣ ਜਿਹੜਾ ਨਵਾਂ ਬਜਟ ਆ ਉਹ ਤੁਹਾਨੂੰ ਮੈਂ ਦੱਸਿਆ ਵੀ ਸਾਰੇ ਦੇਸ਼ ਦੇ ਵਿੱਚ 25.51% ਤੇ ਘੱਟ ਲਾਤਾ। ਇਹਦੇ ਚ ਪੰਜਾਬ ਦਾ ਹਿੱਸਾ ਕਿੰਨਾ ਉਹਦੇ ਅੰਕੜੇ ਮੈਨੂੰ ਰਾਤ ਮਿਲ ਨਹੀਂ ਸਕੇ ਹੈ ਤੇ ਮੈਂ ਕੋਸ਼ਿਸ਼ ਕਰੂੰਗਾ ਉਹ ਅਗਲੇ ਹਫ਼ਤੇ ਸ਼ਾਇਦ ਤੁਹਾਡੇ ਨਾਲ ਸਾਂਝਾ ਕਰ ਸਕਾਂ। ਪਰ ਇਹ ਬਹੁਤ ਵੱਡੀ ਜੜ੍ਹ ਆਉਣ ਵਾਲੀ ਆ ਭਗਵੰਤ ਮਾਨ ਦੀ ਸਰਕਾਰ ਲਈ, ਇੱਕ ਵੱਡੀ ਚੁਣੌਤੀ ਇਹੀ ਬਣ ਕੇ ਆਊਗੀ ਜੀ। ਇਹ ਨਹੀਂ ਬਣ ਕੇ ਆਉਂਦੀ ਗਿੱਲ ਸਾਹਿਬ, ਮੈਂ ਇਸ ਕਰਕੇ ਕਹਿ ਰਿਹਾ ਤੁਹਾਨੂੰ ਕਿਉਂ ਨਹੀਂ ਆਉਂਦੀ, ਮੈਂ ਕਾਰਨ ਲੱਗਾਂ ਦੱਸਣ। ਜਿਹੜੀਆਂ ਤੁਸੀਂ ਪਿਛਲੇ ਅੰਕੜੇ ਦੱਸੇ ਨੇ ਉਹ ਠੀਕ ਹੈ, ਤੁਹਾਡੇ ਅੰਕੜੇ ਸਹੀ ਨੇ। ਸਾਡੇ ਇੱਕ ਸਰੋਤੇ ਨੇ, ਬੜੇ ਸੂਝਵਾਨ ਸਰੋਤੇ ਨੇ, ਜਸਵਿੰਦਰ ਲਖਨ ਜੀ, ਹਮੇਸ਼ਾ ਉਹ ਇਸ ਉਹਨਾਂ ਦੀ ਬਹੁਤ ਪਕੜ ਹੈ ਮਨਰੇਗਾ ਦੇ ਉੱਤੇ। ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਕਾਲ ਕਰਕੇ ਮਨਰੇਗਾ ਦੇ ਉੱਤੇ, ਜੇ ਤੁਸੀਂ ਨਾ ਆਨਲਾਈਨ ਜਾ ਕੇ ਮਨਰੇਗਾ ਦੀ ਜਿਹੜੀ ਸਾਈਟ ਹੈਗੀ ਆ ਉਹਦੇ ਤੇ ਜਾ ਕੇ ਪੰਜਾਬ ਦੇ, ਤੁਸੀਂ ਇਹ ਪਤਾ ਕਰ ਸਕਦੇ ਹੋ ਕਿਹੜੇ ਪਿੰਡ ਦੇ ਵਿੱਚ ਕਿੰਨਾ ਪੈਸਾ ਲੱਗਿਆ ਮਨਰੇਗਾ ਦੇ ਰਾਹੀਂ। ਬਹੁਤ ਅਜਿਹੇ ਪਿੰਡ ਹਾਂਜੀ, ਬਹੁਤ ਅਜਿਹੇ ਪਿੰਡ ਨੇ, ਪਹਿਲਾਂ ਤਾਂ ਉੱਥੇ ਛੱਪੜ ਨਹੀਂ ਸੀ, ਪਹਿਲਾਂ ਮਨਰੇਗਾ ਦੇ ਪੈਸਿਆਂ ਨਾਲ ਕਹਿੰਦੇ ਛੱਪੜ ਬਣਾਈ, ਫਿਰ ਉਸੇ ਪੈਸਿਆਂ ਨਾਲ ਅਗਲੇ ਸਾਲ ਛੱਪੜ ਬੰਦ ਕਰਤੀ, ਕੋਈ ਲੋੜ ਨਹੀਂ ਸੀ ਕਹਿੰਦੇ, ਨਾ ਬਣਾਈ ਨਾ ਬੰਦ ਕਰੀ, ਧਰਤੀ ਦੀ ਉੱਥੇ ਦੀ ਉੱਥੇ ਹੀ ਹੈ। ਇਹ ਪੈਸਾ ਲੋਕਾਂ ਦੀਆਂ ਜੇਬਾਂ ਚ ਨਹੀਂ ਗਿਆ ਜਿੰਨਾ ਕੁ ਤੁਸੀਂ ਦੱਸਿਆ, ਇਹ ਲੀਡਰਾਂ ਦੀਆਂ ਜੇਬਾਂ ਦੇ ਵਿੱਚ ਗਿਆ ਇਦੋਂ ਬਹੁਤ ਸਾਰਾ ਪੈਸਾ। ਵੀ ਲੋਕਾਂ ਦਾ ਇੰਨਾ ਫਾਇਦਾ ਨਹੀਂ ਹੋਇਆ ਜਿੰਨਾ ਪਿਛਲੀ ਸਰਕਾਰਾਂ ਦੇ ਲੀਡਰਾਂ ਦੀਆਂ ਜੇਬਾਂ ਚ ਇਹ ਪੈਸਾ ਗਿਆ। ਠੀਕ ਹੈ, ਸਾਡੀ ਕੇਂਦਰ ਸਰਕਾਰ ਨੇ ਚੰਗਾ ਕਦਮ ਲਿਆ, ਅਗਰ ਸਾਡੀ ਸਟੇਟ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਮਨਰੇਗਾ ਦਾ ਸੈਂਟਰ ਵੱਲੋਂ ਭੇਜਿਆ ਪੈਸਾ ਵਰਤ ਨਹੀਂ ਸਕੀਆਂ, ਲੋਕ ਪੱਖੀ ਉਹਨਾਂ ਤੋਂ ਫੈਸਲੇ ਨਹੀਂ ਲਏ ਗਏ, ਤਾਂ ਇਹ ਬੰਦ ਹੀ ਕਰ ਦੇਣਾ ਚਾਹੀਦਾ। ਨਾ ਮੈਂ ਇਹਨੂੰ ਤੁਸੀਂ ਨੁਕਸਾਨ ਗਿਣ ਦਿਓ, ਮੈਂ ਕਹਿੰਦਾ ਇਹ ਨੁਕਸਾਨ ਲੋਕਾਂ ਦਾ ਨਹੀਂ ਲੀਡਰਾਂ ਦਾ ਨੁਕਸਾਨ ਹੋਇਆ। ਆਉਣ ਵਾਲੇ ਸਮੇਂ ਚ ਦੇਖਾਂ ਕਿੱਧਰ ਨੂੰ ਜਾਂਦੀ ਹੈ ਗੱਲ ਇਹ। ਪਰ ਜੀ ਮੈਂ ਨੀ ਤੁਹਾਡੀ ਇਸ ਗੱਲ ਨਾਲ ਸਹਿਮਤ ਹੈਗਾ ਤੇ ਵੀ ਜਿਹੜਾ ਇਹਨੂੰ ਬੰਦ ਕਰ ਦੇਣਾ ਚਾਹੀਦਾ। ਹਾਂ, ਇਹਨੂੰ ਬੰਦ ਕਰ ਦੇਣਾ ਚਾਹੀਦਾ, ਇਹ ਤਾਂ ਫਿਰ ਉਹ ਗੱਲ ਹੋ ਗਈ ਨਾ। ਬਹੁਤ ਸਾਰੇ ਲੋਕ ਇਹਦੇ ਉੱਤੇ ਤੁਹਾਨੂੰ, ਤੁਸੀਂ ਅੱਜ ਮੈਂ ਕਹਿੰਦਾ ਇਹ ਸਵਾਲ ਪਾ ਦਿਓ ਸਵਾਲ ਅੱਜ ਆਪਾਂ ਹਵਾ ਚ ਛੱਡ ਦਿੰਦੇ ਆ ਵੀ ਭਾਈ ਜਿਹੜੀ ਦਾਜ ਵਾਲਾ ਕਾਨੂੰਨ ਆ ਉਹ ਲਾਗੂ ਰਹਿਣਾ ਚਾਹੀਦਾ ਕਿ ਬੰਦ ਹੋ ਜਾਣਾ ਚਾਹੀਦਾ। ਮੈਂ ਕਹਿੰਦਾ ਵਾ ਵੀ ਸਵੇਰੇ ਤੁਹਾਨੂੰ ਢੇਰ ਲੱਗ ਜੂ ਤੁਹਾਡੇ ਕੋਲੇ, ਲੋਕ ਕਹਿਣਗੇ ਵੀ ਇਹਦੇ ਤਾਂ ਜੀ ਲੋਕਾਂ ਨੂੰ ਝੂਠੇ ਫਸਾ ਦਿੱਤਾ ਜਾਂਦਾ, ਅੱਜ ਮੰਗਿਆ ਹੀ ਨੀ ਹੁੰਦਾ ਤੇ ਲੋਕਾਂ ਨੂੰ ਫਸਾ ਦਿੱਤਾ ਜਾਂਦਾ, ਤੇ ਇਸ ਕਰਕੇ ਇਹ ਕਾਨੂੰਨ ਤਾਂ ਰੱਦ ਹੋਣਾ ਹੀ ਚਾਹੀਦਾ।
ਇਹਦੇ ਉੱਤੇ ਭਾਵੇਂ ਤੁਸੀਂ ਸਵੇਰੇ ਬਹਿਸ ਕਰਾ ਲਓ, ਪਰ ਕੋਈ ਬੰਦਾ ਇਹ ਨੀ ਕਹਿੰਦਾ ਵੀ ਜਦੋਂ ਤੁਸੀਂ ਡਾਕਟਰ ਨੂੰ ਪੈਸੇ ਦੇ ਕੇ 26 ਝੂਠੀ ਬਣਾ ਲੈਂਦੇ ਹੋ, 26 ਵਾਲਾ ਕਾਨੂੰਨ ਕਾਹਤੋਂ ਨੀ ਰੱਦ ਹੋਣਾ ਚਾਹੀਦਾ, ਤੁਸੀਂ 307 ਝੂਠੀ ਬਣਾ ਦਿੰਦੇ ਹੋ, ਇਹ ਕਾਨੂੰਨ ਕਾਹਤੋਂ ਨੀ ਰੱਦ ਹੋਣਾ ਚਾਹੀਦਾ, ਇਹਦਾ ਮਤਲਬ ਇਹ ਨੀ। ਜਿਹੜੀ ਗੱਲ ਮੈਂ ਨਾ ਭੁੱਲ ਗਿਆ ਜਿਹਨਾਂ ਦਾ ਤੁਸੀਂ ਲਿਆ ਸੀ ਵੀ ਉਹਨਾਂ ਨੇ ਕਿਹਾ ਤੁਹਾਡਾ ਜੀ ਲਖਨ ਜੀ, ਜਸਵਿੰਦਰ ਲਖਨ ਜੀ ਨੂੰ ਮੈਂ ਇੱਕ ਬੇਨਤੀ ਕਰਦਾ ਬਈ, ਇਹ ਉਹ ਕਹਿੰਦੇ ਨੇ ਵੀ ਇਹਦੇ ਚ ਪੈਸਾ ਬਹੁਤ ਗਬਨ ਹੋਇਆ, ਮੈਂ ਮੰਨਦਾ ਇਸ ਗੱਲ ਬਹੁਤ ਗਬਨ ਹੋਇਆ ਹੋਊਗਾ, ਪਰ ਮੈਂ ਇਹ ਕਹਿ ਸਕਦਾ ਬਈ ਜਿਹੜੇ ਬਾਕੀ ਪੈਸਾ ਗਬਨ ਹੁੰਦਾ ਉਹਦੇ ਮੁਕਾਬਲੇ ਜਿਹੜਾ ਨਰੇਗਾ ਦੇ ਵਿੱਚ ਗਬਨ ਆ ਉਹ ਬਹੁਤ ਮਾਈਨਰ ਹੈ, ਸਭ ਤੋਂ ਘੱਟ ਮੈਂ ਕਹਿ ਸਕਦਾ, ਕਿਉਂਕਿ ਜਿੰਨੀ ਪਾਰਦਰਸ਼ਤਾ ਇਸ ਕਾਨੂੰਨ ਦੇ ਵਿੱਚ ਆ ਉਹ ਖੁਦ ਹੀ ਤਾਂ ਕਹਿ ਰਹੇ ਨੇ ਵੀ ਤੁਸੀਂ ਵੈਬਸਾਈਟ ਤੇ ਜਾਓ ਦੇਖੋ ਕਿਹੜੇ ਪਿੰਡ ਨੂੰ ਕਿੰਨੇ ਪੈਸੇ ਮਿਲੇ ਨੇ, ਤਾਂ ਪਿੰਡ ਵਾਲੇ ਤਾਂ ਜਦੇ ਸਰਕਾਰ ਦੇ ਸਰਪੰਚ ਦੇ ਗੱਲ ਤੇ ਹੱਥ ਪਾ ਲੈਂਦੇ ਨੇ ਕਿੰਨੇ ਪੈਸੇ ਮਿਲੇ ਨੇ, ਕਿਹੜੀ ਬੀਬੀ ਨੂੰ ਕਿਹੜੇ ਬੰਦੇ ਨੂੰ ਉਹਦੇ ਖਾਤੇ ਚ ਕਿੰਨੇ ਪੈਸੇ ਗਏ ਨੇ, ਜੇ ਦੇਰੀ ਹੋਈ ਆ ਤਾਂ ਕਿਉਂ ਹੋਈ ਆ, ਉਹ ਸਾਰਾ ਕੁਛ ਵੈਬਸਾਈਟ ਦੇ ਉੱਤੇ ਲਿਖਿਆ ਹੋਇਆ। ਇਸ ਕਰਕੇ ਇਦੂ ਪਾਰਦਰਸ਼ੀ ਕਾਨੂੰਨ ਹੋਰ ਕੋਈ ਹੈ ਹੀ ਨੀ, ਪਰ ਸਰਕਾਰ ਇਹਨੂੰ ਬੰਦ ਕਰਨਾ ਚਾਹੁੰਦੀ ਆ, ਤੁਸੀਂ ਸਗੋਂ ਇਹ ਗੱਲ ਕਹਿ ਕੇ ਸਰਕਾਰ ਦਾ ਪੱਖ ਪੂਰ ਰਹੇ ਹੋ ਤਾਂ ਕਿ ਸਰਕਾਰ ਇੱਕ ਮੁੰਡਾ ਲਾ ਦੇਵੇ ਜਿਹੜੀ ਗਰੀਬ ਲੋਕਾਂ ਦੇ ਘਰ ਚ ਮਾੜੀ ਮੋਟੀ ਰੋਟੀ ਪੱਕਣ ਲੱਗੀ ਆ ਉਹ ਵੀ ਬੰਦ ਹੋ ਜਾਵੇ। ਜੀ ਟਵਾਣਾ ਗਿੱਲ ਸਾਹਿਬ ਮੇਰੀ ਗੱਲ ਤੁਸੀਂ ਸਮਝੇ ਨੀ, ਮੈਂ ਕਹਿੰਦਾ ਜੇ ਪੈਸਾ ਲੀਡਰਾਂ ਦੀਆਂ ਜੇਬਾਂ ਚ ਜਾਣਾ ਉਹਦੇ ਨਾਲ ਉਹ ਬੰਦ ਹੋ ਜਾਣਾ ਚਾਹੀਦਾ, ਜ਼ਿਆਦਾ ਪਾਰਦਰਸ਼ੀ ਹੋਵੇ ਸਿਰੇ ਦੀ ਗੱਲ ਬਣਦੀ ਹੈ। ਪਾਰਦਰਸ਼ੀ ਮੈਂ ਤੁਹਾਨੂੰ ਦੱਸਦਾ ਸੰਗਤ ਮੀਟਿੰਗਾਂ ਦੇ ਵਿੱਚ ਪੈਸਾ ਖਰਚਿਆ ਗਿਆ, ਇਹ ਪੈਸਾ ਬਾਦਲ ਸਰਕਾਰ ਦੇ ਵੇਲੇ ਵੀ ਸੰਗਤ ਮੀਟਿੰਗ ਹੁਣ ਆਪਾਂ ਨੇ ਬੈਸਣਾ ਨੀ ਹੈਗਾ, ਮੈਂ ਬਹਿਸਦਾ ਨੀ ਚੱਲਦੇ ਇਹਦੇ ਵਿੱਚ, ਸਾਡਾ ਕੰਮ ਨੀ, ਅਸੀਂ ਗੱਲ ਲੋਕਾਂ ਦੀ ਛੱਡ ਦੇਣਾ ਜੀ, ਆਪਾਂ ਲੋਕਾਂ ਦੇ ਛੱਡ ਦਿੰਦੇ ਮੈਨੂੰ ਵੀ ਪਤਾ, ਹਾਂਜੀ ਹਾਂਜੀ ਆਪਾਂ ਲੋਕਾਂ ਦੇ ਛੱਡ ਦਿੰਦੇ ਹਾਂ ਜੀ, ਕੋਈ ਗੱਲ ਨੀ ਠੀਕ ਆ ਨੀ, ਤੇ ਆਪਣੇ ਆਪ ਕਈ ਬੰਦੇ ਲੱਭ ਲੈਂਦੇ ਨੇ ਜੀ, ਕੋਈ ਕਾਫੀ ਸੁਨੇਹੇ ਮੈਨੂੰ ਆ ਰਹੇ ਨੇ, ਆਪਾਂ ਉਧਰ ਨੂੰ ਨੀ ਜਾਂਦੇ, ਪਰ ਇੱਕ ਗੱਲ ਜ਼ਰੂਰ ਕਰਾਂਗੇ ਆਪਾਂ, ਇੱਕ ਬ੍ਰੇਕ ਲੈ ਲਈਏ, ਬ੍ਰੇਕ ਤੋਂ ਬਾਅਦ ਫਿਰ ਅਗਲੇ ਮੁੱਦੇ ਵੱਲ ਚੱਲਦੇ ਹਾਂ ਜੀ, ਬਣੇ ਰਹੋ। ਆਓ ਜੀ ਆਓ, ਓ ਬਿੰਦਰ ਦੇਖ ਤਾਂ ਤੇਰਾ ਕੌਣ ਹੈ? ਹੈਲੋ ਮਾਮਾ ਜੀ। ਓ ਵਾਹ ਸੋਨੂੰ, ਤੂੰ ਵੀਰ ਜੀ ਸਤਿ ਸ੍ਰੀ ਅਕਾਲ। ਓ ਭੈਣੇ ਇਹ ਤਾਂ ਪਹਿਲਾਂ ਬੜਾ ਬਿਮਾਰ ਰਹਿੰਦਾ ਸੀ, ਨਾਲੇ ਇਹਦਾ ਤਾਂ ਰੰਗ ਵੀ ਪੀਲਾ ਜਿਹਾ ਪਿਆ ਰਹਿੰਦਾ ਸੀ, ਨਾਲੇ ਤੂੰ ਤਾਂ ਕਹਿੰਦੀ ਸੀ ਇਹਨੂੰ ਵੀਟ ਤੋਂ ਐਲਰਜੀ ਆ, ਜਿੱਥੇ ਵੀ ਤੁਸੀਂ ਜਾਂਦੇ ਸੀ ਗਲੂਟਨ ਫ੍ਰੀ ਚੀਜ਼ਾਂ ਚੁੱਕੀ ਫਿਰਦੇ ਸੀ, ਪਰ ਹੁਣ ਤਾਂ ਇਹਦਾ ਭਾਰ ਵੀ ਵੱਧ ਗਿਆ ਤੇ ਰੰਗ ਵੀ ਲਾਲ ਹੈ, ਇਹ ਕਮਾਲ ਕਿੱਦਾਂ ਹੋਇਆ? ਵੀਰ ਜੀ ਸਾਰਾ ਕਮਾਲ ਹੈ ਡਾਕਟਰ ਵਿਕਾਸ ਗੁਪਤਾ ਦਾ। ਜੀ ਹਾਂ, ਡਾਕਟਰ ਵਿਕਾਸ ਗੁਪਤਾ ਜੋ ਕਿ ਸਪੈਸ਼ਲਾਈਜ਼ਡ ਨੇ ਵੀਟ ਐਲਰਜੀ, ਨੈਜ਼ਲ ਐਲਰਜੀ, ਸਕਿਨ ਐਲਰਜੀ, ਫੂਡ ਐਲਰਜੀ ਅਤੇ ਡਰੱਗ ਐਲਰਜੀ ਵਿੱਚ, ਤੇ ਨਾਲ ਡਾਕਟਰ ਪੂਜਾ ਗੁਪਤਾ ਜੋ ਕਿ ਸਪੈਸ਼ਲਾਈਜ਼ਡ ਨੇ ਇਨ ਦਾ ਟ੍ਰੀਟਮੈਂਟਸ ਆਫ ਕਾਸਮੈਟਿਕ ਪ੍ਰੋਬਲਮਸ ਵਿਦ ਲੇਟੈਸਟ ਅਮੈਰੀਕਨ ਲੇਜ਼ਰਸ। ਵਧੇਰੇ ਜਾਣਕਾਰੀ ਲਈ ਤੁਸੀਂ ਉਹਨਾਂ ਦੇ ਕਲੀਨਿਕ ਵਿਜ਼ਿਟ ਕਰ ਸਕਦੇ ਹੋ, ਰਿਚ ਹੈਲਥ ਕਲੀਨਿਕ, ਰੇਲਵੇ ਰੋਡ, ਮਲੇਰਕੋਟਲਾ, ਪੰਜਾਬ, ਜਾਂ ਤੁਸੀਂ ਉਹਨਾਂ ਨੂੰ ਕਾਲ ਵੀ ਕਰ ਸਕਦੇ ਹੋ 9860535563। ਰਕੇਸ਼ ਭਾਜੀ ਕਿੰਨੇ ਚੰਗੇ ਨੇ, ਸੁਨੀਤਾ ਭੈਣ ਜੀ ਦਾ ਕਿੰਨਾ ਧਿਆਨ ਰੱਖਦੇ ਨੇ। ਏਦਾਂ ਦਾ ਕੀ ਕਰਤਾ ਰਕੇਸ਼ ਨੇ ਜਿਹੜੇ ਤੂੰ ਉਹਦੇ ਤਾਰੀਫਾਂ ਦੇ ਪੁਲ ਬੰਨੀ ਜਾਣੀ ਹੈ। ਸੁਨੀਤਾ ਭੈਣ ਜੀ ਦੀ ਲਾਈਫ ਨੂੰ ਪੂਰੀ ਤਰ੍ਹਾਂ ਸਿਕਿਓਰ ਕਰਤਾ ਉਹਨਾਂ ਨੇ। ਉਹ ਕਿੱਦਾਂ? ਇੰਸ਼ੋਰੈਂਸ ਕਰਾ ਕੇ ਘਰ ਦੀ, ਗੱਡੀ ਦੀ, ਹੈਲਥ ਦੀ, ਸਭ ਸਿਕਿਓਰ ਹੈ ਉਹਨਾਂ ਦੀ ਫੈਮਿਲੀ ਦਾ। ਪਰ ਇੰਸ਼ੋਰੈਂਸ ਕਰਾਈਏ ਕਿਸ ਤੋਂ? ਤੈਨੂੰ ਤਾਂ ਪਤਾ ਹੀ ਹੈ ਟਰਮਸ ਐਂਡ ਕੰਡੀਸ਼ਨ ਵਾਲੇ ਚੱਕਰ ਚ ਪਹਿਲਾਂ ਕੁਝ ਹੋਰ ਤੇ ਬਾਅਦ ਚ ਕੁਝ ਹੋਰ ਨਿਕਲਦਾ ਹੈ। ਫਿਰ ਤੁਸੀਂ ਇੱਕ ਵਾਰ ਪੌਲ ਇੰਸ਼ੋਰੈਂਸ ਵਾਲੇ ਪੌਲ ਤਨੇਜਾ ਜੀ ਨੂੰ ਜ਼ਰੂਰ ਮਿਲੋ। ਟਰੈਕਿੰਗ ਵਾਲੇ ਵੀਰਾਂ ਲਈ ਆਟੋ ਤੇ ਹੋਮ ਇੰਸ਼ੋਰੈਂਸ ਤੇ ਸਪੈਸ਼ਲ ਡਿਸਕਾਊਂਟ, ਨਾਲ ਹੀ ਜੇ ਤੁਸੀਂ ਕਿਸੇ ਹੋਰ ਪ੍ਰੋਫੈਸ਼ਨ ਜਿਵੇਂ ਰੀਅਲ ਸਟੇਟ, ਮੌਰਗੇਜ, ਅਕਾਊਂਟਿੰਗ ਜਾਂ ਨਰਸ ਦੀ ਫੀਲਡ ਵਿੱਚ ਕੰਮ ਕਰਦੇ ਹੋ ਤਾਂ ਆਪਣੀ ਗੱਡੀਆਂ ਦੀ ਇੰਸ਼ੋਰੈਂਸ 51% ਤੱਕ ਘੱਟ ਕਰਵਾ ਸਕਦੇ ਹੋ। ਡਿਸੇਬਿਲਿਟੀ ਤੇ ਸਪੈਸ਼ਲ ਪੈਕੇਜ ਅਵੇਲੇਬਲ ਹੈ। ਵਰਕ ਪਰਮਿਟ ਵਾਲੇ ਵੀ ਡਿਸੇਬਿਲਿਟੀ ਤੇ ਲਾਈਫ ਇੰਸ਼ੋਰੈਂਸ ਲੈ ਸਕਦੇ ਆ। ਆਪਣੇ ਪ੍ਰੋਫੈਸ਼ਨ ਤੇ ਡਿਸਕਾਊਂਟ ਬਾਰੇ ਜਾਣਨ ਲਈ ਇਹਨਾਂ ਨੂੰ ਜ਼ਰੂਰ ਪੁੱਛੋ। ਪੌਲਸ ਇੰਸ਼ੋਰੈਂਸ ਬ੍ਰੋਕਰ ਡੀਲਿੰਗ ਵਿਦ ਆਟੋ, ਹੋਮ, ਡਿਸੇਬਿਲਿਟੀ, ਸੁਪਰਵੀਜ਼ਰ ਲਾਈਫ ਤੇ ਹਰ ਤਰ੍ਹਾਂ ਦੀ ਇੰਸ਼ੋਰੈਂਸ। ਅੱਜ ਹੀ ਕਾਲ ਕਰੋ 647-408-4039, ਨੰਬਰ ਫੇਰ ਨੋਟ ਕਰ ਲੋ 647-408-4039, ਜਾਂ ਸਾਡੀ ਵੈਬਸਾਈਟ ਤੇ ਵਿਜ਼ਿਟ ਕਰੋ paulsinsurance.ca। ਸੋ ਯਾਦ ਰੱਖੋ, ਪੌਲਸ ਇੰਸ਼ੋਰੈਂਸ, ਇੰਸ਼ੋਰ ਵੀ ਤੇ ਸਿਕਿਓਰ ਵੀ। ਗੱਲ ਸਾਹਿਬ, ਜਿਹੜੀ ਅਗਲੀ ਗੱਲ ਆਪਾਂ ਕਰ ਰਹੇ ਹਾਂ, ਹੁਣ ਵਿਧਾਨ ਸਭਾ ਦੀ ਚੋਣ ਲੰਘ ਕੇ ਹਟੀ ਹੈ, ਬਠਿੰਡਾ ਸ਼ਹਿਰੀ ਤੋਂ ਅਕਾਲੀ ਦਲ ਉਮੀਦਵਾਰ ਸਰੂਪ ਚੰਦ ਸਿੰਗਲਾ ਜੀ ਵੱਡੇ ਮਾਰਜਨ ਦੇ ਨਾਲ ਹਾਰੇ ਨੇ। ਸਿੰਗਲਾ ਸਾਹਿਬ ਨੇ ਇਸ ਹਾਰ ਤੋਂ ਪਹਿਲਾਂ ਵੀ ਇਹ ਇਲਜ਼ਾਮ ਲਾਏ ਸੀ ਆਪਣੀ ਹੀ ਪਾਰਟੀ ਅਕਾਲੀ ਦਲ ਦੇ ਉੱਤੇ।
ਕਹਿੰਦੇ ਜੀ ਬਾਦਲ ਪਰਿਵਾਰ ਜਿਹੜਾ ਚੋਣਾਂ ਦੌਰਾਨ ਮਨਪ੍ਰੀਤ ਬਾਦਲ ਦੀ ਮਦਦ ਕਰ ਰਿਹਾ। ਉਹਨਾਂ ਨੇ ਇਹ ਰਿਜ਼ਲਟ ਆਉਣ ਤੋਂ ਪਹਿਲਾਂ ਦੋਸ਼ ਲਾਏ ਸੀ, ਬਾਅਦ ਦੇ ਵਿਚ ਜਦੋਂ ਹਾਰ ਗਏ ਕਾਫੀ ਭੜਕੇ ਨੇ ਫਿਰ, ਤੇ ਮੇਰਾ ਖਿਆਲ ਹੁਣ ਤੋੜ ਵਿਛੋੜਾ ਵੀ ਅਕਾਲੀ ਦਲ ਉਹਨਾਂ ਨੇ ਕਰ ਲਿਆ ਜੀ। ਉਹਨਾਂ ਨੇ ਪਰਸੋਂ ਪ੍ਰੈਸ ਕਾਨਫਰੰਸ ਕਰਕੇ ਸਿੱਧਾ ਸਿੱਧਾ ਦੋਸ਼ ਲਾਇਆ ਪਾਰਟੀ ਹਾਈ ਕਮਾਂਡ ਦੇ ਉੱਤੇ ਵੀ ਇਹ ਉੱਪਰ ਉੱਪਰ ਦਿਖਾਉਣ ਨੂੰ ਹੀ ਅੱਡ ਨੇ ਮਨਪ੍ਰੀਤ ਬਾਦਲ ਤੇ ਸੁਖਬੀਰ ਬਾਦਲ, ਪਰ ਅੰਦਰੋਂ ਟੱਬਰ ਇੱਕੋ ਹੀ ਆ। ਇਹ ਬਾਦਲਾਂ ਦਾ ਟੱਬਰ ਉੱਤੋਂ ਉੱਤੋਂ ਮਖੌਤਾ ਹੋਰ ਪਾਇਆ ਹੋਇਆ, ਅੰਦਰ ਕਹਾਣੀ ਇੱਕੀ ਆ। ਤੇ ਇਹ ਦੋਸ਼ ਪਹਿਲੀ ਵਾਰ ਨੀ ਲੱਗੇ, ਅੱਗੇ ਵੀ ਲੱਗਦੇ ਰਹੇ ਨੇ। ਇਹ ਕੱਲੇ ਸਰੂਪ ਚੰਦ ਸਿੰਗਲਾ ਦੇ ਵੀ ਲਾਏ, ਹੋਰ ਲੋਕ ਵੀ ਲਾਉਂਦੇ ਰਹੇ ਨੇ, ਇੱਥੋਂ ਤੱਕ ਬਈ ਕਈ ਕਾਂਗਰਸੀ ਵੀ ਲਾਉਂਦੇ ਰਹੇ ਨੇ ਤੇ ਆਮ ਆਦਮੀ ਪਾਰਟੀ ਵਾਲੇ ਵੀ ਲਾਉਂਦੇ ਰਹੇ ਨੇ ਬਈ ਮਨਪ੍ਰੀਤ ਬਾਦਲ ਉਹਨੂੰ ਜਿਤਾਉਣ ਲਈ ਹਰ ਬੁੱਟੀਆਂ ਪਿੱਟ ਕੀਤੀਆਂ ਜਾਂਦੀਆਂ ਨੇ। ਤੇ ਬਾਦਲ ਦਾ ਟੱਬਰ ਪ੍ਰਕਾਸ਼ ਸਿੰਘ ਬਾਦਲ ਉਹ ਆਪਦੇ ਭਾਈ ਦੇ ਮਤਲਬ ਰੂਹ ਨੂੰ ਸਕੂਨ ਦੇਣ ਲਈ ਹਰ ਵਾਰ ਉਹਨੂੰ ਜਿਤਾਉਂਦੇ ਆ। ਤੇ ਤੁਹਾਡਾ ਜੀ ਹੁਣ ਜਿਹੜੇ ਸਰੂਪ ਚੰਦ ਸਿੰਗਲਾ ਨੇ, ਗੱਲ ਤੁਹਾਡੀ ਬਿਲਕੁਲ ਜਾਇਜ਼ ਆ, ਜਦੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ ਉਹਨਾਂ ਨੇ ਰੌਲਾ ਉਦੋਂ ਵੀ ਬਹੁਤ ਪਾਇਆ ਸੀ ਵੀ ਭਾਈ ਟਿਕਟ ਤਾਂ ਮੈਨੂੰ ਦੇ ਤੀ, ਪਰ ਜੇ ਤੁਸੀਂ ਮੈਨੂੰ ਰਲ ਕੇ ਹਰਾਉਣਾ ਹੀ ਆ ਤੇ ਇਦੂ ਤਾਂ ਮੈਨੂੰ ਨਾ ਦਿਓ ਟਿਕਟ। ਪਰ ਉਹਨਾਂ ਨੇ ਕਿਹਾ ਵੀ ਨਹੀਂ ਜੀ, ਇਹ ਤਾਂ ਸਾਡੇ ਵਫ਼ਾਦਾਰ ਨੇ, ਇਸ ਕਰਕੇ ਇਹਨਾਂ ਨੂੰ ਅਸੀਂ ਟਿਕਟ ਜ਼ਰੂਰ ਦੇਵਾਂਗੇ। ਉਹ ਵਾਰ ਵਾਰ ਹਰਸਿਮਰਤ ਕੌਰ ਤੇ ਵੀ ਦੋਸ਼ ਲਾਉਂਦੇ ਰਹੇ ਵੀ ਇਹ ਉੱਪਰੋਂ ਉੱਪਰੋਂ ਮੰਤਰੀ ਨੂੰ ਗਾਲਾਂ ਕੱਢਦੀ ਆ, ਪਰ ਅੰਦਰੋਂ ਇਹ ਸਾਰੇ ਲੜੇ ਹੋਏ ਨੇ ਤੇ ਇਹ ਮੇਰੀ ਬਲੀ ਦੇ ਦਿੰਦੇ ਨੇ, ਹਰ ਵਾਰ ਮੈਨੂੰ ਟਿਕਟ ਦੇ ਦਿੰਦੇ ਨੇ, ਖੜਾ ਕਰ ਦਿੰਦੇ ਨੇ, ਪਰ ਮੈਨੂੰ ਜਿੱਤਣ ਨੀ ਦਿੰਦੇ। ਤੇ ਹੁਣ ਉਹਨਾਂ ਨੇ ਕਿਹਾ ਵੀ ਮੈਂ ਆਪਣੇ ਸਿਆਸੀ ਭਵਿੱਖ ਦਾ ਉਹਨਾਂ ਨੇ ਕਹਿਤਾ ਵੀ ਮੈਂ ਭਾਈ ਹੁਣ ਨੀ ਅਕਾਲੀ ਦਲ ਦੇ ਨਾਲ ਰਹਿ ਸਕਦਾ, ਤੇ ਉਹਨਾਂ ਨੇ ਅਕਾਲੀ ਦਲ ਤੋਂ ਅਸਤੀਫਾ ਦੇਣ ਦਾ ਐਲਾਨ ਕਰਤਾ। ਟਵਾਲਾ ਜੀ ਇਹ ਜਿਹੜੀ ਸਫਬੰਦੀ ਆ ਇਹ ਕੱਲੇ ਬਠਿੰਡਾ ਸ਼ਹਿਰ ਤੱਕ ਸੀਮਤ ਨਹੀਂ ਹੈ। ਤੁਸੀਂ ਦੇਖ ਲਿਆ ਭਾਈ ਕੱਲ ਮੈਂ ਦੂਜੀ ਖਬਰ ਵੀ ਨਾਲ ਹੀ ਇਹਦੇ ਮਤਲਬ ਉਹਨੂੰ ਇੱਕੋ ਥਾਈ ਜੋੜ ਕੇ ਗੱਲ ਕਰ ਰਿਹਾ ਮੈਂ ਉਹਨੂੰ ਅੱਗੇ ਵਧਾਉਣਾ, ਕਿਉਂਕਿ ਕੱਲ ਜਿਹੜਾ ਦਿੱਲੀ ਅਕਾਲੀ ਦਲ ਆ ਉੱਥੇ ਜਿਹੜਾ ਦਿੱਲੀ ਸ਼੍ਰੋਮਣੀ ਜਿਹੜੀ ਦਿੱਲੀ ਸਿੱਖ ਸ਼੍ਰੋਮਣੀ ਮੇਰੇ ਮੂੰਹੋਂ ਗਲਤ ਨਿਕਲ ਗਿਆ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਪਹਿਲਾਂ ਤਾਂ ਮਨਜਿੰਦਰ ਸਿੰਘ ਸਿਰਸਾ ਜਿਹੜੇ ਹਾਰ ਦੇ ਬਾਅਦ ਨੇ ਪ੍ਰਧਾਨ ਬਣਾ ਤੇ ਸੀ ਉਹ ਛੱਡ ਕੇ ਭਾਜਪਾ ਦੀ ਗੱਡੀ ਚ ਚੜ੍ਹ ਗਏ, ਤੇ ਹੁਣ ਜਿਹੜੇ ਉਦੋਂ ਬਾਅਦ ਬਣਾਏ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਧਮਾਕਾ ਕਰਤਾ। ਉਹਨਾਂ ਨੇ ਕਹਿਤਾ ਵੀ ਅਸੀਂ ਭਾਈ ਹੁਣ ਵੱਖਰੀ ਕਮੇਟੀ ਬਣਾ ਲਈ, ਅਸੀਂ ਬਾਦਲਾਂ ਦੀ ਧੰਗੇੜ ਨਹੀਂ ਝੱਲਣੀ, ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਬਾਦਲ ਕਹਿੰਦੇ ਨੇ ਉਹ ਕਹਿੰਦਾ ਇਹ ਸ਼੍ਰੋਮਣੀ ਅਕਾਲੀ ਦਲ ਨਹੀਂ ਹੈਗਾ, ਇਹ ਬਾਦਲ ਦਲ ਆ, ਇਸ ਕਰਕੇ ਅਸੀਂ ਇਹਦੇ ਨਾਲੋਂ ਦਾਤਾਂ ਦਾ ਐਲਾਨ ਕਰਦੇ ਹਾਂ। ਤੇ ਉਹਨਾਂ ਨੇ ਵੱਖਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਉਹਦਾ ਨਾਂ ਹੈ ਉਹ ਬਣਾਉਣ ਦਾ ਐਲਾਨ ਕਰਤਾ। ਤੁਹਾਡਾ ਜੀ ਰਕਾਬਗੰਜ ਸਾਹਿਬ ਗੁਰਦੁਆਰਾ ਜਿਹੜਾ ਉੱਥੇ ਇਹ ਪ੍ਰੈਸ ਕਾਨਫਰੰਸ ਹੋਈ ਹੈ, ਤੇ ਮੈਂ ਤੁਹਾਨੂੰ ਯਾਦ ਕਰਾਉਣਾ ਕਿਉਂਕਿ ਤੁਸੀਂ ਵੀ ਇਸ ਗੱਲ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਕਿਉਂਕਿ ਤੁਹਾਡੇ ਜ਼ਿਲ੍ਹੇ ਨਾਲ ਸੰਬੰਧਿਤ ਵੱਡੇ ਜਥੇਦਾਰ ਪੌੜਾ ਸਾਹਿਬ ਵੀ ਇਸ ਗੱਲ ਨਾਲ ਪਰੋ ਕਰ ਰਿਹਾ, ਤੇ ਮੈਂ ਤੁਹਾਨੂੰ ਯਾਦ ਹੀ ਕਰਾਉਣਾ, ਤੁਹਾਨੂੰ ਸਾਰਾ ਕੁਝ ਆਪੇ ਹੀ ਚਿੱਤੇ ਆ ਜਾਣਾ। ਜੇ ਤੁਹਾਡੇ ਯਾਦ ਹੋਵੇ 22 ਫਰਵਰੀ 1999 ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਧੜੇ ਨੇ ਉਦੋਂ ਵੀ ਅਕਾਲੀ ਦਲ ਤੋਂ ਬਗਾਵਤ ਕਰਕੇ ਉੱਥੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਉਹ ਬਣਾ ਲਿਆ ਸੀ, ਤੇ ਉਸ ਅਕਾਲੀ ਦਲ ਨੂੰ ਟੌੜਾ ਸਾਹਿਬ ਦਾ ਸਮਰਥਨ ਸੀ ਅੰਦਰ ਕਰਦੇ ਖੁੱਲ ਕੇ, ਭਾਵੇਂ ਉਹਨਾਂ ਨੇ ਪਹਿਲੀ ਵਾਰ ਨਹੀਂ ਸੀ ਦਿੱਤਾ। ਤੇ ਇਹ ਨੌਬਤ ਉਦੋਂ ਆਈ ਸੀ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਭਾਈ ਰਣਜੀਤ ਸਿੰਘ ਨੂੰ ਬਾਦਲ ਧੜੇ ਵੱਲੋਂ ਸ਼੍ਰੋਮਣੀ ਦੇ ਇਸ਼ਾਰੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰੀ ਤੋਂ ਲਾ ਤਾ, ਪਰ ਇਸ ਮਾਮਲੇ ਚ ਜਥੇਦਾਰ ਗੁਰਚਰਨ ਸਿੰਘ ਟੌੜਾ ਨੇ ਜਥੇਦਾਰ ਰਣਜੀਤ ਸਿੰਘ ਦਾ ਪੱਖ ਲਿਆ ਸੀ ਤੇ ਉਹਨਾਂ ਨੇ ਦਿੱਲੀ ਅਕਾਲੀ ਦਲ ਨੂੰ ਸਮਰਥਨ ਵੀ ਇਸੇ ਆਧਾਰ ਤੇ ਦਿੱਤਾ ਸੀ। ਤੇ ਅਵਤਾਰ ਸਿੰਘ ਆਟੋ ਪਿੰਨ ਵਾਲੇ ਉਦੋਂ ਕਨਵੀਨਰ ਬਣੇ ਸੀ, ਤੇ ਪਰਮਜੀਤ ਸਿੰਘ ਸਰਨਾ ਉਦੋਂ ਬਾਅਦ ਜਦੋਂ ਪੱਕੀ ਪਹਿਲਾਂ ਤਾਂ ਕਨਵੀਨਰ ਬਣਾਏ ਨਾ ਜਦੋਂ ਕੱਚੀ ਕਮੇਟੀ ਬਣੀ, ਫਿਰ ਥੋੜੇ ਦਿਨਾਂ ਬਾਅਦ ਹੀ ਜਦੋਂ ਇਹਦੀ ਚੋਣ ਕੀਤੀ ਤਾਂ ਪਰਮਜੀਤ ਸਰਨਾ ਜਿਹੜੇ ਸੀਗੇ ਉਹ ਇਹਦੇ ਪ੍ਰਧਾਨ ਬਣ ਗਏ। ਤੇ 2002 ਦੇ ਵਿੱਚ ਜਦੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਈ ਤੇ ਜਥੇਦਾਰ ਟੌੜਾ ਸਾਹਿਬ ਨੇ ਵੀ ਉਦੋਂ ਤੱਕ ਆਪਦਾ ਨਵਾਂ ਅਕਾਲੀ ਦਲ ਸਥਾਪਿਤ ਕਰ ਲਿਆ ਸੀ ਜਿਹਦਾ ਨਾਂ ਰੱਖਿਆ ਸੀ ਸਰਬਹਿੰਦ ਅਕਾਲੀ ਦਲ, ਤੇ ਸਰਬਹਿੰਦ ਅਕਾਲੀ ਦਲ
ਤੇ ਦਿੱਲੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਉਹਨਾਂ ਨੇ ਰਲ ਕੇ ਚੋਣ ਲੜੀ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਇਹਨਾਂ ਦੋਨਾਂ ਨੇ ਰਲ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੀ ਤੇ ਕਾਂਗਰਸ ਨੇ ਵੀ ਲੁਕਵੇਂ ਢੰਗ ਨਾਲ ਇਹਨਾਂ ਦੀ ਮਦਦ ਕਰਤੀ ਤੇ ਉਦੋਂ ਉਦੋਂ ਉੱਥੇ ਪਰਮਜੀਤ ਸਰਨੇ ਦੇ ਧੜੇ ਦਾ ਕਬਜ਼ਾ ਵੀ ਹੋ ਗਿਆ ਸੀ ਜੇ ਤੁਹਾਨੂੰ ਯਾਦ ਹੋਵੇ ਉਹ ਕਈ ਸਾਲ ਕਬਜ਼ਾ ਉਹਨਾਂ ਦਾ ਬਰਕਰਾਰ ਰਿਹਾ ਪਰ ਥੋੜੇ ਸਮੇਂ ਬਾਅਦ ਜਦੋਂ ਕੁਛ ਵਿਚੋਲਿਆਂ ਨੇ ਵਿੱਚ ਪੈ ਕੇ 2002 ਤੋਂ ਬਾਅਦ ਫਿਰ ਜਥੇਦਾਰ ਟੌੜਾ ਤੇ ਬਾਦਲ ਨੇੜਤਾ ਕਰਾਤੀ ਤੇ ਇਹ ਇਕੱਠੇ ਹੋ ਗਏ ਦੁਆਰਾ ਤੇ 2003 ਦੀਆਂ ਜਿਹੜੀਆਂ ਚੋਣਾਂ ਸੀ ਉਹਦੇ ਚ ਪਰਮਜੀਤ ਸਰਨਾ ਤੇ ਦਿੱਲੀ ਦੀ ਕਾਂਗਰਸ ਪਾਰਟੀ ਹੈ ਜਿਹੜੀ ਉਹਨਾਂ ਨੇ ਸਿੱਧੇ ਪਹਿਲਾਂ ਤਾਂ ਟੇਢੇ ਢੰਗ ਨਾਲ ਮਦਦ ਕਰਦੇ ਸੀ ਲੇਕਿਨ 2003 ਵਾਲੀਆਂ ਚੋਣਾਂ ਚ ਆ ਕੇ ਪਰਮਜੀਤ ਸਰਨੇ ਦੇ ਅਕਾਲੀ ਦਲ ਦਾ ਕਾਂਗਰਸ ਨੇ ਸਿੱਧੇ ਤੌਰ ਤੇ ਮਦਦ ਕੀਤੀ ਤੇ ਉਦੋਂ ਵੀ ਚੋਣਾਂ ਉਹ ਜਿੱਤ ਗਏ ਤੇ ਮੈਨੂੰ ਲੱਗਦਾ ਵੀ ਪੰਜਾਬ ਚੋਣਾਂ ਦਾ ਅਸਰ ਇੰਨਾ ਕੁ ਹੋਇਆ ਟਵਾੜਾ ਜੀ ਤੇ ਇਹਦੀ ਸ਼ੁਰੂਆਤ ਸ਼ਾਇਦ ਜਿਹੜੀ ਨਵੀਂ ਸਫਬੰਦੀ ਦੀ ਗੱਲ ਆਪਾਂ ਕੱਲ ਵੀ ਕੀਤੀ ਪਰਸੋਂ ਵੀ ਕੀਤੀ ਤੇ ਜਦੋਂ ਤੋਂ ਚੋਣਾਂ ਦਾ ਨਤੀਜਾ ਆਇਆ ਆਪਾਂ ਉਦੇ ਦੇ ਹੀ ਇਸ ਗੱਲ ਨੂੰ ਥੋੜਾ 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 ਕਰਕੇ ਕਰਦੇ ਆ ਰਹੇ ਸੀ ਤੇ ਮੈਂ ਆਪਾਂ ਪਹਿਲੇ ਦਿਨ ਗੱਲ ਕਹੀ ਸੀ ਨਾ ਨਵੀਂ ਸਫਬੰਦੀ ਸੁਖਬੀਰ ਬਾਦਲ ਦੇ ਖਿਲਾਫ਼ ਸਾਬਤ ਹੋਊਗੀ ਤੇ ਬਗਾਵਤ ਦੀ ਸ਼ੁਰੂਆਤ ਹੋਊਗੀ ਤੇ ਹੁਣ ਇਹਦੀ ਸ਼ੁਰੂਆਤ ਅੱਗੇ ਵੀ ਦਿੱਲੀ ਤੋਂ ਹੁੰਦੀ ਰਹੀ ਹੈ ਤੇ ਇੱਕੀ ਵੀ ਹੋਗੀ ਪਰ ਇਸ ਵਾਰ ਥੋੜਾ ਵੱਖਰਾ ਇਹ ਆ ਪੱਖ ਇਹਦੇ ਚ ਤੁਹਾਡਾ ਜੀ ਕਿਉਂਕਿ ਜਿਹੜੀ ਹੁਣ ਕਿਉਂਕਿ ਜਿਹੜਾ ਇਹ ਨਵਾਂ ਅਕਾਲੀ ਦਲ ਬਣਿਆ ਹਰਮੀਤ ਸਿੰਘ ਕਾਲਸਾ ਨੇ ਬਣਾਇਆ ਜਿਹੜਾ ਪ੍ਰਧਾਨ ਬਣੇ ਨੇ ਉੱਥੋਂ ਦੀ ਗੁਰਦੁਆਰਾ ਕਮੇਟੀ ਦੇ ਉਹਨਾਂ ਨੇ ਇੱਕ ਐਲਾਨ ਇਹ ਜ਼ਰੂਰ ਕਰਤਾ ਵੀ ਜਿਹੜਾ ਮਨਜੀਤ ਸਿੰਘ ਜੀ ਕੇ ਆ ਉਹਦੀ ਪਾਰਟੀ ਆ ਜਾਗੋ ਪਾਰਟੀ ਉਹਦਾ ਨਾਂ ਰੱਖਿਆ ਤੇ ਸਰਨਾ ਧੜਾ ਉਹ ਕਹਿੰਦੇ ਵੀ ਅਸੀਂ ਇਹਨਾਂ ਤੋਂ ਦੂਰੀ ਬਣਾ ਕੇ ਰੱਖਣੀ ਹੈ ਕਿਉਂਕਿ ਇਹਨਾਂ ਦੀ ਕਾਂਗਰਸ ਨਾਲ ਨੇੜਤਾ ਜੱਗ ਜਾਹਰ ਆ ਸਭ ਨੂੰ ਪਤਾ ਜੀ ਕੇ ਦੀ ਤਾਂ ਵੈਸੇ ਬੀਜੇਪੀ ਦੇ ਨਾਲ ਨੇੜਤਾ ਸੀ ਪਰ ਸਰਨਾ ਧੜਾ ਜਿਹੜਾ ਉਹ ਅੱਜ ਵੀ ਕਾਂਗਰਸ ਦੇ ਨਾਲ ਖੜਾ ਸਭ ਨੂੰ ਸਾਫ਼ ਸਾਫ਼ ਪਤਾ ਤੇ ਹੁਣ ਤੁਹਾਡਾ ਜੀ 26 ਸਾਲ ਪਹਿਲਾਂ ਜੇ ਤੁਹਾਨੂੰ ਯਾਦ ਹੋਵੇ ਜਦੋਂ ਵਾਜਪਾਈ ਸਾਹਿਬ ਦੀ ਪਹਿਲੀ ਸਰਕਾਰ 1996 ਚ ਬਣੀ ਸੀ ਤਾਂ ਵੱਡੇ ਬਾਦਲ ਨੇ ਬਿਨਾਂ ਸ਼ਰਤ ਹਾਲਾਂਕਿ ਸਾਰੇ ਦੇਸ਼ ਦੇ ਵਿੱਚ ਇਸ ਗੱਲ ਦਾ ਵਿਰੋਧ ਹੋ ਰਿਹਾ ਸੀਗਾ ਜਿਹੜੀਆਂ ਖੇਤਰੀ ਪਾਰਟੀਆਂ ਸੀ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ ਵੀ ਇਹ ਦੇਸ਼ ਲਈ ਇੱਕ ਚੰਗੀ ਪਿਰਤ ਨਹੀਂ ਪੈਣ ਜਾ ਰਹੀ ਪਰ ਸਭ ਤੋਂ ਪਹਿਲਾਂ ਬਾਦਲ ਸਾਹਿਬ ਦਿੱਤਰੇ ਸੀ ਜਿਹਨਾਂ ਨੇ ਕਿਹਾ ਵੀ ਨਹੀਂ ਪੰਜਾਬ ਨੇ ਬਹੁਤ ਸੰਤਾਪ ਭੋਗ ਲਿਆ ਬੀਜੇਪੀ ਹਿੰਦੂਆਂ ਦੀ ਪਾਰਟੀ ਆ ਤੇ ਅਕਾਲੀ ਦਲ ਸਿੱਖਾਂ ਦਾ ਅਸੀਂ ਹਿੰਦੂ ਸਿੱਖ ਏਕਤਾ ਦੀ ਉਦਾਹਰਨ ਪੇਸ਼ ਕਰਨੀ ਆ ਤੇ ਇਹਨਾਂ ਨੇ ਬਿਨਾਂ ਸ਼ਰਤ ਬੀਜੇਪੀ ਦੀ ਸਪੋਰਟ ਕੀਤੀ ਸੀ ਤੇ ਉਦੋਂ ਵੀ ਐਸੀ ਜੱਫੀ ਪਾਈ ਤੇ ਉਹ 26 ਸਾਲ ਤੱਕ ਕਾਇਮ ਰਹੀ ਤੇ ਹੁਣ ਆ ਕੇ ਜਦੋਂ ਖੇਤੀ ਕਾਨੂੰਨਾਂ ਵਾਲਾ ਸੱਪ ਮਰਿਆ ਹੋਇਆ ਗਲ ਚ ਪੈ ਗਿਆ ਬਾਦਲਾਂ ਦੇ ਤਾਂ ਫਿਰ ਬੀਜੇਪੀ ਨਾਲੋਂ ਨਾਤਾ ਤੋੜਨ ਲਈ ਇਹਨਾਂ ਨੂੰ ਮਜ਼ਬੂਰ ਹੋਣਾ ਪਿਆ ਪਰ ਹੁਣ ਜਿਹੜਾ ਸੁਖਬੀਰ ਬਾਦਲ ਦਾ ਸਭ ਤੋਂ ਨੇੜਲਾ ਭਰੋਸੇਮੰਦ ਬੰਦਾ ਮੰਨਿਆ ਜਾਂਦਾ ਸੀ ਮਨਜਿੰਦਰ ਸਿਰਸਾ ਸਾਰਿਆਂ ਨਾਲੋਂ ਪਹਿਲਾਂ ਬੀਜੇਪੀ ਨੇ ਉਹਨੂੰ ਤੋੜਿਆ ਤੇ ਹੁਣ ਦਿੱਲੀ ਦੇ ਵਿੱਚ ਆਪਣੇ ਇੱਕ ਜਿਹੜਾ ਹਰਦੀਪ ਸਿੰਘ ਕਾਲਕਾ ਅਟਵਾੜਾ ਜੀ ਤੁਹਾਨੂੰ ਪਤਾ ਨਾ ਵੀ ਇਹ ਮਨਜਿੰਦਰ ਸਿਰਸੇ ਦੇ ਬਈ ਐਨ ਜਿਹਨੂੰ ਕਹਿੰਦੇ ਨੇ ਲੰਗੋਟੀਆ ਯਾਰ ਆ ਤੇ ਬਿਲਕੁਲ ਇਕੱਠੇ ਨੇ ਇਹਨਾਂ 'ਚ ਕੋਈ ਅੰਤਰ ਨਹੀਂ ਹੈ ਭਾਵੇਂ ਸੁਖਬੀਰ ਨੇ ਇਹਨੂੰ ਪ੍ਰਧਾਨ ਬਣਾਤਾ ਪਰ ਅੰਦਰੋਂ ਇਹ ਵੀ ਮਨਜਿੰਦਰ ਸਿਰਸਾ ਹੀ ਆ ਤੇ ਇਹਦੀ ਵੀ ਬੀਜੇਪੀ ਨਾਲ ਸਾਂਝ ਕਿਸੇ ਤੋਂ ਲੁਕੀ ਨਹੀਂ ਹੋਈ ਪਰ ਹੁਣ ਬੀਜੇਪੀ ਨੇ ਅਕਾਲੀ ਦਲ ਨੂੰ ਉਹਨਾਂ ਦੀ ਅਸਲੀ ਔਕਾਤ ਦਿਖਾਉਣ ਦਾ ਫੈਸਲਾ ਕਰ ਲਿਆ ਲੱਗਦਾ ਤੇ ਜਿਹਦਾ ਅਸਰ ਹੋ ਸਕਦਾ ਟਵਾੜਾ ਜੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਵੀ ਦਿਖਾਈ ਦੇਵੇ ਕਿਉਂਕਿ ਅੱਗੇ ਕਾਂਗਰਸ ਦੇ ਚਾਹੇ ਪਰਮਜੀਤ ਸਰਨੇ ਰਾਹੀਂ ਚਾਹੇ ਕਿਸੇ ਹੋਰ ਰਾਹੀਂ ਜਦੋਂ ਅਕਾਲੀ ਦਲ ਨੂੰ ਕੋਰਾ ਲਾਉਣ ਦੀ ਕੋਸ਼ਿਸ਼ ਕੀਤੀ ਜਦੋਂ ਕਾਂਗਰਸ ਮਜ਼ਬੂਤ ਪਾਰਟੀ ਸੀ ਸੱਤਾ 'ਚ ਸੀ ਕੇਂਦਰ ਦੇ ਵਿੱਚ ਵੀ ਕਈ ਸੂਬਿਆਂ ਦੇ ਵਿੱਚ ਵੀ ਤਾਂ ਉਦੋਂ ਤਾਂ ਵੀ ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਨਹੀਂ ਸੀ ਮੰਨਿਆ ਕਿਉਂਕਿ ਲੋਕ ਇਹਨੂੰ ਇੱਕ ਪੰਥਕ ਪਾਰਟੀ ਮੰਨਦੇ ਸੀ ਤੇ ਕਾਂਗਰਸ ਦੀ ਸਪੋਰਟ ਨਾਲ ਵੰਡ ਵਾਲੇ ਉਹ ਕਿਸੇ ਵੀ ਧੜੇ ਨੂੰ ਬਹੁਤਾ ਮੂੰਹ ਨਹੀਂ ਸੀ ਲਾਉਂਦੇ ਪਰ ਹੁਣ ਕਿਉਂਕਿ 26 ਸਾਲ ਇਕੱਠੇ ਰਹੇ ਨੇ ਅਕਾਲੀ ਦਲ ਤੇ ਬੀਜੇਪੀ ਤਾਂ ਹੁਣ ਬਹੁਤੇ ਲੀਡਰ ਜਿਹੜੇ ਨੇ ਉਹ ਅਮਿਤ ਸ਼ਾਹ ਤੇ ਮੋਦੀ ਦੇ ਨਾਲ ਸਿੱਧੇ ਸੰਪਰਕ 'ਚ ਨੇ ਜੇਪੀ ਨੱਡੇ ਨਾਲ ਸਿੱਧੇ ਸੰਪਰਕ 'ਚ ਨੇ ਰਾਜਨਾਥ ਸਿੰਘ ਨਾਲ ਸਿੱਧੇ ਸੰਪਰਕ 'ਚ ਨੇ ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹਨੂੰ ਕਹਿੰਦੇ ਨੇ ਇਹਦੇ ਖੇਰੂ ਫੇਰੂ ਹੋਣ ਦੀ ਹੁਣ ਜਿਹੜੀ ਸ਼ੁਰੂਆਤ ਹੋ ਗਈ ਆ ਜਾਂ ਇਹ ਕਹਿ ਲਓ ਵੀ ਹੁਣ ਪੰਜਾਬ ਦੇ ਵਿੱਚ ਨਵਾਂ ਅਕਾਲੀ ਦਲ ਜਿਹੜਾ ਉੱਭਰੂਗਾ ਤੇ ਭਾਵੇਂ ਕੈਪਟਨ ਨੇ ਵੀ ਸਰਨਿਆਂ ਦੀ ਮਦਦ ਕੀਤੀ ਸੀ ਸਿੱਧੀ ਸਿੱਧੀ ਪਰ ਉਦੋਂ ਅਕਾਲੀ ਦਲ ਚੋਂ ਚਿੱਬ ਨਹੀਂ ਸੀ ਪਾ ਸਕਿਆ ਪੰਜਾਬ ਦੇ ਵਿੱਚ ਖਾਸ ਤੌਰ ਤੇ ਕਿਉਂਕਿ ਸਰਨਿਆਂ ਨੂੰ ਪੰਜਾਬ 'ਚ ਕਿਸੇ ਨੇ ਮੂੰਹ ਨਹੀਂ ਸੀ ਲਾਇਆ ਪਰ ਹੁਣ ਜਿਹੜੀ ਬੀਜੇਪੀ ਧੁਰ ਅੰਦਰ ਤੱਕ ਅਕਾਲੀ ਦਲ ਦੇ ਵਿੱਚ ਘੁਸਪੈਠ ਕਰ ਚੁੱਕੀ ਆ ਤੇ ਕੱਲ ਇੱਕ ਹੋਰ ਵੱਡੀ ਘਟਨਾ ਵੀ ਟਵਾੜਾ ਜੀ ਵਾਪਰੀ ਆ
ਜਿਹੜੀ ਮੈਂ ਇੱਥੇ ਜ਼ਿਕਰ ਕਰ ਦੇਣਾ ਚਾਹੁੰਦਾ ਉਹ ਸੀ ਬਈ ਅੰਮ੍ਰਿਤਸਰ ਦੇ ਵਿੱਚ ਜਿਹੜੇ ਰਾਗੀ ਢਾਡੀ ਹੈਗੇ ਨੇ ਉਹਨਾਂ ਦਾ ਜਿਹੜਾ ਸਮੂਹ ਹੈ ਉਹਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਕੱਲ ਉਹਨਾਂ ਨੇ ਇਕੱਠਿਆਂ ਹੋ ਕੇ ਉਹ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਗਏ ਸੀ ਵੱਡਾ ਡੈਪੂਟੇਸ਼ਨ ਲੈ ਕੇ ਕਿ ਅਸੀਂ ਉੱਥੇ ਚਰਚਾ ਕਰਨੀ ਚਾਹੁੰਦੇ ਹਾਂ ਤੁਹਾਡੇ ਨਾਲ ਪਰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਮੌਕੇ ਤੇ ਮੌਜੂਦ ਨਹੀਂ ਸੀ ਤੇ ਉਹ ਫਿਰ ਆਉਣ ਲੱਗੇ ਇੱਕ ਚਿੱਠੀ ਦੇ ਆਏ ਜਿਹਦੇ ਚ ਵੱਡਾ ਉਹਨਾਂ ਨੇ ਫਿਕਰ ਜ਼ਾਹਰ ਕੀਤਾ ਔਰ ਰੋਸ ਪ੍ਰਗਟ ਕੀਤਾ ਬਈ ਜਥੇਦਾਰ ਸਾਹਿਬ ਜਿਹੜਾ ਤੁਸੀਂ ਚੋਣਾਂ ਤੋਂ ਬਾਅਦ ਆ ਬਿਆਨ ਦਿੱਤਾ ਨਾ ਬਈ ਚੋਣਾਂ ਦੇ ਵਿੱਚ ਹਾਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਇਹਦੇ ਨਾਲ ਪੰਜਾਬ ਨੂੰ ਪੰਥ ਨੂੰ ਨੁਕਸਾਨ ਹੋਊਗਾ ਉਹ ਕਹਿੰਦੇ ਬਿਲਕੁਲ ਗਲਤ ਬਿਆਨ ਤੁਸੀਂ ਦਿੱਤਾ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ ਇਹ ਬਾਦਲ ਦਲ ਹੈ ਇਸ ਕਰਕੇ ਤੁਸੀਂ ਇਹ ਬਿਆਨ ਦੇ ਕੇ ਪੰਥ ਦੇ ਨਾਲ ਭਲੀ ਨਹੀਂ ਗੁਜ਼ਾਰੀ ਇਹੋ ਜਿਹੇ ਬਿਆਨ ਦੇਣੇ ਬੰਦ ਕਰੋ ਜੇ ਬਲਵਾ ਸਹੀ ਮਹਿਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਪੰਥਕ ਪਾਰਟੀ ਬਣਾਉਣੀ ਆ ਤਾਂ ਸਭ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ ਪਰ ਜਿਹੜਾ ਢੰਗ ਤੁਸੀਂ ਅਪਣਾਇਆ ਹੋਇਆ ਵਾ ਤੁਸੀਂ ਇਹਨਾਂ ਦੇ ਮਤਲਬ ਇਹਨਾਂ ਦੇ ਮੂਹਰੇ ਉਹ ਕਰਦੇ ਫਿਰਦੇ ਹੋ ਦੰਡਾਉਤ ਇਹਨਾਂ ਦੀ ਇਹ ਤੁਹਾਡੇ ਵਾਸਤੇ ਚੰਗੀ ਗੱਲ ਨਹੀਂ ਇਹ ਅੜੰਬਾ ਕੱਲ ਨੂੰ ਦੇ ਕੇ ਆਏ ਨੇ ਤੇ ਹੁਣ ਇਸੇ ਕਰਕੇ ਮੈਂ ਤੁਹਾਨੂੰ ਵਾਰ ਵਾਰ ਪਹਿਲਾਂ ਵੀ ਆਪਾਂ ਬੇਨਤੀ ਕੀਤੀ ਸੀ ਤੇ ਤੁਸੀਂ ਵੀ ਇਸ ਗੱਲ ਦੇ ਉੱਤੇ ਹਾਮੀ ਭਰੀ ਸੀ ਵੀ ਹਾਂ ਹੁਣ ਅਕਾਲੀ ਦਲ ਦੇ ਅੰਦਰ ਬਗਾਵਤ ਦੀਆਂ ਸੁਰਾਂ ਉੱਠਣਗੀਆਂ ਕਿਉਂਕਿ ਇਸ ਚੋਣ ਦਾ ਅਸਰ ਜਿਹੜਾ ਆਉਣ ਵਾਲੇ ਲੰਬੇ ਸਮੇਂ ਤੱਕ ਦਿਖਾਈ ਦਿੰਦਾ ਜੀ ਤੁਹਾਡਾ ਕਾਫੀ ਲੰਬੀ ਚੌੜੀ ਤੁਸੀਂ ਗੱਲ ਕਰੀ ਹੈ ਗਿੱਲ ਸਾਹਿਬ ਵਧੀਆ ਗੱਲ ਹੈ ਪਰ ਜਿਹੜੀ ਜਦੋਂ ਦੇਖਿਆ ਜਾਵੇ ਇਹਨਾਂ ਸਾਰੀਆਂ ਗੱਲਾਂ ਨੂੰ ਚਾਹੇ ਇਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੈ ਚਾਹੇ ਅਕਾਲੀ ਦਲ ਹਾਰਿਆ ਕਾਂਗਰਸ ਹਾਰੀ ਹੈ ਅਕਾਲੀ ਦਲ ਦੇ ਵਿੱਚ ਫੁੱਟ ਦੀਆਂ ਜਿਹੜੀਆਂ ਗੱਲਾਂ ਹੋਈਆਂ ਨੇ ਪਹਿਲੀ ਗੱਲ ਤਾਂ ਇਹ ਹੈ ਅੱਜ ਸਾਡੇ ਇੱਕ ਟੀਮ ਮੈਂਬਰ ਨੇ ਬੜੇ ਤਕੜੇ ਪੱਤਰਕਾਰ ਨੇ ਦਰਸ਼ਕ ਜੀ ਬੜਾ ਤਕੜਾ ਉਹਨਾਂ ਨੇ ਲੇਖ ਲਿਖਿਆ ਅੱਜ ਅੰਧਕਾਰ ਵੱਲ ਜਾਂਦਾ ਅਕਾਲੀ ਦਲ ਦਾ ਭਵਿੱਖ ਮੈਂ ਸ਼ੇਅਰ ਵੀ ਕੀਤਾ ਵੈਸੇ ਆਪਣੀ ਉੱਤੇ ਵੀ ਪਿਆ ਸਾਈਡ ਤੇ ਵੀ ਪਿਆ ਅੰਧਕਾਰ ਵੱਲ ਜਾਂਦਾ ਅਕਾਲੀ ਦਲ ਦਾ ਭਵਿੱਖ ਬੜਾ ਜ਼ਬਰਦਸਤ ਲਿਖਿਆ ਇਸ ਵਿਸ਼ੇ ਤੇ ਉਹਨਾਂ ਨੇ ਹਾਂਜੀ ਬਹੁਤ ਵਧੀਆ ਲੱਗਿਆ ਮੈਨੂੰ ਉਹ ਜਿੱਥੋਂ ਤੱਕ ਅਕਾਲੀ ਦਲ ਜਾਂ ਪਾਰਟੀਆਂ ਦੀ ਗੱਲ ਹੈ ਜਿਹੜਾ ਕਿਸਾਨੀ ਘੋਲ ਚੱਲਿਆ ਸੀ ਕਿਸਾਨੀ ਘੋਲ ਦੇ ਵਿੱਚ ਜਿੱਥੇ ਇਕਜੁੱਟਤਾ ਦੀ ਮਨੁੱਖਤਾ ਦੀ ਕਹਿ ਲਈਏ ਜਾਂ ਹੱਕਾਂ ਦੀ ਲੜਾਈ ਦੀ ਜਿੱਤ ਹੋਈ ਸੀ ਉੱਥੇ ਇੱਕ ਗੱਲ ਨਵੀਂ ਸਿੱਖਣ ਨੂੰ ਮਿਲੀ ਸੀ ਕਿ ਸਾਡੇ ਜਿਹੜੇ ਲੋਕ ਨੇ ਆਮ ਲੋਕ ਉਹ ਜਵਾਬ ਮੰਗਦੇ ਸੀ ਸਵਾਲ ਕਰਨ ਲੱਗ ਗਏ ਸੀ ਹਰ ਇੱਕ ਲੀਡਰ ਨੂੰ ਭਾਵੇਂ ਕੋਈ ਵੀ ਆ ਉਹਨੂੰ ਸਵਾਲ ਕਰਨ ਦੀ ਇੱਕ ਆਦਤ ਉਹਨਾਂ ਲੋਕਾਂ ਨੂੰ ਪੈ ਗਈ ਸੀ ਪੰਜਾਬ ਦਿਆਂ ਤੇ ਬਾਕੀ ਯੂਪੀ ਤੇ ਹਰਿਆਣੇ ਵਾਲਿਆਂ ਨੂੰ ਉਹ ਜਿਹੜੇ ਸਵਾਲ ਕਰਨ ਦੀ ਆਦਤ ਸੀ ਉਹੀ ਆਦਤ ਜੇ ਆਪਾਂ ਜਿਹੜੀ ਕਹਿ ਦਈਏ ਉਸ ਆਦਤ ਨੇ ਸਾਡੇ ਅੰਦਰਲੀ ਚੀਜ਼ ਆ ਜਿਹੜੀ ਅੰਦਰਲੀ ਮਨੁੱਖਤਾ ਉਹਨੂੰ ਝੰਜੋੜਿਆ ਉਹਨੂੰ ਜਗਾਇਆ ਸੀ ਤੇ ਉਹ ਬੇਸ਼ੱਕ ਹੌਲੀ ਹੌਲੀ ਅੰਦਰ ਖਾਤੇ ਜਿਹੜਾ ਇਹ ਚੋਣਾਂ ਦੇ ਵਿੱਚ ਰਿਜ਼ਲਟ ਆਏ ਨੇ ਇਹ ਉਹਦਾ ਇੱਕ ਨਤੀਜਾ ਵੀ ਹੈ ਮਨਜਿੰਦਰ ਸਿਰਸਾ ਦੀ ਗੱਲ ਕਰਦੇ ਆ ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਭਾਜਪਾ ਨੇ ਉਹਦਾ ਫਾਇਦਾ ਲਿਆ ਫਾਇਦਾ ਉਠਾਇਆ ਅਕਾਲੀ ਦਲ ਦੇ ਵਿੱਚ ਤਰੇੜਾਂ ਪਾਉਣ ਦੇ ਲਈ ਕਈ ਤਾਂ ਮੈਨੂੰ ਅੱਜ ਇਹ ਵੀ ਕਹਿੰਦੇ ਨੇ ਅੱਜ ਦੀ ਉਹ ਗੱਲ ਹੈ ਕਮਾਲ ਦੀ ਗੱਲ ਹੋ ਗਈ ਮੈਂ ਇੱਕ ਆਪਣੇ ਦਫ਼ਤਰ ਚ ਬੈਠਾ ਗਿੱਲ ਸਾਹਿਬ ਬਾਹਰ ਇੱਕ ਬੰਦਾ ਸਿੰਘ ਸਾਹਿਬ ਆਉਂਦੇ ਨੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ ਮੇਰੇ ਕੈਸ਼ੀਅਰ ਨੂੰ ਬੰਦਾ ਪੰਜਾਬੀ ਸੀ ਦੇਖ ਕੇ ਪੰਜਾਬੀ ਸਤਿ ਸ੍ਰੀ ਅਕਾਲ ਬੁਲਾ ਹੁੰਦਾ ਪੰਜਾਬੀ ਬੋਲਦਾ ਮੈਂ ਉੱਠ ਕੇ ਆਇਆ ਅੰਦਰ ਮੈਂ ਦੇਖਿਆ ਮੈਂ ਵੀ ਕੌਣ ਹੈ ਬਾਹਰ ਤੇ ਪਟਕਾ ਕੇਸਰੀ ਬੰਨਿਆ ਹੋਇਆ ਮੈਂ ਵੀ ਉਹਨੂੰ ਸਤਿ ਸ੍ਰੀ ਅਕਾਲ ਬੁਲਾਈ ਮੈਂ ਕੀ ਹਾਲ ਨੇ ਜੀ ਕਿੱਥੋਂ ਆਏ ਹੋ ਕਹਿੰਦਾ ਜੀ ਨਿਊਯਾਰਕ ਤੋਂ ਆਏ ਹੋ ਮੈਂ ਕੀ ਨਾਂ ਜੀ ਤੁਹਾਡਾ ਕਹਿੰਦਾ ਮੇਰਾ ਨਾਂ ਜੀ ਬੰਟੀ ਮੈਂ ਆ ਜਾ ਫਿਰ ਅੰਦਰ ਮੈਂ ਤੈਨੂੰ ਜਾਣਦਾ ਤੂੰ ਕੌਣ ਹੈ ਕਹਿੰਦਾ ਹੈ ਮੈਂ ਕਿਹਾ ਹਾਂ ਜੀ ਮੈਨੂੰ ਪਤਾ ਤੂੰ ਕੌਣ ਹੈ ਮੇਰੀ ਕਈ ਵਾਰੀ ਉਹਦੇ ਨਾਲ ਗੱਲਬਾਤ ਹੋਈ ਹੈ ਫੋਨ ਦੇ ਉੱਤੇ ਪਰ ਅਸੀਂ ਕਦੇ ਆਮੋ ਸਾਹਮਣੇ ਇੱਕ ਦੂਜੇ ਨੂੰ ਮਿਲੇ ਨਹੀਂ ਸੀ ਜਦੋਂ ਤੁਹਾਨੂੰ ਪਤਾ ਮਨਜੀਤ ਸਿੰਘ ਜੀ ਕੇ ਉਹਨਾਂ ਦਾ ਭਰਾ ਇੱਕ ਸ਼ੰਟੀ ਜਿਹੜਾ ਅਮੈਰੀਕਾ ਦੇ ਵਿੱਚ ਰਹਿੰਦਾ ਇਹ ਬੰਟੀ ਤੇ ਸ਼ੰਟੀ ਦੀ ਆਪਸੀ ਦੋਸਤੀ ਵੀ ਹੈ ਇੱਕ ਦੂਜੇ ਨੂੰ ਜਾਣਦੇ ਦੋਨੇ ਦਿੱਲੀ ਦੇ ਨੇ ਤੇ ਪਿਛਲੀ ਵਾਰੀ ਜਦ ਮਨਜੀਤ ਸਿੰਘ ਜੀ ਕੇ ਨੂੰ ਕੱਢਿਆ ਸੀ ਤੇ ਮਨਜਿੰਦਰ ਸਿਰਸੇ ਨੂੰ ਲਿਆਂਦਾ ਸੀ ਉਹ ਝਗੜਿਆਂ ਦੇ ਵਿੱਚ ਮੈਂ ਬੰਟੀ ਦੇ ਨਾਲ ਕਾਫੀ ਫੋਨਾਂ ਦੇ ਉੱਤੇ ਸਾਡੀ ਗੱਲਬਾਤ ਹੋਈ ਹੈ ਹਮੇਸ਼ਾ ਨੂੰ ਪੁੱਛਦਾ ਰਹਿਣਾ ਦਿੱਲੀ ਦੇ ਸਿੱਖਾਂ ਦੀ ਜਿਹੜੀ ਕੋਈ ਗੱਲ ਕੋਈ ਵੀ ਪ੍ਰੋਬਲਮ ਆਉਂਦੀ ਹੈ ਇਹਨੂੰ ਕਾਫੀ ਅੰਦਰ ਤੱਕ ਪਤਾ ਹੁੰਦਾ ਸੀ ਜਦੋਂ ਆਏ ਮੈਂ ਕਿਹਾ ਕੌਫੀ ਕੂਫੀ ਪੀਨੇ ਆ ਗੱਲਬਾਤ ਕੀਤੀ ਮੈਂ ਬੰਟੀ ਪਛਾਣ
फिर उन्हें मेरी आवाज पछाण ली, कहना हाँ जी हूं पछाण लगता है। फिर मैं दसिया ओन भी मैं गल की, मैं दस भी ए मनजिंदर सिरसे का जा कालिका साहब का की चक्कर है, की रोल है? कहना जी इको सार ने, दोहा च कोई फर्क नहीं, ना मनजीत टीके च फर्क है, ना मनजिंदर सिरसे च फर्क है, ना ए फर्क है। फर्क है जा कहना तुहानू लगता है, सानू नहीं लगता। ए बीजेपी ते अकाली दल की एक साख है, कहना अकाली दल ने जान बुझ के टकमंज खड़े किते हुए ने। ओदा अपना विचार है, ड्राइव करता जा रहा है न्यूयॉर्क नू, इस टाइम बैक गड्डी जा रही है ओदी उधर नू, बिजनेस देखने आया सी साडे इलाके च। पर उहने मैनू जदों गल दसी, गल साहब मैनू बड़ी चंगी लगी इह, मैं गल तां इहदी पक्की है, गल तां इदां ही है, लोकां दा बुद्धू बनाया जा रहा। हुण भी इस जगह दे उत्ते जे आपां देखीए, अकाली दल अपनी साख बनाउण दे बचाउण दे चक्कर च, भावें चंदू माजरा साहब, चीमा साहब, कोई होर नेता अपने अपने बयान दिंदे ने, उहनूं कालेका साहब नूं कढ़िया, उत्थे इक होर ग्रुप बनाया उन्होंने, नवीं तरीके की कोई कोशिश की है, काफी कुछ होगा, पर अवेंचुअली जदों आपां देखांगे ओवरऑल जदों इह गल होगी, अकाली दल दा भविख जिहड़ा है वह अंधकार दे वल जरूर जा रहा है। दर्शन सिंह दर्शक की यह गल सच्ची है जी। गिल साहब बिल्कुल, मैं भी थोड़ा जी यही गल कही, भी शुरुआत है ओदे अंधेरे वल जाण दे, अंधकार वल जाण दे, इह शुरुआत होई है, और मैं समझदा इह चंगी गल ही होई है, कोई माड़ा नहीं है, क्योंकि लंबा समा बादलां दा जिहड़ा कब्जा रहा, उन्हें इहनूं श्रोमणी अकाली दल रहिण ही नहीं दिता, इह हुण बादल दल बन गया सी, जिहड़े कल जथेदार जिहड़े रागी ढाडी कट्ठे होके जथेदार नूं लंबा देण गए सी, उह वी तां इही कहण गए सी वी इह तां बादल दल आ जी रिहा, बोल रहा श्रोमणी अकाली दल की गल कर जे करनी है जी। बिल्कुल बिल्कुल बिल्कुल, कोई शक नहीं। एक ब्रेक लै लिए गिल साहब, ब्रेक तो मारो चलते हैं फिर अगले मुद्दे वाल। की गल भाई, बड़ा मूड जो ऑफ करी बैठा है। बस की दसा यार, जदों दे अटलांटा आए हैं पंजाब दी कई चीजां नू बड़ा मिस करदे हैं। अहे जिया केड़िया चीजा है जेड़ा मेरा भरा इत्थे बैठा मिस करी जांदा है? ओ जिवें हुण विसाखी आउण वाली है, पंजाब च बड़ियां रौनकां हुंदियां सी, मेले लगदे सी, खाण पीण नू खुला मिलदा सी, चोटी दे गायक सुण नू मिलदे सी। लै भाई की गल करदा है, हुण अटलांटा च वी पंजाब वाली फीलिंग आऊ। ओ किद्दां? पंजाब स्पोर्ट्स ते सोशल क्लब अटलांटा वाले विसाखी मेला जो करा रहे है, जिथे लाइव कबड्डी टूरनामेंट, वालीबाल दे टूरनामेंट ते रंजीत बावा हुणां दी लाइव परफॉर्मेंस ते नाल फ्री मेडिकल चेकअप ते फ्री फूड भी है। सो तरीक याद रख, 24 अप्रैल 2022, स्टिल फैमिली फार्म, पाउडर स्प्रिंग्स, जॉर्जिया। लै भाई आ गल दस के ता यार तू मन खुश करता। वधेरी जानकारी लई संपर्क करो मैकी पन्नू, मनप्रीत मूसापुर, करनैल सिंह, जीवन गरेवाल, सुरजीत सिंह मिंटा, मीना गुप्ता, लाडी रंधावा, मलकीत मान, गगन सिंह, बब्बू पाबला। कॉल करो लाडी रंधावा जी नू 770-633-4741, या फिर पंजाब स्पोर्ट्स अते सोशल क्लब अटलांटा 470-662-3628। गिल साहब जी अगली गल करिए, हैगी पंजाब चोणां दे लई कमीशन ने 340 करोड़ रुपये खर्चे ने, जदों के 85.90 जानी के 86 लाख जमानत राशि जब्त की गई है जी, जिन्हां दी जमानत जब्त हो गई जी। हां जी, इथों अंदाजा ला लो बई एक हल्के दे विच कुल किन्ना पैसा गया ते किवें ਉਹਦੀ ਲੁੱਟ ਮੱਚੀ ਆ ਤੇ ਕਿਵੇਂ ਜਿਹੜੇ ਖਰਚੇ ਖੁਰਚੇ ਪਾ ਕੇ ਤੇ ਕੀ ਕੁਛ ਹੋਇਆ, ਇਹ ਵੀ ਇੱਕ ਵੱਡਾ ਹੀ ਮਤਲਬ ਉਹ ਹੈਗਾ ਘਪੜਾ। ਤੇ 340 ਕਰੋੜ ਰੁਪਈਏ ਜਿਹੜਾ ਸੂਬੇ ਦਾ ਚੋਣ ਕਮਿਸ਼ਨ ਆ ਉਹਨੂੰ ਇਹ ਰਾਸ਼ੀ ਜਾਰੀ ਕੀਤੀ ਗਈ ਆ, ਹਾਲਾਂਕਿ ਅਜੇ ਮੁਕੰਮਲ ਖਰਚੇ ਜਿਹੜੇ ਨੇ ਉਹਨਾਂ ਦਾ ਜੋੜ ਘਟਾਓ ਹੋ ਰਿਹਾ ਵਾ, ਲੱਗ ਰਿਹਾ ਵਾ, ਕਿਉਂਕਿ ਕਈਆਂ ਦੇ ਅਜੇ ਬਿੱਲ ਪੇਮੈਂਟ ਹੋਣ ਵਾਲੀ ਰਹਿੰਦੀ ਆ, ਜਿਵੇਂ ਗੱਡੀਆਂ ਗੁੱਡੀਆਂ ਜਾਂ ਹੋਰ ਟੀਮਾਂ ਜੋ ਵੀ ਉੱਥੇ ਚੱਲਦਾ ਸੀ, ਜਾਂ ਜਿਹੜੇ ਸਰਕਾਰੀ ਮੁਲਾਜ਼ਮਾਂ ਨੇ ਡਿਊਟੀਆਂ ਕੀਤੀਆਂ ਨੇ ਉਹਨਾਂ ਨੂੰ ਜਿਹੜਾ ਮਿਹਨਤਾਨਾ ਵਾਧੂ ਦੇਣਾ ਹੁੰਦਾ ਉਹ ਪੈਸੇ, ਉਹ ਅਜੇ ਮਤਲਬ ਹਿਸਾਬ ਕਿਤਾਬ ਚੱਲ ਰਿਹਾ ਵਾ। ਤੇ ਪਰ ਜਿਹੜੀ ਹੁਣ ਮੋਟੀ ਜੀ ਸਮਝ ਆਈ ਆ ਉਹ ਇਹ ਆ ਵੀ 340 ਕਰੋੜ ਰੁਪਈਏ ਰਾਸ਼ੀ ਜਾਰੀ ਹੋਈ ਸੀ ਇਲੈਕਸ਼ਨ ਕਮਿਸ਼ਨ ਨੂੰ, ਪੰਜਾਬ ਦੇ ਇਲੈਕਸ਼ਨ ਕਮਿਸ਼ਨ ਨੂੰ ਇਹ ਚੋਣਾਂ ਕਰਾਉਣ ਵਾਸਤੇ। ਤੇ ਉਧਰ ਜਿਵੇਂ ਤੁਸੀਂ ਕਿਹਾ ਵੀ 85.90 ਚੜ੍ਹਦੀ 86 ਲੱਖ ਰੁਪਈਆ ਇਹ ਰਕਮ ਜ਼ਬਤ ਹੋਈ ਆ, ਜਿਹੜੀ ਸਿਕਿਉਰਿਟੀ ਜਿਹਨੂੰ ਕਹਿੰਦੇ ਨੇ ਜ਼ਮਾਨਤ ਜ਼ਬਤ ਹੋ ਗਈ, ਆਪਾਂ ਸੁਣਦੇ ਨਾ ਵੀ ਉਹਦੀ ਵੀ ਜ਼ਮਾਨਤ ਜ਼ਬਤ, ਉਹਦੀ ਵੀ ਜ਼ਮਾਨਤ ਜ਼ਬਤ।
ਤੇ ਐਕੀ ਜਮਾਨਤਾਂ ਲੋੜੋ ਜ਼ਿਆਦਾ ਜ਼ਬਤ ਹੋਈਆਂ ਨੇ ਟਵਾਣਾ ਜੀ ਬਿਲਕੁਲ ਐਕੀ ਲੋੜੋ ਜ਼ਿਆਦਾ ਜਮਾਨਤਾਂ ਜ਼ਬਤ ਹੋ ਗਈਆਂ ਹਾਂ ਤੇ ਐਸ ਵਾਰ ਤੁਸੀਂ ਹੈਰਾਨ ਹੋਵੋਗੇ ਬਈ 1304 ਕੁੱਲ ਉਮੀਦਵਾਰ ਖੜੇ ਸੀ ਜਿਹੜੇ ਵੱਖ ਵੱਖ ਪਾਰਟੀਆਂ ਵੱਲੋਂ ਜਾਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਤੇ ਇਹਨਾਂ ਦੇ ਵਿੱਚੋਂ 997 ਦੀ ਜਮਾਨਤ ਜ਼ਬਤ ਹੋਈ ਤੇ ਹੁਣ ਇਹ ਜਿਹੜੀ ਜਮਾਨਤ ਰਾਸ਼ੀ ਆ ਇਹ ਇਹਦੇ ਚ ਮੈਂ ਤੁਹਾਨੂੰ ਇੱਥੇ ਹੀ ਦੱਸਦਿਆਂ ਤੇ ਇਹਦੇ ਚ ਇੱਕ ਸਾਬਕਾ ਮੁੱਖ ਮੰਤਰੀ ਦੀ ਜਮਾਨਤ ਜ਼ਬਤ ਹੋਈ ਆ ਤੇ 5 ਸਾਬਕਾ ਮੰਤਰੀਆਂ ਦੀਆਂ ਤੇ ਕਾਂਗਰਸ ਦੇ ਕੁੱਲ 33 ਉਮੀਦਵਾਰਾਂ ਦੀਆਂ ਜਮਾਨਤਾਂ ਜ਼ਬਤ ਹੋਈਆਂ ਨੇ ਤੇ ਜਿਹੜੀ ਜਮਾਨਤ ਰਾਸ਼ੀ ਹੈ ਟਵਾਣਾ ਜੀ ਜਿਹੜਾ ਤਾਂ ਹੈਗਾ ਵਾ ਜਨਰਲ ਕੈਟਾਗਰੀ ਦਾ ਉਮੀਦਵਾਰ ਆਮ ਜਿਹੜਾ ਆਮ ਵਰਗ ਦੇ ਵਿੱਚੋਂ ਆਉਂਦਾ ਉਹਦੀ ਤਾਂ ਜਮਾਨਤ ਰਾਸ਼ੀ ਆ 10,000 ਉਹਨੂੰ 10,000 ਰੁਪਇਆ ਜਮ੍ਹਾਂ ਕਰਾਉਣਾ ਪਏ ਤੇ ਜਿਹੜੇ ਅਨੁਸੂਚਿਤ ਜਾਤੀ ਵਰਗ ਦੇ ਵਿੱਚੋਂ ਆਉਣ ਵਾਲੇ ਉਮੀਦਵਾਰ ਨੇ ਭਾਵੇਂ ਉਹ ਰਿਜ਼ਰਵ ਹਲਕੇ ਤੇ ਖੜੇ ਹੋਣ ਜੇ ਉਹ ਦੂਜੇ ਤੇ ਵੀ ਖੜੇ ਹੋਣ ਤਾਂ ਉਹਨਾਂ ਨੂੰ 5,000 ਰੁਪਏ ਜਮ੍ਹਾਂ ਕਰਾਉਣੇ ਪੈਂਦੇ ਨੇ ਹੁਣ 997 ਜਿਹੜੇ ਜਨਰਲ ਉਮੀਦਵਾਰਾਂ ਦੀ ਜਮਾਨਤ ਜ਼ਬਤ ਹੋਈ ਆ ਤੇ ਉਹਦੇ ਉਹਦੇ ਚੋਂ 85,90,000 ਰੁਪਇਆ ਜਿਹੜਾ ਉਹ ਉਹਦੇ ਕੋਲ ਇਕੱਠਾ ਹੋਇਆ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜੇ ਪਾਰਟੀਆਂ ਦਾ ਹਿਸਾਬ ਲਾਉਣਾ ਹੋਵੇ ਤਾਂ ਸਭ ਤੋਂ ਜ਼ਿਆਦਾ ਕਾਂਗਰਸ ਦੇ ਉਮੀਦਵਾਰ 33 ਉਹਨਾਂ ਦੀ ਜਮਾਨਤ ਜ਼ਬਤ ਹੋਈ ਆ ਤੇ 997 ਦੇ ਵਿੱਚੋਂ 276 ਉਮੀਦਵਾਰਾਂ ਨੇ 34 ਰਾਖਵੀਆਂ ਸੀਟਾਂ ਤੋਂ ਆਪਣੀ ਜਿਹੜੀ ਜਮਾਨਤ ਰਾਸ਼ੀ ਆ 13.80 ਲੱਖ ਰੁਪਈਏ ਉਹ ਗਵਾਈ ਆ ਜਦਕਿ 721 ਉਮੀਦਵਾਰਾਂ ਨੇ 72,21,000 ਰੁਪਈਏ ਜਿਹੜੇ ਨੇ ਉਹ ਉਧਰੋਂ ਉਹਨਾਂ ਨੂੰ ਮਿਲੇ ਨੇ ਸਭ ਤੋਂ ਜ਼ਿਆਦਾ ਜੇ ਕਿਤੇ ਉਮੀਦਵਾਰਾਂ ਦੀ ਰਾਸ਼ੀ ਜ਼ਬਤ ਹੋਈ ਆ ਜਾਂ ਜਮਾਨਤ ਜ਼ਬਤ ਹੋਈ ਆ ਉਹ ਤੁਹਾਡਾ ਇਲਾਕਾ ਸੀ ਪਟਿਆਲਾ ਪੇਂਡੂ ਉੱਥੇ 18 ਉਮੀਦਵਾਰਾਂ ਦੀ ਜਮਾਨਤ ਜ਼ਬਤ ਹੋਈ ਆ ਕਿਆ ਬਾਤ ਇਸੇ ਤਰ੍ਹਾਂ ਹੀ ਸਾਹਮਣੇ ਆਪ ਤੇ ਜਿਹੜੇ ਪੈਣ ਵਿਧਾਨ ਸਭਾ ਹਲਕੇ ਨੇ ਉੱਥੇ 16 ਉਮੀਦਵਾਰਾਂ ਦੀ ਜਿਹੜੀ ਜਮਾਨਤ ਰਾਸ਼ੀ ਜ਼ਬਤ ਹੋਈ ਆ ਤੇ ਬਸੀ ਪਠਾਣਾ ਤੇ ਸਨਾਮ ਇਹ ਦੋ ਇਹੋ ਜਿਹੇ ਇਲਾਕੇ ਨੇ ਜਿੱਥੇ ਕੇਵਲ ਜਿੱਤਣ ਵਾਲੇ ਵੀਰਵਾਰ ਦੀ ਜਮਾਨਤ ਬਚੀ ਆ ਜਿਹੜੇ ਬਾਕੀ ਹਾਰੇ ਨੇ ਨਾ ਚਾਹੇ ਉਹ ਦੂਜੇ ਨੰਬਰ ਤੇ ਆਇਆ ਉਹਦੀ ਜਮਾਨਤ ਨੀ ਬਚੀ ਤੇ ਲੁਧਿਆਣਾ ਦੱਖਣੀ ਦੇ ਵਿੱਚ 17 ਦੇ ਵਿੱਚ 15 ਵੀਰਵਾਰਾਂ ਦੀ ਜਮਾਨਤ ਜ਼ਬਤ ਹੋਈ ਆ ਮਲੋਟ ਚ 15 ਚੋਂ 13 ਦੀ ਜਮਾਨਤ ਜ਼ਬਤ ਹੋਈ ਆ ਪਹਿਲਾਂ ਤਾਂ ਨਿਊਟਰਲ ਸ਼ਟਰ ਵਾਲਾ ਜੀ ਹੁੰਦੀ ਸੀ ਪਹਿਲਾਂ ਤਾਂ ਕੱਲਾ ਨਿਊਟਰਲ ਸ਼ਟਰ ਵਾਲਾ ਹੁੰਦਾ ਸੀ ਉਹਦੀ ਕਿਹੜੀ ਇੱਕੀ ਹੋਈ ਆ ਉਹਦੀ ਇੱਕੀ ਵੀ ਸਹੀ ਆ ਉਹਦੀ ਇੱਕੀ ਵੀ ਹੋਈ ਆ ਐਕੀ ਤਾਂ ਉਹ ਅਸਲ ਚ ਗੱਲ ਚਲੋ ਇਹ ਕਹਿਣ ਵਾਲੀ ਤਾਂ ਨੀ ਹੈ ਪਰ ਮੈਂ ਤੁਸੀਂ ਗੱਲ ਛੇੜੀ ਆ ਮੈਂ ਇਸ ਕਰਕੇ ਕਹਿ ਦਿੰਦਾ ਮੇਰੀ ਪਤਨੀ ਨੇ ਕੁਛ ਦਿਨ ਪਹਿਲਾਂ ਮੇਰੀ ਵਾਈਫ ਤੁਸੀਂ ਉਹਨਾਂ ਨੂੰ ਜਾਣਦੇ ਹੋ ਮਿਲੇ ਵੀ ਹੋ ਜੀ ਜੀ ਉਹਨਾਂ ਨੇ ਕਿਹਾ ਫੇਸਬੁੱਕ ਫਿਰ ਲਿਖਤਾ ਬਈ ਤੂੰ ਸਿੱਧਾ ਕਹਿ ਰਿਹਾ ਗੁਰਗਲ ਸਾਹਿਬ ਵੀ ਸਾਡੇ ਚੰਦਾਲ ਨੇ ਤਾਂ ਕਿਹਾ ਸੀ ਹਾਂਜੀ ਹਾਂ ਉਹਨਾਂ ਨੇ ਫੇਸਬੁੱਕ ਤੇ ਲਿਖਤਾ ਜੀ ਜੀ ਬਲਵੀਰ ਰਾਜੇਵਾਲ ਬਾਰੇ ਲਿਖਤਾ ਮੈਂ ਉਹਨੂੰ ਕਿਹਾ ਵੀ ਮੈਂ ਵੀ ਕੋਈ ਨੀ ਚਲੋ ਚਾਹੇ ਉਹ ਹਾਰ ਗਿਆ ਫਿਰ ਵੀ ਕਿਸਾਨਾਂ ਦਾ ਵੱਡਾ ਲੀਡਰ ਆ ਉਹ ਇੰਨਾ ਜ਼ਿਆਦਾ ਸਖ਼ਤ ਸ਼ਬਦ ਨੀ ਸੀ ਵਰਤਣਾ ਉਹਨੇ ਕਹਿਤਾ ਵੀ ਕਈ ਲੋਕਾਂ ਨੂੰ ਨਾ ਕਾਹਲੀ ਸੀ ਕਿਸਾਨ ਆਗੂਆਂ ਨੂੰ ਚੋਣਾਂ ਲੜਨ ਦੀ ਤੇ ਉਹਨਾਂ ਨੇ ਇਹ ਚੱਕ ਚਕਾ ਕੇ ਬਲਵੀਰ ਰਾਜੇਵਾਲ ਨੂੰ ਮੂਹਰੇ ਲਾ ਕੇ ਖੜਾ ਕਰਤਾ ਤੇ ਬਲਵੀਰ ਰਾਜੇਵਾਲ ਦਾ ਵਿਚਾਰੇ ਦਾ ਨੀਟੂ ਛੱਟਣ ਵਾਲੀ ਹੋ ਗਈ ਮੈਂ ਕਿਹਾ ਵੀ ਇੰਨਾ ਨਹੀਂ ਸੀ ਲਿਖਣਾ ਬੜਾ ਜ਼ਿਆਦਾ ਹੋ ਗਿਆ ਤੇ ਹੁਣ ਦੁਬਾਰਾ ਜੀ ਦੇਖੋ ਇਹ ਸਾਰਾ ਕੁਛ ਤਾਂ ਹੋਇਆ ਪਰ ਕੱਲ ਇੱਕ ਗੱਲ ਹੋਰ ਵੀ ਹੋਈ ਕਿਉਂਕਿ ਕੱਲ ਜਦੋਂ ਦੁਪਹਿਰੇ ਜੇ ਆਪਣੇ ਮਾਨ ਸਾਹਿਬ ਨੇ ਕਿਹਾ ਵੀ ਅੱਜ ਮੈਂ ਕੋਈ ਵੱਡਾ ਐਲਾਨ ਕਰਨਾ ਤੇ ਲੋਕ ਅੰਦਾਜ਼ੇ ਲਾਉਣ ਲੱਗ ਗਏ ਵੀ ਕੀ ਐਲਾਨ ਹੋ ਸਕਦਾ ਤੇ ਕਈ ਲੋਕਾਂ ਨੇ ਸੋਚਿਆ ਵੀ ਇਹ ਐਲਾਨ ਨਾ ਕਿਤੇ ਹੋ ਜਾਵੇ ਵੀ ਜਿਹੜੇ MLA ਦੇ ਸਾਬਕਾ ਵਿਧਾਇਕ ਨੇ ਵੀ ਉਹਨਾਂ ਨੂੰ ਭਾਈ ਜਿਹਨਾਂ ਨੂੰ 4-4 5-5 ਪੈਨਸ਼ਨਾਂ ਮਿਲਦੀਆਂ ਨੇ ਹੁਣ ਇੱਕੋ ਹੀ ਮਿਲਿਆ ਕਰੂ ਵੀ ਬਾਕੀ ਦੀਆਂ ਪੈਨਸ਼ਨਾਂ ਜ਼ਬਤ ਹੋ ਜਾਣੀਆਂ ਨੇ ਬੰਦ ਕਰ ਦੇਣੀਆਂ ਨੇ ਇਹ ਜੇ ਅੰਦਾਜ਼ੇ ਹੀ ਲਾਏ ਜਾ ਰਹੇ ਸੀ ਤਾਂ ਜਦ ਨੂੰ ਵੱਡੇ ਬਾਦਲ ਸਾਹਿਬ ਦਾ ਤਵੀਤ ਆ ਗਿਆ ਵੀ ਭਾਈ ਮੈਂ ਪੈਨਸ਼ਨ ਲੈਣੀ ਬੰਦ ਕਰ ਦੇਣੀ ਕਿਉਂਕਿ ਹੁਣ ਥੋੜੇ ਦਿਨ ਰਹਿ ਗਏ ਨੇ ਉਹ ਕਹਿੰਦੇ ਵੀ ਚਲੋ ਹੁਣ ਆਖਰੀ ਉਮਰ ਆ ਚੋਣ ਤਾਂ ਹਾਰ ਹੀ ਗਏ ਆ ਵੀ ਚਲੋ ਘੱਟੋ ਘੱਟ ਮੈਂ ਇੰਨਾ ਹੀ ਕਰਦੇ ਆ ਕਿਉਂਕਿ ਜਿਹੜੀ ਫੈਮਿਲੀ ਪੈਨਸ਼ਨ ਆ ਉਹ ਤਾਂ ਮਿਲ ਸਕਦੀ ਸੀ ਜੇ ਬੀਬੀ ਸੁਰਿੰਦਰ ਜਿਉਂਦੀ ਹੁੰਦੀ ਹੁਣ ਉਹ ਵੀ ਹੈ ਨੀ ਇਸ ਕਰਕੇ ਮੁੰਡਿਆਂ ਨੂੰ ਨੀ ਮਿਲ ਸਕਦੀ ਤੇ ਉਹ ਪਤਨੀ ਨੂੰ ਮਿਲ ਸਕਦੀ ਸੀ
ਪਰ ਹੁਣ ਕਿਉਂਕਿ ਬੀਬੀ ਜੀ ਤਾਂ ਪਹਿਲਾਂ ਹੀ ਇਸ ਜਹਾਨ ਤੋਂ ਜਾ ਚੁੱਕੇ ਨੇ ਤੇ ਇਸ ਕਰਕੇ ਵੱਡੇ ਬਾਦਲ ਸਾਹਿਬ ਨੇ ਐਲਾਨ ਕਰਤਾ ਬਈ ਮੈਂ ਹੁਣ ਭਾਈ ਪੈਨਸ਼ਨ ਲੈਣੀ ਨੀ। ਪਰ ਭਾਵੇਂ ਉਹਨਾਂ ਨੇ ਐਲਾਨ ਕਰਤਾ ਪਰ ਇਹਨਾਂ ਚੋਣਾਂ ਨੇ ਜਿਹੜੇ ਵੱਡੇ ਵੱਡੇ ਧਨ ਹਰਾਤੇ ਨੇ ਉਹਦੇ ਕਰਕੇ ਪੈਨਸ਼ਨ ਲੈਣ ਵਾਲਿਆਂ ਦੇ ਵਿੱਚ ਹੁਣ ਨਵੇਂ 80 ਹੋਰ ਸ਼ਾਮਲ ਹੋ ਗਏ ਜਿਹੜੇ ਨਵੇਂ ਪੈਨਸ਼ਨਰ ਨੇ ਉਹਨਾਂ ਦੀ ਗਿਣਤੀ 80 ਹੋਰ ਵੱਧ ਗਈ ਆ ਤੇ 80 ਨੂੰ ਹੋਰ ਪੈਨਸ਼ਨ ਹੁਣ ਦੇਣੀ ਪੈਣੀ ਜੀ ਦੁਆਰਾ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਬੀਬੀ ਸੁਰਿੰਦਰ ਕੌਰ ਦੀ ਗੱਲ ਕਰੀ ਆ ਕਹਿੰਦੇ ਉਹਨੇ ਜਵਾਨ ਬੜੀ ਮਿੱਠੀ ਸੀ ਉਹ ਜਵਾਨ ਮਿੱਠੀ ਦਾ ਅੱਜ ਤੱਕ ਉਹਨਾਂ ਨੂੰ ਫਾਇਦਾ ਮਿਲ ਰਿਹਾ ਖੈਰ ਚੰਗੀ ਗੱਲ ਹੈ ਜੀ। ਪਰ ਗਿੱਲ ਸਾਹਿਬ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ ਹੁਣ ਅਗਲੇ ਹਫ਼ਤੇ ਤੁਹਾਡੇ ਨਾਲ ਮੁਲਾਕਾਤ ਹੋਊਗੀ ਸੋ ਦਿਓ ਇਜਾਜ਼ਤ। ਬਹੁਤ ਸ਼ੁਕਰੀਆ ਜੀ ਤਾਂ ਕਰਦਾ ਜੀ ਇਸ ਗੱਲ ਨੂੰ ਵਧਾਈ ਜਾਂਦੇ ਹਾਂਜੀ ਚੰਗਾ ਲੱਗਦਾ ਸੀ ਪਰ ਹੁਣ ਕੀ ਕਰੀਏ ਇੱਥੇ ਹੀ ਰੁਕਣਾ ਪੈਣਾ। ਸਤਿ ਸ੍ਰੀ ਅਕਾਲ ਗਿੱਲ ਸਾਹਿਬ ਬਹੁਤ ਬਹੁਤ ਮਿਹਰਬਾਨੀ ਤੁਹਾਡਾ ਜੀ ਚੰਨ ਪਰਦੇਸੀ ਦੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਚੱਲਦੇ ਪ੍ਰੋਗਰਾਮ ਦੇ ਵਿੱਚ ਸਾਨੂੰ ਕੁਛ ਹਿੰਟ ਦਿੱਤੇ ਨੇ ਕੁਛ ਵਾਧਾ ਕੀਤਾ ਸਾਡੀ ਜਾਣਕਾਰੀ ਦੇ ਵਿੱਚ ਉਹਨਾਂ ਸਾਰਿਆਂ ਦਾ ਮੈਂ ਜ਼ਿਆਦਾ ਧੰਨਵਾਦ ਕਰਦਾ ਬਹੁਤ ਮਿਹਰਬਾਨੀ ਜੀ ਸਤਿ ਸ੍ਰੀ ਅਕਾਲ। ਸ਼ੁਕਰੀਆ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ ਇਹ ਸੀ ਸਰਦਾਰ ਸੰਤੋਖ ਸਿੰਘ ਜੀ ਗਿੱਲ ਵਾਧਿਆਂ ਜੀ ਅਗਲਾ ਪ੍ਰੋਗਰਾਮ ਲੈ ਕੇ ਸਵਨ ਟਹਿਣਾ ਜੀ ਖਬਰਾਂ ਦੀ ਖਬਰ ਤਿਆਰ ਵਰ ਤਿਆਰ ਬੈਠੇ ਨੇ ਥੋੜੀ ਜਿਹੀ ਬ੍ਰੇਕ ਤੋਂ ਮਗਰੋਂ। ਉਹ ਕਾਲੇ ਕੀ ਕਰਦਾ ਕੱਲ ਨੂੰ ਬੱਚਿਆਂ ਨੂੰ ਘੁਮਾ ਲਈ ਏ ਬਈ ਉਹੀ ਟਰੱਕ ਦੀ ਰਿਪੇਅਰ ਜਿੰਨੇ ਕਮਾਉਣੇ ਆ ਓਨੇ ਹੀ ਲੱਗ ਜਾਂਦੇ ਆ ਉਹ ਬਾਹਲੇ ਚੱਕਰਾਂ ਚ ਪੈ ਫਿਰਦਾ ਤੂੰ ਪਿਛਲੇ ਹਫਤੇ ਵੀ ਸਰਵਿਸ ਕਰਾਈ ਜਾਂਦਾ ਸੀ ਜਿੰਨੇ ਗੇੜੇ ਓਨੀ ਵਾਰ ਰਿਪੇਅਰ ਮੈਨੂੰ ਤਾਂ ਕੁਛ ਵੀ ਸਮਝ ਨਹੀਂ ਲੱਗਦੀ ਮੇਰੀ ਮਨ ਤੂੰ ਅਕਾਲ ਟਰੱਕ ਐਂਡ ਟ੍ਰੇਲਰ ਵਾਲੇ ਕੋਲ ਜਾ ਨਾਲੇ ਰੇਟ ਵਾਜਬ ਲਾਉਂਦੇ ਨੇ ਨਾਲੇ ਤਸੱਲੀ ਬਖਸ਼ ਕੰਮ ਕਰਦੇ ਨੇ ਤੈਨੂੰ ਬਾਰ ਬਾਰ ਗੇੜੇ ਮਾਰਨ ਦੀ ਲੋੜ ਨੀ ਪੈਣੀ ਫੇਰ ਤਾਂ ਬਈ ਮੈਂ ਹੁਣ ਹੀ ਜਾਣਾ ਹੈ ਤੇ ਮੇਰਾ ਵੀ ਕੱਲ ਦਾ ਪੱਕਾ ਰੱਖ ਅਕਾਲ ਟਰੱਕ ਐਂਡ ਟ੍ਰੇਲਰ ਸੈਂਟਰ ਵਿਨੀਪੈਗ ਕੈਨੇਡਾ ਜਿਹੜੇ ਹਰ ਤਰ੍ਹਾਂ ਦੀ ਮੇਜਰ ਤੇ ਮਾਈਨਰ ਟਰੱਕ ਐਂਡ ਟ੍ਰੇਲਰ ਰਿਪੇਅਰ ਕਰਦੇ ਹੈ ਡੀਓਟੀ ਸੇਫਟੀ ਇੰਸਪੈਕਸ਼ਨ ਕਰਦੇ ਹੈ ਇਹ ਹਰ ਤਰ੍ਹਾਂ ਦੀ ਬ੍ਰੇਕਾਂ ਦੇ ਕੰਮ ਤੋਂ ਲੈ ਕੇ ਸਸਪੈਂਸ਼ਨ ਟਾਇਰ ਇੰਸਟਾਲੇਸ਼ਨ ਇਲੈਕਟ੍ਰਿਕ ਐਂਡ ਡਾਇਗਨੋਸ ਰੀਬਿਲਡ ਟ੍ਰਾਂਸਮਿਸ਼ਨ ਡਿਫਰੈਂਸ਼ੀਅਲ ਤੇ ਕਲੱਚ ਜੋਬਸ ਆਇਲ ਚੇਂਜ ਹਰ ਇੱਕ ਕੰਮ ਬੜੀ ਤਸੱਲੀ ਨਾਲ ਕਰਦੇ ਹੈ ਜੀ ਇਹ MPI ਅਪਰੂਵਡ ਨੇ ਔਰ ਹਾਂ ਇਹ ਸੀਜ਼ਨਲ ਸਰਵਿਸਿਸ ਵੀ ਪ੍ਰੋਵਾਈਡ ਕਰਦੇ ਹੈ 24 ਘੰਟੇ 7 ਦਿਨ ਦੀ ਸਰਵਿਸਿਸ ਲਈ ਤੇ ਵਧੇਰੇ ਜਾਣਕਾਰੀ ਲਈ ਕਾਲ ਕਰੋ 204-469-2000 ਜਾਂ ਫਿਰ ਕਾਲ ਕਰੋ 204-770-0460 82 ਰੀਨਲ ਡਰਾਈਵ ਵਿਨੀਪੈਗ ਮਿਨੀਟੋਬਾ ਜੋ ਕਿ ਹੈ ਰੂਟ ਨੰਬਰ 90 ਤੇ ਫਾਰਮਰ ਦੇ ਬਿਲਕੁਲ ਕਾਰਨਰ ਤੇ ਇੱਥੇ ਟਰੱਕ ਵਾਸ਼ਿੰਗ ਤੇ ਪਾਰਕਿੰਗ ਸਪੋਟ ਵੀ ਅਵੇਲੇਬਲ ਹੈ ਰੇਡੀਓ ਚੰਨ ਪਰਦੇਸੀ ਦਾ ਨਾਮ ਲੈਣ ਤੇ ਸਪੈਸ਼ਲ ਡਿਸਕਾਊਂਟ ਵੀ ਪਾਓ ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਜੇ ਬੰਦੇ ਨੇ ਫੈਮਿਲੀ ਫੰਕਸ਼ਨ ਕਰਨਾ ਹੋਵੇ ਤਾਂ ਕਿੱਥੇ ਕਰੇ ਸਿੰਪਲ ਹੈ ਜੀ ਬਿਗ ਬਾਜ਼ਾਰ ਪਲਾਜ਼ਾ ਤੇ ਜੇ ਗਰੋਸਰੀ ਲੈਣੀ ਹੋਵੇ ਤਾਂ ਬਿਗ ਬਾਜ਼ਾਰ ਪਲਾਜ਼ਾ ਤੇ ਜੇ ਜਵੈਲਰੀ ਲੈਣੀ ਹੋਵੇ ਬਿਗ ਬਾਜ਼ਾਰ ਪਲਾਜ਼ਾ ਤੇ ਜੇ ਦਿਲ ਕਰੇ ਇੰਡੀਅਨ ਫੂਡ ਖਾਣ ਦਾ ਸਿੰਪਲ ਹੈ ਜੀ ਬਿਗ ਬਾਜ਼ਾਰ ਪਲਾਜ਼ਾ ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਕਿ ਬਿਗ ਬਾਜ਼ਾਰ ਪਲਾਜ਼ਾ 'ਚ ਇੰਨਾ ਕੁਝ ਮਿਲ ਸਕਦਾ ਮਿਲੂਗਾ ਜੀ ਮਿਲੂਗਾ 100% ਹੀ ਮਿਲੂਗਾ ਬਿਗ ਬਾਜ਼ਾਰ ਪਲਾਜ਼ਾ ਕੈਟਰਿੰਗ ਦੀ ਸਰਵਿਸ ਵੀ ਪ੍ਰੋਵਾਈਡ ਕਰਦਾ ਹੈ ਸੋ ਫੈਮਿਲੀ ਫੰਕਸ਼ਨਸ ਅਤੇ ਕਾਰਪੋਰੇਟ ਇਵੈਂਟਸ ਲਈ ਹਮੇਸ਼ਾ ਯਾਦ ਰੱਖੋ ਬਿਗ ਬਾਜ਼ਾਰ ਪਲਾਜ਼ਾ ਬਿਗ ਬਾਜ਼ਾਰ ਪਲਾਜ਼ਾ 'ਚ ਬਲੂ ਡਾਇਮੰਡ ਬੈਂਕਟ ਹਾਲ 'ਚ ਕਾਲ ਕਰਨ ਲਈ ਨੰਬਰ ਨੋਟ ਕਰ ਲਓ 317-406-9924 317-406-9924 ਬਿਗ ਬਾਜ਼ਾਰ ਤੋਂ ਇੰਡੀਅਨ ਗਰੋਸਰੀ ਸਵੀਟਸ ਜਾਂ ਕੈਟਰਿੰਗ ਸਰਵਿਸ ਲਈ ਨੰਬਰ ਨੋਟ ਕਰ ਲਓ 317-640-2400 317-640-2400 ਬਿਗ ਬਾਜ਼ਾਰ ਪਲਾਜ਼ਾ ਦਾ ਪਤਾ ਨੋਟ ਕਰ ਲਓ ਨੀਅਰ 465 ਐਮਰਸਨ ਐਕਸਿਟ 5425 ਈਸਟ ਥੌਮਸਨ ਰੋਡ ਇੰਡੀਅਨ ਐਪਲਸ ਇੰਡੀਆਨਾ 46237 ਬਈ ਟਰੱਕ ਵੀ ਨਵਾਂ ਲੈ ਲਿਆ ਕੰਮ ਵੀ ਬਹੁਤ ਹੈ ਸਾਰਾ ਦਿਨ ਬਿਜ਼ੀ ਵੀ ਰਹੀਦਾ ਹੈ ਪਰ ਫੇਰ ਵੀ ਬਚਦਾ ਕੁਛ ਨਹੀਂ ਉੱਤੋਂ ਕੰਪਨੀ ਚੰਗੀ ਨਹੀਂ ਮਿਲਦੀ ਬਾਈ ਦੁਖੀ ਹੋਣ ਵਾਲੀ ਕੋਈ ਗੱਲ ਨਹੀਂ ਲੱਗਦਾ ਤੂੰ ਹੰਟਰ ਐਕਸਪ੍ਰੈਸ ਵਾਲਿਆਂ ਬਾਰੇ ਨਹੀਂ ਸੁਣਿਆ ਹੰਟਰ ਐਕਸਪ੍ਰੈਸ ਵਾਲਿਆਂ ਨੂੰ ਲੋੜ ਹੈ ਡਰਾਈਵਰਸ ਦੀ ਓਨਰ ਆਪਰੇਟਰ ਲੋਕਲ ਤੇ ਡੈਡੀਕੇਟਿਡ ਰਨਸ ਲਈ ਮਿਸ਼ੀਗਨ ਤੋਂ ਲਾਰਾਈਡੋ ਟੈਕਸਸ ਲਈ ਚੰਗੀ ਤਨਖਾਹ ਵੀਕਲੀ ਹੋਮ ਟਾਈਮ ਹੈਲਥ ਬੈਨੀਫਿਟਸ ਵੀਕਲੀ ਪੇ ਨਵੇਂ ਟਰੱਕ 2019 ਤੇ 21 ਮਾਡਲ ਅੱਜ ਹੀ ਹੈਲਰੀ ਹੁਣਾਂ ਨੂੰ ਕਾਲ ਕਰੋ 313-307-4185 ਜਾਂ ਫਿਰ ਅਸਦ ਭੱਟ ਜੀ ਨੂੰ 313-694-0831 ਸੋ ਯਾਦ ਰੱਖੋ ਹੰਟਰ ਐਕਸਪ੍ਰੈਸ ਲਓ ਵੀ ਦੋਸਤੋ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਸਵਰਨ ਸਿੰਘ ਟਹਿਣਾ ਜਲੰਧਰ ਤੋਂ ਜੁੜ ਚੁੱਕੇ ਨੇ ਟਹਿਣਾ ਸਾਹਿਬ ਸਤਿ ਸ੍ਰੀ ਅਕਾਲ ਜੀ ਗੁੱਡ ਮਾਰਨਿੰਗ ਕੀ ਹਾਲ ਚਾਲ ਨੇ ਤੁਹਾਡੇ
ਬਹੁਤ ਵਧੀਆ ਜੀ ਸਰਦੀ ਕਲਾਸ। ਸਤਿ ਸ੍ਰੀ ਅਕਾਲ ਜੀ। ਟਹਿਣਾ ਸਾਹਿਬ, ਸਭ ਤੋਂ ਵੱਡੀ ਗੱਲ ਅੱਜ ਮੁੱਖ ਮੰਤਰੀ ਸਣੇ ਬਹੁ ਗਿਣਤੀ ਜਿਹੜੀ ਵਿਧਾਇਕਾਂ ਨੇ ਹਲਫ਼ਨਾਮਾ ਲਿਆ, ਪੰਜਾਬ ਸਰਕਾਰ ਨੇ ਸਭ ਤੋਂ ਪਹਿਲੀ ਗੱਲ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਆਪਣੀ ਕਮਰ ਉਹ ਕਸ ਲਈ ਹੈ। ਵਟਸਐਪ ਤੇ ਨੰਬਰ ਜਾਰੀ ਕਰਨ ਦਾ ਐਲਾਨ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਰ ਦਿੱਤਾ, ਕੀ ਅਸਰ ਹੋਊਗਾ ਲੋਕਾਂ ਦਾ ਇਸ ਚੀਜ਼ ਦਾ? ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਇੱਕ ਚੰਗੀ ਪਹਿਲ ਕਦਮੀ ਮੈਂ ਮੰਨਦਾ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਹੈ। ਅੱਜ ਜੇ ਨਿੱਕੇ ਤੋਂ ਨਿੱਕਾ ਵੀ ਕੰਮ ਕਰਵਾਉਣਾ ਹੋਵੇ ਤਾਂ ਉਹਦੇ ਤੇ ਬਹੁਤ ਵੱਡਾ ਜ਼ੋਰ ਲੱਗ ਜਾਂਦਾ, ਸਿਫਾਰਸ਼ ਲੱਗਦੀ ਹੈ ਤੇ ਪੈਸੇ ਲੱਗਦੇ ਆ। ਜੇ ਕੋਈ ਜਨਮ ਸਰਟੀਫਿਕੇਟ ਲੈ ਜਾਂਦਾ, ਜੇ ਕਿਸੇ ਨੇ ਫਰਜ਼ ਲੈਣੀ ਆ, ਕਿਸੇ ਨੇ ਇੰਤਕਾਲ ਕਰਾਉਣਾ, ਜਮ੍ਹਾਂਬੰਦੀ ਕਢਾਉਣੀ ਆ ਜਾਂ ਕੋਈ ਹੋਰ ਛੋਟਾ ਵੱਡਾ ਕੰਮ ਕਰਵਾਉਣਾ, ਉਹਦੇ ਲਈ ਪੈਸੇ ਲੱਗਦੇ ਆ, ਉਹਦੇ ਲਈ ਸਿਫਾਰਿਸ਼ ਲੱਗਦੀ ਆ। ਜੇ ਤੁਸੀਂ ਬਿਨਾਂ ਪੈਸੇ ਜਾਂ ਸਿਫਾਰਿਸ਼ ਤੋਂ ਜਾਂਦੇ ਆ ਤਾਂ ਪਹਿਲਾਂ ਤਾਂ ਗਏ ਨੂੰ ਕਹਿੰਦੇ ਕਿ ਭਾਈ ਅੱਜ ਕੁਰਸੀ ਤੇ ਬੰਦਾ ਹੀ ਹੋਏਗਾ, ਅੱਜ ਚੇਅਰ ਖਾਲੀ ਆ। ਜੇ ਬੰਦਾ ਹੁੰਦਾ ਉਹ ਕਹਿੰਦੇ ਜੀ ਲਾਈਟ ਤੇ ਨੀ, ਜੇ ਲਾਈਟ ਹੁੰਦੀ ਆ ਕਹਿ ਦਿੰਦੇ ਕੰਪਿਊਟਰ ਖਰਾਬ ਆ, ਜੇ ਕੰਪਿਊਟਰ ਠੀਕ ਆ ਤਾਂ ਕਹਿ ਦਿੰਦੇ ਪ੍ਰਿੰਟਰ ਖਰਾਬ ਹੋ ਗਿਆ, ਜੇ ਪ੍ਰਿੰਟਰ ਠੀਕ ਆ ਤਾਂ ਕਹਿ ਦਿੰਦੇ ਸਰਵਰ ਨੀ ਚੱਲਦਾ। ਕਹਿੰਦਾ ਭਾਵ ਕੋਈ ਨਾ ਕੋਈ ਬਹਾਨਾ ਬਣਾ ਕੇ ਤੁਹਾਨੂੰ ਕਹਿ ਦਿੰਦਾ ਅਗਲੇ ਹਫ਼ਤੇ ਆ ਜੀ, ਅਗਲੇ ਹਫ਼ਤੇ ਤੋਂ ਫਿਰ ਕਹਿੰਦੇ ਪਰਸੋਂ ਆ ਜੀ, ਪਰਸੋਂ ਤੋਂ ਕਹਿ ਦਿੰਦੇ ਫਿਰ ਐਂ ਕਰ ਤਿੰਨ ਘੰਟਿਆਂ ਤੱਕ ਆ ਜੀ, ਉਦੋਂ ਤੱਕ ਸਭ ਕੁਛ ਠੀਕ ਹੋ ਜੂਗਾ। ਤੇ ਜੇਕਰ ਤੁਸੀਂ ਕਿਸੇ ਤੋਂ ਕਹਿ ਸੁਆ ਕੇ ਤੇ ਚਾਰ ਛੱਲਣ ਦੇ ਦਿੰਦੇ ਆ, ਫਿਰ ਉਹ ਕਹਿ ਦਿੰਦੇ ਵੀ ਐਂ ਤਾਂ ਰੋਟੀ ਪਾਣੀ ਖਾਇਆ ਢਿੱਡ ਤੱਕ ਮਿਲ ਜੂਗਾ। ਸੋ ਇਹ ਸਾਰਾ ਕੁਝ ਖਤਮ ਕਰਨ ਦੀ ਲੋੜ ਆ ਤਾਂ ਜੋ ਪੰਜਾਬ ਦੇ ਲੋਕਾਂ ਦੀ ਸੱਚੀ ਅਰਥਾਂ ਦੇ ਵਿੱਚ ਖੱਜਲ ਖੁਆਰੀ ਬੰਦ ਹੋ ਸਕੇ। ਭਗਵੰਤ ਮਾਨ ਦੇ ਵੱਲੋਂ ਕੱਲ ਪੰਜਾਬੀਆਂ ਨੂੰ ਇਹ ਗੱਲ ਕਹੀ ਗਈ ਹੈ ਵੀਡੀਓ ਜਾਰੀ ਕਰਕੇ। ਉਹਨਾਂ ਨੇ ਕਿਹਾ ਜੀ ਕਿ ਹੁਣ ਜੇਕਰ ਤੁਹਾਡੇ ਕੋਲੋਂ ਕੋਈ ਵੀ ਅਫਸਰ ਕੋਈ ਵੀ ਕਰਮਚਾਰੀ ਮੰਗਦਾ ਰਿਸ਼ਵਤ, ਤੁਸੀਂ ਰਿਸ਼ਵਤ ਦੇ ਦਿਓ, ਪਰ ਰਿਸ਼ਵਤ ਦੇਣ ਦੇ ਵੇਲੇ ਵੀਡੀਓ ਜਾਰੀ ਕਰ ਲਓ, ਵੀਡੀਓ ਬਣਾ ਲਓ ਆਪਦੀ। ਨਾ ਜੇਕਰ ਤੁਹਾਡੇ ਕੋਲ ਕੋਈ ਫੋਨ ਤੇ ਰਿਸ਼ਵਤ ਮੰਗਦਾ, ਤੁਸੀਂ ਉਹਦੀ ਆਡੀਓ ਕਲਿੱਪ ਬਣਾ ਲਓ, ਰਿਕਾਰਡ ਕਰ ਲਓ ਗੱਲ, ਉਹ ਉਸ ਵਟਸਐਪ ਨੰਬਰ ਦੇ ਉੱਤੇ ਭੇਜ ਦਿਓ ਜਿਹੜਾ ਕਿ ਅਸੀਂ 23 ਮਾਰਚ ਨੂੰ ਜਾਰੀ ਕਰਾਂਗੇ। ਅਸੀਂ ਇੱਕ ਵਟਸਐਪ ਨੰਬਰ 23 ਮਾਰਚ ਨੂੰ ਜਾਰੀ ਕਰਾਂਗੇ ਜਿਹੜਾ ਕਿ ਐਂਟੀ ਕਰਪਸ਼ਨ ਦੇ ਨਾਲ ਸੰਬੰਧਿਤ ਹੋਊਗਾ। ਉਹਦੇ ਉੱਤੇ ਆਪਣੀ ਆਡੀਓ ਤੇ ਵੀਡੀਓ ਕਲਿੱਪ ਭੇਜ ਦਿਓ ਤੇ ਅਸੀਂ ਉਸ ਆਡੀਓ ਕਲਿੱਪ ਦੀ ਵੀਡੀਓ ਕਲਿੱਪ ਦੀ ਪੜਤਾਲ ਕਰਾਵਾਂਗੇ। ਤੁਸੀਂ ਨਾਲ ਆਪਣਾ ਨਾਂ, ਆਪਣਾ ਪਤਾ, ਆਪਣਾ ਗ੍ਰਾਂ, ਆਪਣਾ ਟਿਕਾਣਾ ਦੱਸੋ। ਤੁਸੀਂ ਨਾਲ ਇਹ ਦੱਸੋ ਵੀ ਕੌਣ ਅਫਸਰ ਆ, ਕਿੱਥੇ ਲੱਗਾ, ਕੀ ਨਾਂ ਇਹਦਾ, ਕਿਹੜੇ ਮਹਿਕਮੇ ਦੇ ਵਿੱਚ ਆ, ਫਿਰ ਅਸੀਂ ਜਾਣਗੇ ਤੇ ਸਾਡਾ ਕੰਮ ਜਾਣੇ, ਫਿਰ ਅਸੀਂ ਉਹਦੇ ਉੱਤੇ ਸਖਤੀ ਨਾਲ ਕਾਰਵਾਈ ਕਰਾਂਗੇ, ਫਿਰ ਅਸੀਂ ਉਹਦੀ ਪੜਤਾਲ ਕਰਵਾਵਾਂਗੇ। ਜੇਕਰ ਉਹ ਦੋਸ਼ੀ ਪਾਇਆ ਜਾਂਦਾ, ਜੇਕਰ ਉਹ ਕਸੂਰਵਾਰ ਪਾਇਆ ਜਾਂਦਾ ਤਾਂ ਫਿਰ ਉਹਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਾਂਗੇ ਨਹੀਂ। ਸੋ ਉਹਨਾਂ ਨੇ ਇਹ ਉਪਰਾਲਾ ਕਰਨ ਦੀ ਗੱਲ ਕਹੀ ਹੈ। ਮੈਨੂੰ ਤਾਂ ਇਹ ਲੱਗਦਾ ਕਿ ਇਹਦੇ ਨਾਲ ਇੱਕ ਡਰ ਪੈਦਾ ਹੋਊਗਾ ਕਰਮਚਾਰੀਆਂ ਦੇ ਵਿੱਚ, ਕਿਉਂਕਿ ਦਿੱਲੀ ਦੇ ਵਿੱਚ ਵੀ ਇਹ ਤਰੀਕਾ ਅਪਣਾਇਆ ਗਿਆ ਸੀ। ਜਦੋਂ 59 ਦਿਨ ਦੀ ਪਹਿਲੀ ਵਾਰ ਸਰਕਾਰ ਬਣੀ ਸੀ ਦਿੱਲੀ ਦੇ ਵਿੱਚ, ਉਸ ਵਕਤ ਇਹ ਫਾਰਮੂਲਾ ਅਪਣਾਇਆ ਗਿਆ ਤੇ 59 ਦਿਨ ਦੇ ਵਿੱਚ ਇਹ ਗੱਲ ਕਹੀ ਗਈ ਵੀ ਇਸ ਵਟਸਐਪ ਨੰਬਰ ਦੇ ਉੱਤੇ ਤੁਸੀਂ ਰਿਸ਼ਵਤਖੋਰਾਂ ਦੀ ਵੀਡੀਓ ਭੇਜੋ। ਜਦੋਂ ਕੋਈ ਰਿਸ਼ਵਤ ਮੰਗਦਾ ਉੱਥੇ ਤੇ ਬੰਦਾ ਕਹਿੰਦਾ ਲੱਭ ਫਿਰ ਕੱਢਾ ਮੋਬਾਈਲ ਆਪਦਾ, ਮੈਂ ਕੰਮ ਕਰਦਾ ਤੁਹਾਡਾ। ਸੋ ਕੀ ਪਤਾ ਪੰਜਾਬ ਦੇ ਵਿੱਚ ਵੀ ਕਿਸੇ ਸ਼ੁਰੂ ਹੋ ਜਾਏ। ਪਰ ਟੈਨਰ ਸਾਹਿਬ, ਮੈਂ ਇੱਕ ਗੱਲ ਦੇਖੀ ਹੈ, ਗੱਲ ਤੁਸੀਂ ਜੇਕਰ ਦਿੱਲੀ ਦਾ ਕੀਤਾ, ਬਹੁਤ ਸਾਰੇ ਹੁਣ ਜਦੋਂ ਅਸੀਂ ਜਾਂਦੇ ਹਾਂ ਪੰਜਾਬ ਨੂੰ ਜਾਂ ਆਉਂਦੇ ਹਾਂ ਉਧਰੋਂ, ਸਾਡਾ ਵਾਹ ਟੈਕਸੀ ਡਰਾਈਵਰਾਂ ਦੇ ਨਾਲ ਪੈਂਦਾ ਜਿਹੜੇ ਵਿਚਾਰੇ ਪੰਜਾਬ ਤੋਂ ਆਪਣੀਆਂ ਗੱਡੀਆਂ ਲੈ ਕੇ ਜਾਂਦੇ। ਕਈ ਵਾਰੀ ਮੇਰੇ ਸਾਹਮਣੇ ਵੀ ਅੱਖਾਂ ਦੇ ਸਾਹਮਣੇ ਹੋਇਆ, ਦਿੱਲੀ ਦੀ ਪੁਲਿਸ ਵਾਲੇ ਟੈਕਸੀ ਵਾਲੇ ਨੂੰ ਰੋਕ ਲੈਂਦੇ ਆ, ਫਿਰ ਉਹਦੇ ਕੋਲ ਪੈਸੇ ਲੈ ਕੇ 500 ਰੁਪਇਆ 1000 ਰੁਪਇਆ ਲੈ ਕੇ ਛੱਡ ਦਿੰਦੇ ਆ। ਉਹ ਰਿਸ਼ਵਤ ਬੰਦ ਨਹੀਂ ਹੋਈ ਹੁਣ ਤੱਕ, ਜਿਵੇਂ ਮਰਜ਼ੀ ਆ, ਚਾਹੇ ਕਾਫੀ ਰਿਸ਼ਵਤ ਅਜੇ ਦਿੱਲੀ ਚ ਵੀ ਚੱਲ ਰਹੀ ਹੈ। ਚਲੋ ਠੀਕ ਹੈ, ਸ਼ਾਇਦ ਪੁਲਿਸ ਡਿਪਾਰਟਮੈਂਟ ਕੇਜਰੀਵਾਲ ਦੇ ਅੰਡਰ ਨਹੀਂ ਹੈਗਾ, ਪਰ ਹਾਲੇ ਤੱਕ ਉੱਥੇ ਵੀ ਪੂਰੀ ਤੌਰ ਤੇ ਰਿਸ਼ਵਤ ਹੈ ਜਿਹੜੀ ਬੰਦ ਨਹੀਂ ਹੋਈ। ਦੇਖੋ ਇੱਕ ਤਾਂ ਤੁਹਾਡੀ ਗੱਲ ਸਹੀ ਹੈ ਕਿ ਪੁਲਿਸ ਡਿਪਾਰਟਮੈਂਟ ਕੇਜਰੀਵਾਲ ਦੇ ਅੰਡਰ ਨਹੀਂ, ਪਰ ਦੂਜੀ ਗੱਲ ਇਹ ਹੈ ਕਿ ਸਾਡੇ ਵਿੱਚ ਵੀ ਕੋਈ ਨਾ ਕੋਈ ਕਾਰਵਾਈ ਕਮੀ ਪੇਸ਼ੀ ਹੋਊਗੀ ਜੀ, ਕਿਉਂਕਿ ਜੇਕਰ ਸਾਡੇ ਕੋਲ ਕਾਗਜ਼ ਪੂਰੇ ਆ, ਸਾਡੇ ਕੋਲ ਸਾਰੇ ਡਾਕੂਮੈਂਟ ਆ, ਜੇ ਸਾਡੇ ਕੋਲ ਰਿਸ਼ਵਤ ਮੰਗੇ ਵੀ ਅਸੀਂ ਬਹਿ ਸਕਦੇ ਹਾਂ, ਅਸੀਂ ਉਹਦੀ ਵੀਡੀਓ ਵੀ ਬਣਾ ਸਕਦੇ ਹਾਂ। ਸੋ ਪੁਲਿਸ ਡਿਪਾਰਟਮੈਂਟ ਜਾਂ ਕੋਈ ਵੀ ਹੋਰ ਡਿਪਾਰਟਮੈਂਟ ਆ ਜਿਹੜਾ, ਉਹ ਅਸਲ ਦੇ ਵਿੱਚ ਬਹੁਤੀ ਵਾਰ ਖਾਲਸਾ ਵੀ ਉਸ ਵਕਤ ਲਾਉਂਦਾ ਜਦੋਂ ਸਾਡੇ ਕੋਲੇ ਵੀ ਘਾਟ ਹੈ ਕਿਸੇ ਚੀਜ਼ ਦੀ। ਸੋ ਉਸ ਘਾਟ ਦਾ ਕਹਿੰਦੇ ਮੁੱਲ ਤਾਰ ਕੇ ਜਾ। ਸੋ ਮੈਨੂੰ ਲੱਗਦਾ ਜੀ ਕਿ ਬੰਦੇ ਨੂੰ ਆਪਣੇ ਕਾਨੂੰਨ ਵੀ ਪੂਰੇ ਰੱਖਣੇ ਚਾਹੀਦੇ ਆ, ਤੇ ਜੇਕਰ ਫਿਰ ਵੀ ਕੋਈ ਰਿਸ਼ਵਤ ਮੰਗੇ ਤਾਂ ਵੀਡੀਓ ਬਣਾ ਕੇ ਸੈਂਡ ਵੀ ਕਰਨੀ ਚਾਹੀਦੀ ਹੈ, ਤੇ ਜੇਕਰ ਸੈਂਡ ਕਰੇ ਤੋਂ ਬਾਅਦ ਵੀ ਨਾ ਕੁਛ ਹੋਵੇ ਤਾਂ ਫਿਰ ਭਾਈਏ ਕਹਿਣਾ ਚਾਹੀਦਾ ਵੀ ਨਹੀਂ, ਇਹਨਾਂ ਨੇ ਪਿੰਡ ਪੱਲੇ ਕੁਝ ਨਹੀਂ ਗੱਲਾਂ ਜੀ। ਡੈਣਾ ਸਾਹਿਬ,
ਪਤਾ ਲੱਗਾ ਜੀ ਆਪਣੇ ਹਰਭਜਨ ਸਿੰਘ ਭਾਜੀ ਕ੍ਰਿਕਟਰ ਜਿਹੜੇ ਨੇ ਉਹਨਾਂ ਨੂੰ ਰਾਜ ਸਭਾ ਦੇ ਵਿਚ ਭੇਜਿਆ ਜਾ ਸਕਦਾ ਆਮ ਆਦਮੀ ਪਾਰਟੀ ਵੱਲੋਂ। ਉਧਰ ਮੋਹਾਲੀ ਵਾਲੇ ਪਾਸੇ ਜਗਮੋਹਨ ਕੰਗ ਜੀ ਵੀ ਤਿਆਰ ਹੋਏ ਬੈਠੇ ਨੇ, ਉਹ ਕਹਿੰਦੇ ਮੈਨੂੰ ਵੀ ਭੇਜੋ। ਮੇਰਾ ਖਿਆਲ ਉਹ ਵੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚ ਆ ਗਏ ਸੀ ਜਾਂ ਸਪੋਰਟ ਕੀਤੀ ਉਹਨਾਂ ਨੇ ਜੀ। ਬਿਲਕੁਲ ਜੀ, ਗੱਲ ਇਹ ਹੈ ਕਿ ਜਿਹੜੇ ਜਗਮੋਹਨ ਸਿੰਘ ਕੰਗ ਹੋ ਰਹੀ ਹੈ ਉਹ ਤਾਂ ਆਮ ਆਦਮੀ ਪਾਰਟੀ ਦੇ ਵਿਚ ਆ ਗਏ ਜਦੋਂ, ਤੇ ਫਿਰ ਉਹਨਾਂ ਨੇ ਵੀ ਹੁਣ ਚਰਨਜੀਤ ਸਿੰਘ ਚੰਨੀ ਜਿੱਤ ਕੇ ਦਿਖਾ ਦੇ, ਉਹ ਤੋਂ ਕਈ ਗੱਲਾਂ ਕਹੀਆਂ ਸੀ ਵੀ ਚੰਨੀ ਨੇ ਕਾਂਗਰਸ ਦਾ ਸੱਤਿਆਨਾਸ਼ ਕੀਤਾ ਤੇ ਚੰਨੀ ਮੇਰੀ ਮੇਰੀ ਟਿਕਟ ਦਿਖਵਾਈ ਹੈ ਹਾਈਕਮਾਂਡ ਨੂੰ ਕਹਿ ਕੇ ਤੇ ਚੰਨੀ ਨੂੰ ਮੈਂ ਜਿੱਤਣ ਨਹੀਂ ਦਊਂਗਾ। ਉਹਨਾਂ ਨੇ ਆਮ ਆਦਮੀ ਪਾਰਟੀ ਵਿਚ ਜਾ ਕੇ ਇਹ ਗੱਲ ਸਪਸ਼ਟ ਕਹੀ ਸੀ ਵੀ ਇੰਨੇ ਲੰਬੇ ਸਮੇਂ ਤੋਂ ਅਸੀਂ ਕਾਂਗਰਸੀ ਹਾਂ, ਸਾਬਕਾ ਨੂੰ ਮੰਤਰੀ ਹਾਂ, ਪਰ ਵੈਨੂੰ ਜਾਣ ਬੁੱਝ ਕੇ ਖਦਰ ਕੀਤਾ ਗਿਆ ਇਹਨਾਂ ਦੇ ਵੱਲੋਂ। ਤੇ ਹੁਣ ਵੀ ਇਹ ਗੱਲ ਕਹਿੰਦੇ ਵੀ ਕਈ ਕਾਂਗਰਸ ਨੇ ਕਿਸ ਤਰੀਕੇ ਦੀਆਂ ਗਲਤੀਆਂ ਕੀਤੀਆਂ ਤੇ ਚਰਨਜੀਤ ਚੰਨੀ ਦੇ ਪਿੱਛੇ ਲੱਗ ਕੇ ਤੇ ਕਿਹੜੀਆਂ ਕਿਹੜੀਆਂ ਗਲਤੀਆਂ ਨੇ ਵੱਡੇ ਤੌਰ ਤੇ ਕੀਤੀਆਂ। ਸੋ ਗੱਲ ਇਹ ਵੀ ਕਾਂਗਰਸ ਦਾ ਪੱਠਾ ਬੈਠ ਚੁੱਕਿਆ ਤੇ ਜਗਮੋਹਨ ਸਿੰਘ ਕੰਗ ਆ ਜਿਹੜੇ ਉਹ ਚਾਹੁੰਦੇ ਆ ਕਿ ਵੈਨੂੰ ਹੁਣ ਕੋਈ ਨਾ ਕੋਈ ਥਾਂ ਤੇ ਵੱਡੇ ਤੇ ਐਡਜਸਟ ਕੀਤਾ ਜਾਵੇ। ਇਹ ਤਾਂ ਚਲੋ ਹੁਣ ਆਮ ਆਦਮੀ ਪਾਰਟੀ ਦੇ ਹਿੱਸੇ ਆਉਂਦੀ ਗੱਲ ਆ, ਪਰ ਮੈਂ ਨਾਲ ਦੀ ਗੱਲ ਵੀ ਦੱਸਦਾ ਇਹ ਹਰਭਜਨ ਸਿੰਘ ਭੱਜੀ ਆ ਜਿਹੜੇ ਕ੍ਰਿਕਟਰ ਸਾਬਕਾ, ਉਹਨਾਂ ਨੇ ਪਿੱਛੇ ਜੇ ਕ੍ਰਿਕਟ ਦੇ ਸਾਰੇ ਰੂਪਾਂ ਤੋਂ ਸੰਨਿਆਸ ਲੈ ਲਿਆ। ਉਹਨਾਂ ਨੇ ਗੱਲ ਕਰੀ ਸੀ ਜੀ ਕਿ ਹੁਣ ਮੈਂ ਕ੍ਰਿਕਟ ਨਹੀਂ ਖੇਡੂੰਗਾ, ਨਾ ਟਵੈਂਟੀ ਟਵੈਂਟੀ, ਨਾ ਕੋਈ ਲੀਗ ਮੈਚ, ਨਾ ਕੋਈ ਟੈਸਟ ਮੈਚ, ਨਾ ਕੋਈ ਬਾਕੀ ਜਿਹੜੇ ਰੂਪ ਫਾਰਮੈਟ ਹੁੰਦੇ ਆ। ਤੇ ਪਿੱਛੇ ਜੇ ਚਾਰ ਕੁ ਮਹੀਨੇ ਪਹਿਲਾਂ ਦੀ ਗੱਲ ਹੈ ਜਦੋਂ ਨਵਜੋਤ ਸਿੰਘ ਸਿੱਧੂ ਦੇ ਨਾਲ ਉਹਨਾਂ ਨੇ ਮੁਲਾਕਾਤ ਹੋਈ ਤੇ ਸਿੱਧੂ ਨੇ ਫੋਟੋ ਪੋਸਟ ਕੀਤੀ ਸੀ ਤੇ ਉਹਦੇ ਕਰਕੇ ਚਰਚਾ ਇਹ ਚੱਲ ਪਈ ਕਿ ਸ਼ਾਇਦ ਇਹ ਕਾਂਗਰਸ ਦੇ ਵਿੱਚ ਆ ਰਹੇ ਆ, ਪਰ ਉਹਨਾਂ ਨੇ ਕਾਂਗਰਸ ਨੂੰ ਜੁਆਇਨ ਨਹੀਂ ਕੀਤਾ ਤੇ ਕੋਈ ਕਿਤੇ ਟਿਕਟ ਨਹੀਂ ਲਈ। ਤੇ ਹੁਣ ਉਹਨਾਂ ਦੀ ਗੱਲ ਚੱਲੀ ਆਈ ਕਿ ਉਹ ਰਾਜ ਸਭਾ ਦੇ ਮੈਂਬਰ ਬਣਨਗੇ, ਉਹਨਾਂ ਨੂੰ ਆਮ ਆਦਮੀ ਪਾਰਟੀ ਰਾਜ ਸਭਾ ਦੇ ਵਿੱਚ ਭੇਜੂਗੀ। ਤੇ ਇਸ ਗੱਲ ਦੀ ਵੀ ਪੂਰੀ ਪੂਰੀ ਆਸ ਹੈ ਵੀ ਜਿਹੜੀ ਜਲੰਧਰ ਦੇ ਵਿੱਚ ਸਪੂਰ ਸਿੰਘ ਯੂਨੀਵਰਸਿਟੀ ਬਣਾਈ ਜਾ ਰਹੀ ਹੈ ਇਹਦੇ ਸ਼ਾਇਦ ਉਹਨਾਂ ਨੂੰ ਡਾਇਰੈਕਟਰ ਵੀ ਬਣਾਇਆ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਇਹ ਚਾਹੁੰਦੀ ਹੈ ਕਿ ਅਸੀਂ ਜਿਹੜੀ ਖੇਡ ਦੇ ਵਿੱਚ ਜਿਹੜੇ ਕੰਮ ਦੇ ਵਿੱਚ ਬੰਦਾ ਮੁਹਾਰਤ ਰੱਖਦਾ ਉਹਨੂੰ ਉਸ ਕੰਮ ਦੇ ਨਾਲ ਜੋੜੀਏ ਤੇ ਤਾਂ ਜੋ ਵਧੀਆ ਤਰੀਕੇ ਦੀ ਪਰਫਾਰਮੈਂਸ ਸਾਹਮਣੇ ਆਵੇਗੀ। ਬਿਲਕੁਲ ਬਿਲਕੁਲ, ਚਾਹੀਦਾ ਤਾਂ ਇੱਦਾਂ ਹੀ ਆ। ਉਧਰ ਪਤਾ ਲੱਗਾ ਜੀ ਵੱਡੇ ਬਾਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹਨਾਂ ਨੇ ਸਾਬਕਾ ਵਿਧਾਇਕ ਵਾਲੀ ਜਿਹੜੀ ਪੈਨਸ਼ਨ ਆ ਉਹ ਛੱਡ ਦਿੱਤੀ, ਕਹਿੰਦੇ ਹੁਣ ਤਾਂ ਇਹਦੇ ਬਿਨਾਂ ਮੇਰਾ ਗੁਜ਼ਾਰਾ ਹੋ ਸਕਦਾ। ਦੇਖੋ ਗੱਲ ਇਹ ਕਿ ਇਸ ਮਸਲੇ ਦੇ ਉੱਤੇ ਬੜਾ ਲੰਮਾ ਸਮਾਂ ਰੌਲਾ ਰੱਪਾ ਪੈਂਦਾ ਰਿਹਾ। ਵੱਡੇ ਬਾਦਲ ਸਾਹਿਬ ਨੇ ਪੈਨਸ਼ਨ ਕਿੰਨੀ ਲਈ, ਕਿਉਂ ਲਈ, ਇਹ ਸਮੇਂ ਸਮੇਂ ਦੇ ਉੱਤੇ ਇਹ ਬਹੁਤ ਸਾਰੀਆਂ ਗੱਲਾਂ ਵਿਵਾਦ ਦੇ ਰੂਪ ਦੇ ਵਿੱਚ ਉੱਠਦੀਆਂ ਰਹੀਆਂ। ਆ ਮੈਂ ਪਿਛਲੇ ਦੋ ਤਿੰਨ ਸਾਲਾਂ ਤੋਂ ਪੜ੍ਹ ਰਿਹਾ ਵੀ ਭਾਈ 5.5 ਲੱਖ ਰੁਪਇਆ ਉਹ ਮਹੀਨੇ ਦੀ ਪੈਨਸ਼ਨ ਲੈਂਦੇ ਸੀ। ਆ ਪਿੱਛੇ ਜੇ ਅਕਾਲੀ ਦਲ ਨੇ ਇੱਕ ਰਿਪੋਰਟ ਵੀ ਜਾਰੀ ਕੀਤੀ ਸੀ ਵੀ ਉਹ ਕੋਈ 5.5 ਲੱਖ ਰੁਪਇਆ ਨੀ ਪੈਨਸ਼ਨ ਲੈਂਦੇ, ਇਹ ਲੋਕ ਆਪਦੇ ਕੋਲ ਜੋੜ ਜੋੜ ਕੇ ਰੱਖੀ ਜਾਂਦੇ ਆ, ਇਹਦੇ ਵਿੱਚ ਬਾਦਲ ਸਾਹਿਬ ਦਾ ਕੁਛ ਨੀ ਲਿਆ ਇਦਾਂ ਦਾ। ਪਰ ਜਿੰਨੀ ਵੀ ਲੈਂਦੇ ਹੋਰ ਕਹੇ ਚਲੋ 5 ਲੱਖ ਲੈਂਦੇ ਆ, 2 ਲੱਖ ਲੈਂਦੇ ਆ, 1 ਲੱਖ ਰੁਪਇਆ ਲੈਂਦੇ ਆ, 50,000 ਲੈਂਦੇ, ਜਿੰਨੀ ਵੀ ਲੈਂਦੇ ਆ, ਉਹਨਾਂ ਦੇ ਵੱਲੋਂ ਕੱਲ ਲਿਖ ਕੇ ਸਪੀਕਰ ਨੂੰ ਦੇ ਦਿੱਤਾ ਗਿਆ ਕਿ ਮੈਨੂੰ ਇਹ ਪੈਨਸ਼ਨ ਨਹੀਂ ਚਾਹੀਦੀ, ਮੈਂ ਹੁਣ ਇਹ ਪੈਨਸ਼ਨ ਬਿਲਕੁਲ ਨੀ ਚਾਹੁੰਦਾ। ਤੇ ਮੇਰੀ ਸਾਬਕਾ ਵਿਧਾਇਕ ਵਾਲੀ ਜਿਹੜੀ ਪੈਨਸ਼ਨ ਆ ਇਹ ਕਿਸੇ ਲੋਕ ਪੱਖੀ ਕੰਮ ਦੇ ਵਿੱਚ ਜੋੜ ਦਿੱਤੀ ਜਾਵੇ, ਇਹ ਉਧਰ ਨੀ ਲਿਆ ਕਰੋ। ਮੈਂ ਸੋਚਦਾ ਵੀ ਇਹ ਚਲੋ ਅਸੀਂ ਚੰਗਾ ਉਦਮ ਆ, ਇਹ ਇੱਕ ਵਧੀਆ ਗੱਲ ਆ, ਜਿਹੜੇ ਵੀ ਬੰਦੇ ਸਰਦੇ ਪੈਂਦੇ ਆ ਉਹਨਾਂ ਨੂੰ ਏਦਾਂ ਕੀ ਕਰਨਾ ਚਾਹੀਦਾ, ਉਹਨਾਂ ਨੂੰ ਲੋਕਾਂ ਦੇ ਲਈ ਕੁਛ ਨਾ ਕੁਛ ਕਰਕੇ ਦਿਖਾਉਣਾ ਚਾਹੀਦਾ। ਵੱਡੇ ਬਾਦਲ ਸਾਹਿਬ ਉਮਰ ਦੇ ਜਿਹੜੇ ਪੜਾਅ ਦੇ ਉੱਤੇ ਆ, ਇਸ ਉਮਰ ਦੇ ਵਿੱਚ ਤਾਂ ਵੈਸੇ ਦਾਨ ਪੁੰਨ ਕਰਨਾ ਚਾਹੀਦਾ, ਤੇ ਨਾਲੇ ਜੇ ਤਾਂ ਹੋਵੇ ਬੰਦਾ ਲੋੜਵੰਦ ਜੀ ਦੀ ਰੋਟੀ ਨੀ ਪੱਕਦੀ, ਉਹ ਤਾਂ ਮੰਨੀ ਜਾਂਦੀ ਭਾਈ ਪੈਨਸ਼ਨ ਤੋਂ ਬਿਨਾਂ ਇਹਦਾ ਗੁਜ਼ਾਰਾ ਕਿੱਥੇ ਆ। ਹੁਣ ਬਾਦਲ ਸਾਹਿਬ ਸਰਮਾਏਦਾਰ ਬੰਦੇ ਆ, ਸਰਮਾਏਦਾਰ ਪਰਿਵਾਰ ਆ, ਉਹਨਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਜੁੜਦੀਆਂ ਆਈਆਂ, ਉਹਨਾਂ ਨੂੰ ਇਹਨਾਂ ਗੱਲਾਂ ਵੱਲ ਪਹਿਲਾਂ ਵੀ ਖਿਆਲ ਕਰਨਾ ਚਾਹੀਦਾ ਸੀ, ਪਰ ਜੇ ਆਏ ਦੁਸ਼ ਆਏ ਉਹਨਾਂ ਦੇ ਵੱਲ ਵਿਅਕਤੀ ਦੇ ਦਿੱਤਾ ਗਿਆ ਕਿ ਉਹ ਹੁਣ ਪੈਨਸ਼ਨ ਨਹੀਂ ਲਿਆ ਕਰਨਗੇ, ਤੇ ਉਹਨਾਂ ਨੂੰ ਮਿਲਦੀ ਸਾਰੀ ਪੈਨਸ਼ਨ ਆ ਜਿਹੜੀ ਭਾਵੇਂ ਥੋੜੀ ਆ ਤੇ ਭਾਵੇਂ ਬਹੁਤੀ ਆ ਉਹ ਸੌਂਪ ਦਿੱਤੀ ਜਾਵੇ, ਉਹ ਜਿਹੜੇ ਲੋੜਵੰਦ ਆ ਉਹਨਾਂ ਦੇ ਖਾਤੇ ਦੇ ਵਿੱਚ ਉਹਨਾਂ ਦੇ ਕਿਤੇ ਕੰਮ ਆ ਗਿਆ ਕਰੇਗੀ। ਟਾਣਾ ਸਾਹਿਬ ਇੱਕ ਗੱਲ ਇੱਥੇ ਦੱਸਿਓ ਵੀ ਇਹਨਾਂ ਦੀ 5 ਵਾਰੀ ਦੇ ਮੁੱਖ ਮੰਤਰੀ ਰਹੇ ਨੇ ਤੇ 5 ਵਾਰੀ MLA ਵੀ ਬਣੇ ਤਾਂ ਮੁੱਖ ਮੰਤਰੀ ਬਣੇ ਜਾਂ ਹੋਰ ਵੀ ਇਹਨਾਂ ਨੂੰ ਕਈ ਪੈਨਸ਼ਨ, ਕਿ ਇਕੱਲੇ ਪਿਛਲੀ ਵਾਰੀ ਦੀ ਜਾਂ ਜਿੰਨੀ ਵਾਰੀ ਦੀ ਇਹਨੂੰ ਪੈਨਸ਼ਨ ਮਿਲਦੀ ਹੈ ਉਹ ਸਾਰੀ ਉਹ ਬੰਦ ਕਰਾ ਦੇਣਗੇ? ਹੁਣ ਸਾਬਕਾ ਵਿਧਾਇਕ ਵਾਲੀ ਜਿੰਨੀ ਵੀ ਪੈਨਸ਼ਨ ਮਿਲਦੀ ਹੈ ਉਹਨਾਂ ਨੇ ਕਿਹਾ ਜੀ ਕਿ ਮੇਰੀ ਉਹ ਸਾਰੀ ਬੰਦ ਕਰ ਦਿੱਤੀ ਜਾਵੇ। ਓਕੇ ਠੀਕ ਹੈ ਜੀ, ਥੈਂਕ ਯੂ। ਤੇ ਦੂਜੇ ਪਾਸੇ ਨਵਜੋਤ ਸਿੱਧੂ ਨੇ
ਕਾਂਗਰਸ ਦੀ ਪ੍ਰਧਾਨਗੀ ਛੱਡਣ ਮਗਰੋਂ ਚੁੱਪ ਤੋੜੀ ਹੈ। ਵੈਸੇ ਤਾਂ ਦੂਰੀ ਵੀ ਬਣਾ ਕੇ ਰੱਖੀ ਹੈ, ਬੋਲੇ ਨੀ, ਪਰ ਹੁਣ ਬੋਲੇ ਨੇ ਨਾਲ ਨਾਲ ਇਹ ਵੀ ਕਹਿ ਕੇ ਭਗਵੰਤ ਮਾਨ ਤੋਂ ਪੰਜਾਬ ਨੂੰ ਵੱਡੀਆਂ ਉਮੀਦਾਂ ਨੇ। ਕਿੱਧਰ ਨੂੰ ਜਾ ਰਹੀ ਹੈ ਨਵਜੋਤ ਸਿੱਧੂ ਦੀ ਸੋਚ, ਕੀ ਸੋਚ ਰਹੇ ਨੇ ਇਸ ਟਾਈਮ ਉਹ? ਦੇਖੋ ਗੱਲ ਇਹ ਹੈ ਟੋਣਾ ਸਾਹਿਬ ਕਿ ਸਿੱਧੂ ਸਾਹਿਬ ਹੁਣ ਜੋ ਮਰਜ਼ੀ ਸੋਚੀ ਜਾਣ, ਉਹਨਾਂ ਦੀਆਂ ਸੋਚਾਂ ਨੂੰ ਛੇਤੀ ਕਿਤੇ ਬੋਰ ਨਹੀਂ ਲੱਗਣ ਵਾਲਾ। ਸਿੱਧੂ ਸਾਹਿਬ ਨੇ ਜੇ ਤਾਂ ਸ਼ਿਸ਼ਟਾਚਾਰ ਦੇ ਨਾਤੇ ਇਸ ਗੱਲ ਦੀ ਆਸ ਪ੍ਰਗਟਾਈ ਹੈ ਕਿ ਭਗਵੰਤ ਮਾਨ ਦੀ ਅਗਵਾਈ ਚ ਪੰਜਾਬ ਨੂੰ ਬਹੁਤ ਸਾਰੀਆਂ ਆਸਾਂ, ਫਿਰ ਤਾਂ ਬਹੁਤ ਵਧੀਆ ਗੱਲ ਹੈ। ਪਰ ਜੇਕਰ ਉਹ ਇਹ ਸੋਚਣ ਵੀ ਆਉਂਦੇ ਸਮੇਂ ਦੇ ਵਿੱਚ ਹੁਣ ਉਹ ਆਮ ਆਦਮੀ ਪਾਰਟੀ ਦੇ ਵਿੱਚੋਂ ਕੁਝ ਲੈ ਦੇ ਸਕਦੇ ਆ, ਤਾਂ ਇਹ ਉਹਨਾਂ ਦੀ ਭੁੱਲ ਹੋਊਗੀ ਤੇ ਇਹ ਉਹਨਾਂ ਦਾ ਭੁਲੇਖਾ ਹੋਊਗਾ। ਹੁਣ ਏਦਾਂ ਦੀਆਂ ਆਸਾਂ ਬਿਲਕੁਲ ਖਤਮ ਆ, ਕਿਉਂਕਿ ਸਿੱਧੂ ਸਾਹਿਬ ਨੂੰ ਛੇਤੀ ਕਿਤੇ ਕੋਈ ਨੇੜੇ ਨਹੀਂ ਲੱਗਣ ਦੇਊਗਾ, ਆਮ ਆਦਮੀ ਪਾਰਟੀ ਦਾ ਵੈਸੇ ਵੀ ਨੇੜੇ ਲੱਗਣ ਦੇਊਗੀ। ਉਹਦਾ ਕਾਰਨ ਹੈ ਕਿ ਸਿੱਧੂ ਸਾਹਿਬ ਕਿਹੜਾ ਕਿਸੇ ਦੇ ਸਕੇ ਆ। ਅੱਜ ਜੇ ਮੰਨ ਲਓ ਆਮ ਆਦਮੀ ਪਾਰਟੀ ਲੈ ਲੈਂਦੀ ਹੈ ਤਾਂ ਕੱਲ ਨੂੰ ਸਿੱਧੂ ਸਾਹਿਬ ਉਹਦੇ ਖਿਲਾਫ ਆ, ਨਾਲੇ ਉਹ ਵੇਲਾ ਨਿਕਲ ਗਿਆ। ਇੱਕ ਵੇਲਾ ਸੀਗਾ ਜਦੋਂ ਆਮ ਆਦਮੀ ਪਾਰਟੀ ਸਿੱਧੂ ਸਾਹਿਬ ਦੇ ਮਗਰ ਵੀ ਸੀ, ਇਹਦੀ ਗੱਲ ਕਰੀ ਸੀ ਭਾਈ ਤੁਸੀਂ ਸਾਡੇ ਵੱਲ ਆ ਜਾਓ, ਪਰ ਉਦੋਂ ਉਹ ਨੀ ਮੰਨੇ ਤੇ ਹੁਣ ਉਹ ਮੇਰੇ ਖਿਆਲ ਦੀ ਜਾਣ ਦਾ ਫਾਇਦਾ ਵੀ ਨਹੀਂ ਗਾ ਤੇ ਹੁਣ ਲੈਣਗੇ ਵੀ ਨਹੀਂ। ਸੋ ਇਹ ਭੁੱਲ ਜਾਣਾ ਚਾਹੀਦਾ ਸਿੱਧੂ ਸਾਹਿਬ ਨੂੰ ਕਿ ਭਾਈ ਇਧਰਲੇ ਪਾਸੇ ਨਜ਼ਰ ਸਵਾਲੀ ਹੋਊਗੀ। ਹਾਂ ਇਹ ਆ ਵੀ ਤੁਹਾਨੂੰ ਇਹਨਾਂ ਦਾ ਕੰਮ ਚੰਗਾ ਲੱਗਦਾ, ਇੱਕ ਚੰਗੀ ਗੱਲ ਆ, ਕੰਮ ਤੁਹਾਨੂੰ ਕਿਸੇ ਦਾ ਵੀ ਚੰਗਾ ਲੱਗ ਸਕਦਾ, ਜਿਹਦਾ ਤੁਹਾਨੂੰ ਕੰਮ ਚੰਗਾ ਲੱਗੇ ਤੁਸੀਂ ਉਹਦੀ ਸ਼ਿਫਤ ਵੀ ਕਰ ਸਕਦੇ ਆ। ਪਰ ਇਹ ਹੈ ਕਿ ਹੁਣ ਵੇਲਾ ਨਿਕਲ ਗਿਆ, ਜਿਹੜੇ ਵੇਲੇ ਦੇ ਵਿੱਚ ਤੁਹਾਡੇ ਨਾਲ ਕੋਈ ਜੁੜ ਕੇ ਕੁਛ ਚੱਲ ਸਕਦਾ ਸੀ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬਹੁਤ ਆਸਾਂ ਹੈਗੀਆਂ ਭਗਵੰਤ ਮਾਨ ਤੋਂ, ਭਗਵੰਤ ਮਾਨ ਕੁਝ ਕਰਕੇ ਦਿਖਾਵੇ ਇਹਦੀ ਅਸੀਂ ਕਾਮਨਾ ਕਰਦੇ ਹਾਂ। ਬਹੁਤ ਚੰਗੀ ਗੱਲ ਆ, ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਭਗਵੰਤ ਮਾਨ ਕੁਝ ਕਰਕੇ ਦਿਖਾਵੇ, ਪਰ ਮੇਰਾ ਖਿਆਲ ਆ ਵੀ ਉਹ ਸਮਾਂ ਹੁਣ ਹੱਥ ਦੇ ਵਿੱਚੋਂ ਨਿਕਲ ਗਿਆ, ਜਿਹੜੇ ਸਮੇਂ ਦੇ ਵਿੱਚ ਸਿੱਧੂ ਸਾਹਿਬ ਆਮ ਆਦਮੀ ਪਾਰਟੀ ਨਾਲ ਜੁੜ ਕੇ ਕੁਝ ਨਾ ਕੁਝ ਲੈ ਦੇ ਸਕਦੇ ਸੀ, ਕੁਝ ਨਾ ਕੁਝ ਖੱਟ ਸਕਦੇ ਸੀ। ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ। ਉਧਰ ਅਕਾਲੀ ਦਲ ਤੇ ਕਾਂਗਰਸ ਹਾਰ ਦੇ ਕਾਰਨ ਸਮਝਣ ਤੋਂ ਅਸਮਰਥ ਹੈ, ਅਜੇ ਤੱਕ ਉਹਨੂੰ ਨਹੀਂ ਸਮਝ ਆ ਰਹੀ ਅਸੀਂ ਹਾਰੇ ਕਿਉਂ। ਨਹੀਂ ਅਸਲ ਦੇ ਵਿੱਚ ਇਹ ਤਾਂ ਮੂਰਖਤਾ ਵਾਲੀਆਂ ਗੱਲਾਂ ਇਹਨਾਂ ਦੀਆਂ ਜੀ, ਇਹ ਕੋਈ ਔਖਾ ਕੰਮ ਹੈ ਹੀ ਨਹੀਂ ਹਾਰ ਦਾ ਕਾਰਨ ਸਮਝਣਾ। ਮੈਂ ਕੱਲ ਵੀ ਗੱਲ ਕਹੀ ਸੀ, 10 ਸਾਲ ਦੇ ਨਿਆਣੇ ਤੋਂ ਪੁੱਛ ਲੈਣ ਵੀ ਅਸੀਂ ਹਾਰੇ ਕਿਉਂ ਆ, ਉਹ ਸਾਰੀ ਤਸਵੀਰ ਮੂਹਰੇ ਭਾਈ ਤੁਸੀਂ ਹਾਰੇ ਕਰੋ, ਉਹ ਸਾਰਾ ਇਹਨਾਂ ਨੂੰ ਚਿੱਠਾ ਰੱਖ ਦੂਗਾ। ਪਰ ਇਹਨਾਂ ਨੇ ਸਹੀ ਤਰੀਕੇ ਨਾਲ ਪੁੱਛਣਾ ਹੀ ਨਹੀਂ ਫੀਲਡ ਵਿੱਚ। ਇਹਨਾਂ ਦੀ ਸਮੱਸਿਆ ਇਹ ਆ ਕਾਂਗਰਸ ਦੀ ਜਾਂ ਅਕਾਲੀਆਂ ਦੀ ਵੀ ਉਹ ਜੋ ਕੰਧ ਦੇ ਉੱਤੇ ਲਿਖਿਆ ਹੋਇਆ ਨਾ, ਉਹ ਸਾਰਾ ਕੁਝ ਪੜ੍ਹ ਕੇ ਰਾਜ਼ੀ ਨਹੀਂ ਹੈ। ਹੁਣ ਤੁਸੀਂ ਇਹ ਦੱਸੋ ਵੀ ਜੇ ਕਿਸੇ ਬੱਚੇ ਨੂੰ ਪੁੱਛੀਏ ਅਸੀਂ ਕਿਉਂ ਹਾਰੇ, ਤਾਂ ਉਹ ਦੋ ਟੁੱਕ ਉੱਤਰ ਇਹ ਦੇਊਗਾ ਕਿ ਭਾਈ ਤੁਸੀਂ ਲੋਕਾਂ ਦੇ ਵਿੱਚ ਨਿਕਲੇ ਜੀ ਤਾਂ ਹਾਰੇ, ਤੁਸੀਂ ਬੰਦੇ ਤੋਂ ਬੰਦਾ ਨਹੀਂ ਸਮਝਦੇ ਸੀ ਤੁਸੀਂ ਤਾਂ ਹਾਰੇ, ਤੁਸੀਂ ਸਭ ਨੂੰ ਟਿੱਕ ਜਾਣਦੇ ਸੀ ਤੁਸੀਂ ਤਾਂ ਹਾਰੇ, ਤੁਸੀਂ ਲੋਕਾਂ ਦਾ ਕੰਮ ਕੋਈ ਨਹੀਂ ਕੀਤਾ ਤੁਸੀਂ ਤਾਂ ਹਾਰੇ, 4.5 ਸਾਲ ਕੁੰਭਕਰਨ ਤੋਂ ਧੜਾ ਸੁੱਕੇ ਰਹੇ ਤੁਸੀਂ ਤਾਂ ਹਾਰੇ, ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਦਾ ਕੰਮ ਕਾਜ ਕਰਦੇ ਰਹੇ, ਆਪਦੇ ਕਾਰੋਬਾਰ ਚ ਲਿਖਾਉਂਦੇ ਰਹੇ, ਰੇਤ ਖਾਂਦੇ ਰਹੇ ਤਾਂ ਹਾਰੇ। ਹੁਣ ਆਹ ਗੱਲਾਂ ਜਿਹੜੀਆਂ ਉਹ ਇਹਨਾਂ ਨੂੰ ਕਿਉਂ ਨੀ ਸਮਝ ਆਉਂਦੀਆਂ? ਸੋ ਇਹ ਤਾਂ ਹੁਣ ਇੱਕ ਡਰਾਮਾ ਵੀ ਜਿਵੇਂ ਆਪਾਂ ਹਾਰ ਤੋਂ ਬਾਅਦ ਨਾ ਵੀ ਹਾਰ ਦੇ ਕਾਰਨ ਆ ਜਿਹੜੇ ਉਹ ਦੂਜੇ ਦੇ ਸਿਰ ਤੇ ਜ਼ਿੰਮੇਵਾਰੀ ਵੀ ਲਪਾ ਕੇ ਵੀ ਇਹਨੇ ਆਹ ਕਰ ਦਿੱਤਾ ਉਹਨੇ ਆਹ ਕਰ ਦਿੱਤਾ, ਇਹ ਗੱਲਾਂ ਦੇ ਵਿੱਚ ਕੋਈ ਦਮ ਥੋੜੀ ਹੈ ਕਿ ਭਾਈ ਅਸੀਂ ਐਂ ਕਰਾਂਗੇ ਅਸੀਂ ਉਹ ਕਰਾਂਗੇ। ਸੋ ਟਿਕਾਣੇ ਦੇ ਉੱਤੇ ਹੁਣ ਵੀ ਨਹੀਂ ਪਹੁੰਚ ਕੇ ਰਾਜ਼ੀ, ਇਹਨਾਂ ਨੂੰ ਚਾਹੀਦਾ ਕਿ ਅਸੀਂ ਹਾਰ ਦੇ ਕਾਰਨਾਂ ਦੀ ਭਰਚੋਲ ਕਰ ਲਈ ਹੈ ਤੇ ਅਸੀਂ ਉਹ ਗਲਤੀਆਂ ਨਹੀਂ ਕਰਾਂਗੇ ਜਿਹੜੀ ਤਾਂ ਹੁਣ ਤੱਕ ਕਰਦੇ ਰਹੇ ਹਾਂ। ਹੁਣ ਕਾਂਗਰਸੀ ਆਪਸ ਚ ਲੜੀ ਜਾਂਦੇ ਆ, ਇੱਕ ਕਾਂਗਰਸੀ ਦੂਜੇ ਨੂੰ ਕਹਿੰਦਾ ਵੀ ਅਸੀਂ ਤਾਂ ਕਰਕੇ ਹਾਰੇ ਹਾਂ ਇਹਨੂੰ ਐਂ ਕਰ ਦਿੱਤਾ, ਦੂਜਾ ਕਹਿੰਦਾ ਵੀ ਇਹਨੇ ਐਂ ਕਰ ਦਿੱਤਾ, ਅੱਧੇ ਕਾਂਗਰਸੀ ਹੁਣ ਗਲਾਂ ਸਿੱਧੂ ਸਾਹਿਬ ਨੂੰ ਕੱਢੀ ਜਾਂਦੇ ਆ, ਅੱਧੇ ਕੇ ਸਿੱਧੂ ਸਾਹਿਬ ਨੂੰ ਕੱਢੀ ਜਾਂਦੇ ਆ। ਹੁਣ ਜਿਹੜਾ ਵੇਲਾ ਸੀ ਉਹ ਬੀਤ ਗਿਆ, ਹੁਣ ਤਾਂ ਸਿਰਫ ਤੇ ਸਿਰਫ ਇਹ ਸੋਚਣਾ ਚਾਹੀਦਾ ਕਿ ਰਾਜਨੀਤੀ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ VVIP ਕਲਚਰ ਨਹੀਂ ਚੱਲੂਗਾ, ਰਾਜਨੀਤੀ ਦੇ ਵਿੱਚ ਰੁਪਈਏ ਕਮਾਉਣ ਦੀ ਖਿੱਚ ਨਹੀਂ ਚੱਲੂਗੀ। ਤੁਸੀਂ ਦੇਖੋ ਵੀ ਜੇਕਰ ਚੰਨੀ ਨੂੰ ਇੱਕ ਮੋਬਾਈਲ ਰਿਪੇਅਰ ਕਰਨ ਵਾਲਾ ਬੰਦਾ ਹਰਾ ਸਕਦਾ ਤਾਂ ਇਹਦਾ ਅਰਥ ਕੀ ਨਿਕਲਿਆ ਕਿ ਰਾਜਨੀਤੀ ਦੇ ਵਿੱਚ VVIP ਗੱਲ ਖਤਮ ਹੋ ਗਈ ਹੈ, ਰਾਜਨੀਤੀ ਦੇ ਵਿੱਚ ਵੱਡੇ ਬੰਦਿਆਂ ਦੀ ਗੱਲ ਖਤਮ ਹੋ ਗਈ ਹੈ। ਲੋਕ ਚਾਹੁੰਦੇ ਆ ਸਧਾਰਨ ਬੰਦਾ ਹੋਵੇ, ਸਾਡੇ ਵਰਗਾ ਬੰਦਾ ਹੋਵੇ, ਸਾਡੇ ਵਾਂਗੂ ਹੀ ਉਹ ਸਾਈਕਲ ਤੇ ਜਾਂਦਾ ਹੋਵੇ। ਹੁਣ ਦੇਖੋ ਬੇਮਾਨ ਆ, ਭਾਵੇਂ ਉਹ ਪਹਿਲਾਂ ਕੈਨੇਡਾ ਦੇ ਵਿੱਚ ਹੁੰਦਾ ਸੀ ਪਰ ਇਸ ਵੇਲੇ ਉਹ ਸਾਈਕਲ ਦੇ ਉੱਤੇ ਕੱਲ ਵਿਧਾਨ ਸਭਾ ਚ ਗਿਆ, ਕੋਈ ਇੱਥੇ ਪੰਜਾਬ ਦੇ ਵਿੱਚ ਢਾਬਾ ਚਲਾਉਣ ਵਾਲਾ ਜਿੱਤ ਗਿਆ, ਕੋਈ ਇੱਥੇ ਕਿਸੇ ਹੋਰ ਕੰਮ ਵਾਲਾ ਜਿੱਤ ਗਿਆ। ਇਹ ਸਾਰੇ ਬੰਦੇ ਕਿਉਂ ਜਿੱਤੇ ਆ? ਕਿਉਂਕਿ ਪੰਜਾਬ ਦੇ ਲੋਕਾਂ ਨੂੰ ਵੱਡੀਆਂ ਵੱਡੀਆਂ ਕਾਰਾਂ ਵਾਲਾ ਤੇ ਭਰੋਸਾ ਨਹੀਂ ਹੋ ਰਿਹਾ। ਸੋ ਇਹਨਾਂ ਗੱਲਾਂ ਨੂੰ ਸਮਝ ਲੈਣਾ ਚਾਹੀਦਾ ਵੀ ਕੀ ਕਾਰਨ ਆ, ਉਹਨਾਂ ਵਰਗੇ ਬਣ ਕੇ ਰਹੋ, ਸਾਡੇ ਬਣ ਕੇ ਰਹੋ। ਹਾਂਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਪਹਿਣਾ ਸਾਹਿਬ ਕਮਾਲ ਦੀ ਖਬਰ ਤੁਸੀਂ ਭੇਜੀ ਹੈ। ਪੰਜਾਬ ਦੇ ਨੌਜਵਾਨ ਇੱਕ ਦਿਨ ਦੇ ਵਿੱਚ 17 ਕਰੋੜ ਰੁਪਈਏ ਦਾ ਨਸ਼ਾ ਕਰਦੇ ਨੇ ਇੱਕ ਦਿਨ ਚ। ਮੈਂ ਹੈਰਾਨ ਹੋ ਗਿਆ ਖਬਰ ਪੜ੍ਹ ਕੇ। ਮੈਂ ਕੋਈ ਇਸ ਗੱਲ ਦੇ ਉੱਤੇ ਹੈਰਾਨ ਰਹੂਗਾ ਜੀ। ਇਸ ਗੱਲ ਨੇ ਮੈਨੂੰ ਬੜਾ ਝੰਡੂੜਿਆ ਵੀ ਯਾਰ ਇਹ ਜੇਕਰ ਗੱਲ ਇਸ ਤਰੀਕੇ ਨਾਲ ਆ ਤਾਂ ਫਿਰ ਪੰਜਾਬ ਦਾ ਆਉਂਦੇ ਸਮੇਂ ਦੇ ਵਿੱਚ ਬਣੂਗਾ ਸੀ, ਕਿਉਂਕਿ ਪੰਜਾਬ ਤਾਂ ਬਿਲਕੁਲ ਲੁੱਟਿਆ ਗਿਆ ਸਮਝ ਲਓ। ਫਿਰ ਜਿਹੜੀ ਜਾਣਕਾਰੀ ਸਾਹਮਣੇ ਆਈ ਉਹ ਇਹ ਦੱਸਦੀ ਹੈ ਕਿ ਪੰਜਾਬ ਦੇ 17 ਕਰੋੜ ਦੇ ਨਸ਼ਾ ਹਰ ਰੋਜ਼ ਨੌਜਵਾਨ ਖਾ ਜਾਂਦੇ ਆ। ਤੇ ਮੈਂ ਨੀ ਕਹਿੰਦਾ, ਕੇਂਦਰ ਦੇ ਇੱਕ ਮਹਿਕਮੇ ਦੀ ਰਿਪੋਰਟ ਸਾਹਮਣੇ ਆਈ ਹੈ, ਉਸ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਕਿੰਨਾ ਨਸ਼ਾ ਖਾਂਦੇ ਆ, ਪੰਜਾਬ ਦੀ ਜਵਾਨੀ ਹੈ ਜਿਹੜੀ। ਇਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਲਗਭਗ 2.5 ਲੱਖ ਲੋਕ ਪੰਜਾਬ ਦੇ ਨਸ਼ਾ ਖਾਂਦੇ ਆ, ਜਦਕਿ ਮੈਂ ਸੋਚਦਾ ਵੀ ਇਹ ਅੰਕੜਾ ਪੂਰਾ ਸਹੀ ਨਹੀਂ ਹੈ, ਕਿਉਂਕਿ ਜੇਕਰ ਦਾਰੂ ਪੀਣ ਵਾਲਿਆਂ ਦੀ, ਸਿਗਰਟ ਪੀਣ ਵਾਲਿਆਂ ਦੀ, ਭੁੱਕੀ ਖਾਣ ਵਾਲਿਆਂ ਦੀ ਅਸੀਂ ਗਿਣਤੀ ਕਰੀਏ ਤਾਂ ਇਹਦਾ ਬਹੁਤ ਵੱਡਾ ਅੰਕੜਾ ਹੈਗਾ। ਪਰ ਉਹ ਕਹਿੰਦੇ ਵੀ ਜਿਹੜਾ ਇਹ ਅੰਕੜਾ, ਇਹਦੇ ਵਿੱਚ 1.5 ਲੱਖ ਦੇ ਕਰੀਬ ਮੁੰਡੇ ਇਹੋ ਜਿਹੇ ਆ ਜਿਹੜੇ ਕਿ ਇਸ ਵੇਲੇ ਚਿੱਟੇ ਦੀ ਵਰਤੋਂ ਕਰਦੇ ਆ, ਹੈਰੋਇਨ ਦੀ ਵਰਤੋਂ ਕਰਦੇ ਆ। ਉਹ ਕਹਿੰਦੇ ਵੀ ਜਿਹੜੇ ਚਿੱਟੇ ਦੀ ਲੱਕ ਦੇ ਆਦੀ ਹੁੰਦੇ ਆ ਉਹ ਵੀ ਗਲੀ ਦੇ ਵਿੱਚ 1400 ਰੁਪਈਏ ਦਾ ਨਸ਼ਾ ਖਾਂਦੇ, 1400 ਰੁਪਈਏ ਦਾ, ਕਿਉਂਕਿ ਮਹਿੰਗਾ ਨਸ਼ਾ ਹੈਗਾ। 1400 ਰੁਪਈਏ ਦਾ ਨਸ਼ਾ ਜਦੋਂ ਖਾਂਦੇ ਆ ਤਾਂ ਦਿਨ ਦੇ ਵਿੱਚ ਇਹ ਪੰਜਾਬ ਦੇ ਵਿੱਚ 17 ਕਰੋੜ ਰੁਪਈਏ ਦਾ ਨਸ਼ਾ ਬਣ ਗਿਆ। ਤੇ 17 ਕਰੋੜ ਨੂੰ ਕਰ ਲਓ ਤੁਸੀਂ 365 ਦੇ ਨਾਲ ਗੁਣਾ, ਉਹ ਕਹਿੰਦੇ ਜੀ ਲਗਭਗ 6600 ਕਰੋੜ ਰੁਪਈਏ ਦਾ ਨਸ਼ਾ ਜਿਹੜਾ ਚਿੱਟਾ ਚਿੱਟਾ ਹੈਰੋਇਨ ਆ ਜਿਹੜੀ ਉਹ ਇਹ 1 ਸਾਲ ਦੇ ਵਿੱਚ ਖਾਂਦੇ ਆ, ਤੇ ਪੰਜਾਬ ਦਾ ਕੀ ਬਣੂਗਾ ਉਹਨਾਂ ਨੇ ਇਹ ਗੱਲ ਵਿੱਚ ਕਹੀ ਹੈ। ਸੋ ਦੇਖੋ ਆਪਣੇ ਆਪ ਦੇ ਵਿੱਚ ਇਹ ਗੱਲ ਹੈ ਤਾਂ ਬਹੁਤ ਚਿੰਤਾਜਨਕ, ਇਹਨੂੰ ਮੈਂ ਮੰਨਦਾ ਵੀ ਇਹ ਅਧੂਰਾ ਅੰਕੜਾ, ਇਹ ਪੂਰਾ ਅੰਕੜਾ ਨਹੀਂ ਹੈ। ਪਰ ਜਿਵੇਂ ਵੀ ਆ ਇਹ ਬਹੁਤ ਸੋਚਣ ਵਾਲੀ ਗੱਲ ਆ ਵੀ ਪੰਜਾਬ ਦਾ ਬਣੂਗਾ ਕੀ। ਬਿਲਕੁਲ ਬਿਲਕੁਲ। ਉਧਰ ਮਨਪ੍ਰੀਤ ਸਿੰਘ ਆਲੀ ਜਿਹੜੇ ਨੇ ਉਹ ਅਕਾਲੀ ਦਲ ਵਿਧਾਇਕ ਦਲ ਦੇ ਨੇਤਾ ਬਣੇ ਨੇ, ਕਾਂਗਰਸ ਵਾਲਾ ਨੇ ਅਜੇ ਦੱਸਿਆ ਨੀ ਜੀ। ਦੇਖੋ 3 ਜਣੇ ਨੇ ਕੁੱਲ ਹੁਣ ਅਕਾਲੀ ਦਲ ਦੇ, ਉਹ ਜਿਹੜੇ 3 ਜਣੇ ਨੇ ਉਹਨਾਂ ਦੇ ਵਿੱਚੋਂ 1 ਜਣਾ ਹੈਗਾ ਜੀ ਬੰਗੇ ਤੋਂ, 1 ਜਣਾ ਮਜੀਠੇ ਤੋਂ, ਤੇ 1 ਜਿਹੜਾ ਦਾਸੇ ਤੋਂ, ਤੇ ਇਸ ਤੋਂ ਇਲਾਵਾ ਤਾਂ ਅਕਾਲੀ ਦਲ ਦੇ ਕੱਲੇ ਹੁਣ ਹੋਰ ਕੁਛ ਹੋਏ ਨੀ। ਕਿੰਨੇ ਦੁੱਖ ਦੀ ਤੇ ਸ਼ਰਮ ਦੀ ਗੱਲ ਹੈ ਕਿ ਅਕਾਲੀ ਦਲ ਕਿੱਥੇ ਹੁੰਦੀ ਸੀ ਪਾਰਟੀ ਤੇ ਅੱਜ ਕਿੱਥੇ 3 ਵਜੇ ਤੱਕ ਚਿੰਬ ਕੇ ਰਹਿ ਗਈ ਹੈ। ਅਕਾਲੀ ਦਲ ਕਿਸੇ ਦਾ ਕਸੂਰ ਕੱਢੇ ਜਾਂ ਨਾ ਕੱਢੇ, ਪਰ ਅਕਾਲੀ ਦਲ ਦਾ ਸਭ ਤੋਂ ਵੱਡਾ ਕਸੂਰ ਤਾਂ ਆਪਣਾ ਵੀ ਜਿਹੜੀਆਂ ਸੋਚਾਂ ਤਹਿਤ ਇਹ ਪਾਰਟੀ ਹੋਂਦ ਦੇ ਵਿੱਚ ਆਈ ਸੀ ਉਹਨਾਂ ਸੋਚਾਂ ਨੂੰ ਬੋਰ ਨਹੀਂ ਲੱਗਿਆ, ਜਿਹਦੇ ਕਰਕੇ ਲੋਕਾਂ ਦੇ ਵੱਲੋਂ ਨਕਾਰ ਦਿੱਤੀ ਗਈ ਆ। ਅਕਾਲੀ ਦਲ ਨੂੰ ਵੀ ਕਾਂਗਰਸੀਆਂ ਦੇ ਵਾਂਗੂ ਰਾਜਨੀਤੀ ਰਵਾਇਤੀ ਹੈ ਜਿਹੜੀ ਉਹ ਬਦਲਣੀ ਹੀ ਪਊਗੀ, ਜੇਕਰ ਨਾ ਬਦਲੀ ਤਾਂ ਆਉਂਦੇ ਸਮੇਂ ਦੇ ਵਿੱਚ ਇਹਨਾਂ ਦੇ ਮੂਹਰੇ ਹੋਰ ਵੀ ਝੜੋਤਨਾ ਹੈਗੀਆਂ। ਸੋ ਅਕਾਲੀ ਦਲ ਨੇ ਜਿਹੜੇ 3 ਵਿਧਾਇਕ ਆ ਉਹਦੇ ਵਿੱਚੋਂ ਵਿਧਾਇਕ ਦਲ ਦਾ ਨੇਤਾ ਜਿਹੜਾ ਉਹ ਮਨਪ੍ਰੀਤ ਸਿੰਘ ਇਆਲੀ ਨੂੰ ਚੁਣਿਆ, ਚੰਗੀ ਗੱਲ ਆ। ਚਲੋ ਇਹ ਤਾਂ ਰਸਮ ਦੇ ਮੁਤਾਬਕ ਚੁਣਨਾ ਵੀ ਚਾਹੀਦਾ ਸੀ, ਪਰ ਇੱਕ ਗੱਲ ਹੋਰ ਆ ਵੀ ਐਚਕੀ ਅਕਾਲੀ ਦਲ ਆ ਜਿਹੜਾ ਉਹਦੇ ਵਿੱਚ ਜਿਹੜੇ ਚਿਹਰੇ ਨੇ ਖੁਦ ਨਿੱਜੀ ਤੌਰ ਤੇ ਕੰਮ ਕੀਤੇ ਆ ਉਹ ਚਿਹਰੇ ਜਿੱਤੇ ਆ, ਕਿਉਂਕਿ ਮਨਪ੍ਰੀਤ ਇਆਲੀ ਆ ਜਿਹੜਾ ਉਹਦਾ ਬਦਲ ਕੋਈ ਨੀਗਾ ਆਪਣੇ ਹਲਕੇ ਦੇ ਵਿੱਚ। ਮਨਪ੍ਰੀਤ ਇਆਲੀ ਨੇ ਲੋਕਾਂ ਦੇ ਲਈ ਕੰਮ ਵੀ ਕੀਤੇ ਆ, ਮਨਪ੍ਰੀਤ ਇਆਲੀ ਦਾ ਆਪਣਾ ਵੱਡਾ ਪ੍ਰਭਾਵ ਆ ਹਲਕੇ ਦੇ ਵਿੱਚ, ਤੇ ਉਹ ਤਾਂ ਕਰਕੇ ਜੇਕਰ ਦੇ ਵਿੱਚ ਕਾਮਯਾਬ ਹੋਇਆ ਉਹ ਅਕਾਲੀ ਦਲ ਕਰਕੇ ਨੀ ਕਾਮਯਾਬ ਹੋਇਆ, ਉਹ ਆਪਣੇ ਪ੍ਰਭਾਵ ਦੇ ਕਰਕੇ ਕਾਮਯਾਬ ਹੋਇਆ ਜੀ। ਬਿਲਕੁਲ ਬਿਲਕੁਲ। ਕਹਿਣਾ ਸਾਹਿਬ ਅਗਲੀ ਗੱਲ ਕਰੀਏ, ਜਿਹੜੀ ਭਗਵੰਤ ਮਾਨ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਜ਼ਮੀਨ ਵਰਤੀ ਗਈ ਸੀ 160 ਏਕੜ ਦੇ ਕਰੀਬ ਦੱਸੀ ਜਾਂਦੀ ਹੈ, ਉਹਦਾ ਸਾਰਾ ਜ਼ਮੀਨ ਦਾ ਮੁਆਵਜ਼ਾ ਜਿਹੜਾ ਹੈ ਫਸਲਾਂ ਦਾ ਉਹ ਦੇ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਕਿਸਾਨਾਂ ਨੂੰ। ਦੇਖੋ ਇੱਕ ਤਾਂ ਗੱਲ ਇਹ ਹੈ ਜੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਇਹ ਕਣਕ ਵੱਢੀ ਗਈ ਸੀ, ਜਿਹੜੇ ਆਲੂ ਆ ਜਿਹੜੇ ਉਹ ਬਰਬਾਦ ਹੋਏ ਸੀ ਜਾਂ ਜਿਹੜਾ ਕਮਾਦ ਬਰਬਾਦ ਹੋਇਆ ਉਸ ਦਿਨ, ਤੇ ਉਹਦੇ ਉੱਤੇ ਨੁਕਤਾ ਚੁੱਕਾ ਗਿਆ, ਉਹਦੇ ਵਿੱਚ ਵਿਰੋਧ ਪਾਈ ਚੁੱਕੀ ਹੈ ਵੀ ਭਾਈ ਤੁਸੀਂ ਕਿਹੜਾ ਇਹ ਚੰਗਾ ਕੰਮ ਕੀਤਾ, ਤੁਸੀਂ ਕਿਸ ਤਰੀਕੇ ਦੇ ਨਾਲ ਫਸਲ ਬਰਬਾਦ ਕਰਕੇ ਰੱਖ ਦਿੱਤੀ ਹੈ ਕਿਸਾਨਾਂ ਦੀ। 150 ਏਕੜ ਦੇ ਕਰੀਬ ਜ਼ਮੀਨ ਸੀ ਉਹ ਫਸਲ ਸੀ ਜਿਹੜੀ ਬਰਬਾਦ ਹੋਈ ਹੈ, ਪਰ ਉਹਦੇ ਲਈ ਆਮ ਆਦਮੀ ਪਾਰਟੀ ਨੇ ਮੁਆਵਜ਼ਾ ਜਾਰੀ ਕੀਤਾ ਵੀ ਕਿਸਾਨਾਂ ਨੂੰ 56 ਲੱਖ ਰੁਪਈਏ ਤੋਂ ਵੱਧ ਦੇ ਚੈੱਕ ਆ ਜਿਹੜੇ ਉਹ ਵੰਡ ਦਿੱਤੇ ਗਏ ਆ, ਤੇ ਬਾਕੀ ਜਿਹੜੇ ਕਿਸਾਨ ਆ ਉਹਨਾਂ ਦੇ ਚੈੱਕ ਬਣ ਰਹੇ ਆ, ਕਿਉਂਕਿ ਮੰਨ ਲਓ ਜ਼ਮੀਨ ਤੁਹਾਡੀ ਆ ਠੇਕੇ ਤੇ ਮੈਂ ਲੈਣਾ ਤਾਂ ਫਿਰ ਮੈਨੂੰ ਮਿਲੂਗਾ ਉਹ ਚੈੱਕ, ਤੇ ਜੇ ਤੁਹਾਡੀ ਜ਼ਮੀਨ ਆ ਤੁਸੀਂ ਵਾਹੀ ਕਰਦੇ ਹੋ ਤਾਂ ਫਿਰ ਭਾਈ ਤੁਹਾਨੂੰ ਉਹ ਚੈੱਕ ਮਿਲੂਗਾ, ਹੱਕਦਾਰ ਵੀ ਇੱਦਾਂ ਹੀ ਆ। ਸੋ 56 ਲੱਖ ਰੁਪਏ ਜਿਹੜੇ ਚੈੱਕ ਮਿਲ ਗਏ ਆ, ਤੇ ਬਾਕੀ ਚੈੱਕ ਹਾਲੇ ਮਿਲਣੇ ਬਾਕੀ ਆ,
ਤੇ ਅਗਲੀ ਗੱਲ ਇਹ ਜੀ ਕਿ ਇਸ ਵਿਸ਼ੇ ਦੇ ਉੱਤੇ ਨੁਕਤੇ ਬਹੁਤ ਉੱਠੇ ਕਿ ਭਗਵੰਤ ਮਾਨ ਦੇ ਸਹੁੰ ਚੁੱਪ ਸਮਾਗਮ ਦੇ ਉੱਤੇ ਖਰਚਾ ਬੜਾ ਹੋਇਆ। 2 ਕਰੋੜ ਦਾ ਜਿਹੜਾ ਉਹ ਸੈਂਕਸ਼ਨ ਕੀਤਾ ਗਿਆ ਸੀਗਾ ਬਜਟ, ਪਰ ਇਹਦੇ ਤੋਂ ਵੀ ਕਾਫੀ ਉੱਤੇ ਚਲਾ ਗਿਆ ਬਜਟ। ਸੋ ਏਦਾਂ ਦੀਆਂ ਗੱਲਾਂ ਬਾਤਾਂ ਉੱਠੀਆਂ। ਆਮ ਆਦਮੀ ਪਾਰਟੀ ਨੂੰ ਆਉਂਦੇ ਸਮੇਂ ਦੇ ਵਿੱਚ ਸਾਦੇ ਸਮਾਗਮ ਕਰਨੇ ਪੈਣਗੇ, ਕਿਉਂਕਿ 2 ਕਰੋੜ ਹੋਵੇ, 2.5 ਕਰੋੜ ਲੱਗਾ ਹੋਵੇ, 2.25 ਲੱਗਾ ਹੋਵੇ, ਇਹ ਹੈ ਤਾਂ ਖਜ਼ਾਨੇ ਵਿੱਚੋਂ ਹੀ, ਏਦਾਂ ਦਾ ਕੁਝ ਨਹੀਂ ਹੋਣਾ ਚਾਹੀਦਾ ਜੀ। ਟਨ ਸਾਹਿਬ, ਇੱਕ ਖਬਰ ਦੇਖ ਰਿਹਾ ਸੀ ਅੱਜ, ਕੋਈ ਸਮਾਂ ਹੁੰਦਾ ਸੀ ਜਦੋਂ ਪੰਜਾਬ ਦਾ ਹੋਵੇ ਚਾਹੇ ਹਰਿਆਣੇ ਦਾ ਕੋਈ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਜਾਂ ਦਿੱਲੀ ਦਾ ਕੋਈ ਜਿਹੜਾ ਕੈਬਨਿਟ ਮੰਤਰੀ ਹੋਵੇ, ਸਾਰੇ ਸਾਰੇ ਭਗਵੰਤ ਮਾਨ ਨੂੰ ਮਖੌਲ ਕਰਦੇ ਹੁੰਦੇ ਸੀ। ਪਰ ਹੁਣ ਉਹੀ ਜਿਹੜੇ ਬੰਦੇ ਨੇ ਭਗਵੰਤ ਮਾਨ ਨੂੰ ਜੱਫੀਆਂ ਪਾਉਣ ਨੂੰ ਤਿਆਰ ਨੇ। ਹਰਿਆਣੇ ਦੇ ਮੁੱਖ ਮੰਤਰੀ ਨੇ ਖੱਟਰ ਸਾਹਿਬ, ਉਹਨਾਂ ਨੇ ਭਗਵੰਤ ਮਾਨ ਦੇ ਨਾਲ ਜੋ ਹੋਲੀ ਖੇਡੀ ਹੈ ਜੀ। ਦੇਖੋ ਜੀ, ਮੈਂ ਸੋਚਦਾ ਵੀ ਸ਼ਿਸ਼ਟਾਚਾਰ ਦੇ ਨਾਤੇ ਇੱਕ ਮੰਤਰੀ ਦੂਜੇ ਮੰਤਰੀ ਨਾਲ, ਇੱਕ ਮੁੱਖ ਮੰਤਰੀ ਦੂਜੇ ਮੁੱਖ ਮੰਤਰੀ ਦੇ ਨਾਲ ਜੇਕਰ ਇਹ ਖੇਡਦਾ ਹੋਲੀ ਹੈ ਤਾਂ ਚੰਗੀ ਗੱਲ। ਪਰ ਰਾਜਨੀਤੀ, ਇਹ ਰਾਜਨੀਤੀ ਦੇ ਵਿੱਚ ਬੜਾ ਕੁਝ ਚੱਲਦਾ। ਰਾਜਨੀਤੀ ਦੇ ਵਿੱਚ ਪਹਿਲਾਂ ਕੁਛ ਹੋਰ ਕਿਹਾ ਜਾਂਦਾ, ਬਾਅਦ ਦੇ ਵਿੱਚ ਕੁਛ ਹੋਰ ਨਿਕਲਦਾ। ਸੋ ਇਹ ਵੀ ਉਸ ਗੱਲ ਦੇ ਨਾਲ ਹੀ ਮੇਰੇ ਖਿਆਲ ਗੱਲ ਜੁੜਦੀ ਹੈ। ਪਹਿਲਾਂ ਇਹ ਭਗਵੰਤ ਮਾਨ ਨੂੰ ਮਾੜਾ ਚੰਗਾ ਵੀ ਬੜਾ ਕਹਿੰਦੇ ਹੁੰਦੇ ਸੀ, ਤੇ ਹੁਣ ਭਗਵੰਤ ਮਾਨ ਦੇ ਨਾਲ ਇਹੋ ਜਿਹੀ ਸਾਂਝ ਰੱਖਣੀ ਵੀ ਪੈਣੀ ਹੈ ਜਾਂ ਰੱਖੀ ਜਾਊਗੀ ਹੁਣ, ਕਿਉਂਕਿ ਹੁਣ ਉਹ ਵੀ ਮੁੱਖ ਮੰਤਰੀ ਹੈ ਤੇ ਖੱਟੜ ਹੋਰੀ ਵੀ ਮੁੱਖ ਮੰਤਰੀ ਹੈ। ਇਸ ਕਰਕੇ ਪਿਆਰ ਦੀ ਸਾਂਝ ਹੈ ਜਿਹੜੀ ਉਹਨਾਂ ਦੇ ਵੱਲੋਂ ਪਾ ਕੇ ਰੱਖਣੀ ਜ਼ਰੂਰੀ ਵੀ ਹੈ ਤੇ ਮਜਬੂਰੀ ਵੀ ਹੈ। ਸੋ ਕੱਲ੍ਹ ਹੋਲੀ ਦੇ ਮੌਕੇ, ਵੈਸੇ ਤਾਂ ਹੋਲੀ ਅੱਜ ਆ ਭਾਰਤ ਦੇ ਵਿੱਚ ਮਨਾਈ ਜਾਣੀ, ਪਰ ਕੱਲ੍ਹ ਉਹਨਾਂ ਨੇ ਇੱਕ ਜਿਹੜੇ ਟਿੱਕਾ ਲਾਇਆ, ਉਧਰੋਂ ਹਰਿਆਣੇ ਦੇ ਮੁੱਖ ਮੰਤਰੀ ਨੇ ਤੇ ਇੱਧਰ ਭਗਵੰਤ ਮਾਨ ਦੇ ਲਾਇਆ, ਤੇ ਭਗਵੰਤ ਮਾਨ ਨੇ ਗੁਲਾਬ ਦਾ ਜਿਹੜਾ ਹੈਗਾ ਟਿੱਕਾ ਉਹ ਖੱਟੜ ਹੋਣਾ ਦੇ ਲਾਇਆ। ਇਹ ਇੱਕ ਚੰਗੀ ਗੱਲ ਆ, ਉੱਦਾਂ ਵੀ ਭਾਈ ਬਣੀ ਰਹਿਣੀ ਚਾਹੀਦੀ ਆ, ਇਹ ਵੈਸੇ ਰੰਗਾਂ ਵਾਂਗੂ ਮਿਲ ਕੇ ਵੀ ਰਹਿਣਾ ਚਾਹੀਦਾ ਜੀ। ਜੀ ਬਿਲਕੁਲ ਬਿਲਕੁਲ, ਬਹੁਤ ਖੂਬ। ਟਹਿਣਾ ਸਾਹਿਬ, 2 ਮਿੰਟ ਦਾ ਸਮਾਂ, ਕੀ ਕਹਿਣਾ ਚਾਹੋਗੇ ਆਪਣੇ ਸਰੋਤਿਆਂ ਨੂੰ ਅੱਜ ਦਾ ਵਿਚਾਰ ਜੀ? ਦੇਖੋ ਜੀ, ਗੱਲ ਇਹ ਹੈ ਕਿ ਸਰਕਾਰ ਨੂੰ ਵੀ ਮਿਲਦੀ ਹੈ ਤੇ ਚਾਹ ਹੈਗਾ ਲੋਕਾਂ ਨੂੰ ਵੀ ਤੇ ਚੁਣੇ ਵਿਧਾਇਕਾਂ ਨੂੰ ਵੀ, ਪਰ ਚਾਹ ਦੇ ਨਾਲ ਨਾਲ ਚੁਣੌਤੀਆਂ ਵੀ ਦੇਖਣੀਆਂ ਚਾਹੀਦੀਆਂ। ਬਹੁਤ ਵੱਡੀਆਂ ਚੁਣੌਤੀਆਂ ਆਉਂਦੇ ਸਮੇਂ ਦੇ ਵਿੱਚ ਮੂਹਰੇ ਆ ਸਕਦੀਆਂ। ਮੈਂ ਰਿਪੋਰਟ ਪੜ੍ਹੀ ਇੱਕ, ਪੰਜਾਬ ਦੇ ਸਿਰ 2,82,000 ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ ਇਸ ਵੇਲੇ, ਜਿਹਦਾ ਵਿਆਜ ਹੈ ਜਿਹੜਾ 20,000 ਕਰੋੜ ਰੁਪਇਆ ਮਹੀਨਾ, ਉਹ ਜਦੋਂ ਦੇਣਾ ਹੁੰਦਾ ਤਾਂ ਉਦੋਂ ਵੀ ਵਿਆਜ ਚੱਕਣਾ ਪੈਂਦਾ, ਜਾਂਦੀ ਪੈਸਾ ਫੜਨਾ ਪੈਂਦਾ। ਇਸ ਕਰਕੇ ਪੰਜਾਬ ਦੇ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਆ ਵੀ 300 ਯੂਨਿਟ ਬਿਜਲੀ ਮੁਫ਼ਤ ਦਿਆ ਕਰਾਂਗੇ, ਇਹ ਵੀ ਇੱਕ ਚੁਣੌਤੀ ਹੈ। ਜਿਹੜਾ ਉਸ ਤੋਂ ਅਗਲਾ ਵਾਅਦਾ ਹੈਗਾ ਕਿ ਅਸੀਂ ਔਰਤਾਂ ਨੂੰ 1,000 ਰੁਪਇਆ ਮਹੀਨਾ ਦਿਆ ਕਰਾਂਗੇ, ਇਹ ਵੀ ਇੱਕ ਚੁਣੌਤੀ ਹੈ। ਪੰਜਾਬ ਦੇ ਵਿੱਚ 1 ਕਰੋੜ ਤੋਂ ਵੱਧ ਔਰਤਾਂ ਦੀ ਗਿਣਤੀ ਹੈ, ਉਹਨਾਂ ਨੂੰ 1,000 ਰੁਪਇਆ ਮਹੀਨਾ ਦੇਣਾ ਇਹ ਵੀ ਬੜਾ ਔਖਾ ਕੰਮ ਆ। ਸੋ ਪੰਜਾਬ ਦੀ ਸਰਕਾਰ ਦੇ ਮੂਹਰੇ ਬਹੁਤ ਸਾਰੇ ਮਸਲੇ ਆ, ਆਉਂਦੇ ਸਮੇਂ ਦੇ ਵਿੱਚ ਇਹ ਕਿਵੇਂ ਮਸਲੇ ਹੱਲ ਕਰੂ ਇਹਦੇ ਵੱਲ ਖਿਆਲ ਕਰਨਾ ਪੈਣਾ। ਸੋ ਆਸ ਕਰਨੀ ਬਣਦੀ ਆ ਵੀ ਖਰਚੇ ਘਟਾ ਕੇ ਤੇ ਕੁਛ ਨਾ ਕੁਛ ਸ਼ਾਇਦ ਇਹ ਕਰਨ ਦੇ ਵਿੱਚ ਕਾਮਯਾਬ ਹੋਣ। ਇਹ ਤਾਂ ਦੇਖੋ, ਇਹ ਤਾਂ ਹੈ ਨੀ ਵੀ ਭਾਈ ਹੁਣ ਕੋਈ ਜਿੱਦੜ ਸਿੰਘ ਇਹੋ ਜਿਹੀ ਆ ਗਈ ਵੀ ਜਿਹਨੇ ਕਮਾਲ ਕਰ ਦੇਣੀ ਹੈ। ਆਮ ਆਦਮੀ ਪਾਰਟੀ ਇਹਨਾਂ ਚੁਣੌਤੀਆਂ ਨੂੰ ਕਿਵੇਂ ਪਾਰ ਕਰੂ, ਇਹਦੇ ਵੱਲ ਬਹੁਤ ਵੱਡੀ ਗਿਣਤੀ ਦੇ ਵਿੱਚ ਦੁਨੀਆਂ ਨੇ ਨਿਗਾਹ ਟਿੱਕੀ ਹੋਈ ਆ, ਤੇ ਦੁਨੀਆਂ ਇਹ ਵੀ ਗੱਲ ਕਹਿੰਦੀ ਹੈ ਵੀ ਇਹ ਵਾਅਦੇ ਪੂਰੇ ਕਿਵੇਂ ਕਰਨਗੇ, ਇਹ ਨਿਗਾਹ ਟਿੱਕੀ ਰਹਿਣੀ ਹੈ। ਸੋ ਆਸ ਕਰਨੀ ਬਣਦੀ ਕੁਝ ਕਰਨਗੇ, ਪਰ ਜੇ ਨਾ ਹੋਇਆ ਤਾਂ ਲੋਕਾਂ ਨੇ ਫਿਰ ਧੜਮ ਕਰਕੇ ਡਿੱਗਣੇ ਵੀ ਹੋਣੀ ਆ ਜਿਵੇਂ ਤਾਂ ਹੋਏ ਆ। ਬਿਲਕੁਲ ਬਿਲਕੁਲ, ਬਹੁਤ ਖੂਬ ਟਹਿਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ। ਮਿਲਦੇ ਹਾਂ ਜੀ ਫਿਰ ਅਗਲੇ ਵੀਕ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ। ਸੋ ਦੋਸਤੋ, ਇਹ ਸੀ ਸਰਦਾਰ ਸਵੰਤ ਸਿੰਘ ਜੀ ਟਹਿਣਾ ਜਲੰਧਰ ਤੋਂ, ਖਬਰਾਂ ਦੀ ਖਬਰਸਾਰ ਪ੍ਰੋਗਰਾਮ ਦੇ ਵਿਚ ਜੁੜਦੇ ਰਹੋ ਰੇਡੀਓ ਚੰਨ ਪ੍ਰਦੇਸੀ ਨਾਲ ਹਮੇਸ਼ਾ ਹੀ। ਕਿਵੇਂ ਲੱਗਦੇ ਨੇ ਪ੍ਰੋਗਰਾਮ, ਤੁਸੀਂ ਕਾਲ ਕਰ ਸਕਦੇ ਹੋ ਦਸਮ ਬਸਰਾਂ ਜੀ ਨੂੰ 815-557-5499 ਦੇ ਉੱਤੇ, ਜਾਂ ਫਿਰ ਤੁਸੀਂ ਮੈਨੂੰ ਵੀ ਕਾਲ ਕਰ ਸਕਦੇ ਹੋ 219-670-4479 ਦੇ ਉੱਤੇ, ਕਿ ਤੁਹਾਡੇ ਜਿਹੜੇ ਵਡਮੁੱਲੇ ਵਿਚਾਰ ਨੇ ਉਹ ਸਾਡੇ ਲਈ ਬਹੁਤ ਹੀ ਵਧੀਆ ਨੇ, ਚੰਗੇ ਨੇ, ਜਿਨ੍ਹਾਂ ਦੇ ਸਹਾਰੇ ਅਸੀਂ ਹੋਰ ਅੱਗੇ ਪਲਾਂਘਾਂ ਪੁੱਟ ਸਕਦੇ ਹਾਂ। ਆਪਣੀ ਟੀਮ ਦੇ ਮੈਂਬਰ ਹੋ ਤੁਸੀਂ ਸਾਡੀ ਟੀਮ ਦੇ, ਚੰਨ ਪ੍ਰਦੇਸੀ ਟੀਮ ਦੇ, ਸੋ ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਅਦਾਰਾ ਜਿਹੜਾ ਉਹ ਚੱਲਦਾ ਹੈਗਾ, ਅਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਡਾ ਸਾਥ ਦਿੰਦੇ ਰਹੋਗੇ ਅਤੇ ਸਾਨੂੰ ਹਮੇਸ਼ਾ ਸੁਝਾਅ ਦਿੰਦੇ ਰਹੋਗੇ ਜਿਨ੍ਹਾਂ ਦੇ ਰਾਹੀਂ ਅਸੀਂ ਇਸ ਅਦਾਰੇ ਨੂੰ
ਹੋਰ ਵਧੀਆ ਤਰੀਕੇ ਦੇ ਨਾਲ ਚਲਾਉਣ ਦੇ ਵਿੱਚ ਕਾਮਯਾਬ ਹੋ ਸਕੀਏ। ਵੱਖੋ ਵੱਖਰੇ ਵਿਚਾਰ ਨੇ ਸਾਡੇ ਸਾਰੇ ਜਿੰਨੇ ਆਰ ਜੇ ਹੈਗੇ ਨੇ ਬਰਾਡਕਾਸਟਰ ਹੈਗੇ ਨੇ, ਪਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਲੋਕਾਂ ਦੀ ਗੱਲ ਕਰੀਏ, ਲੋਕਾਂ ਦੇ ਨਾਲ ਜੁੜੇ ਰਹੀਏ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਚੱਲਦਿਆਂ ਜੀਤ ਕੱਦੋਂਵਾਲੇ ਦੇ ਨਾਲ ਬੋਲ ਪੰਜਾਬੀ ਤੇ ਢੋਲ ਪੰਜਾਬੀ। ਸ਼ੁਕਰੀਆ ਦੋਸਤੋ, ਸਤਿ ਸ੍ਰੀ ਅਕਾਲ।